ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। नौजवान बजुर्ग औरतां मतलब हर एक दीप सिद्धू नूं प्यार करने वाला वो शख्स है जिहड़ा इस अंतिम अरदास दे विच पहुंचा होया। दीप सिद्धू जिंदाबाद दे नारे लगाए जा रहे हैं, दीप सिद्धू जिंदाबाद दे नारे लगाए जा रहे हैं। लगातार तुहानूं असीं तस्वीरां दिखा रहे हैं इंडोस टीवी आस्ट्रेलिया ते। दीप सिद्धू दे पोस्टर हर एक व्यक्ति दे हत्थ विच खड़े हुए हैं, हर एक व्यक्ति दे हत्थ दे विच पोस्टर खड़े हुए हैं, नारे लगाए जा रहे हैं। की कहना तुहाडा दीप सिद्धू बारे, की कहना? दीप सिद्धू जागदी जमीर वाला इंसान सी जो कि सुत्ती कौम नूं जगा गया। नौजवान उसदे भोग उत्ते बहुत ही शरधा पूर्वक नाल आए हैं ते नमस्तक होण लई उस नूं श्रद्धांजलि दे रहे हैं। वाहिगुरू जी का खालसा, दीप सिद्धू जिंदाबाद। दीप सिद्धू नूं श्रद्धांजलि देण वास्ते नौजवान ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ जो खालसा पंथ के जो निशान ने, निशान साहिब आ वो संगतां दे हत्थ विच फड़े हुए ने। वाइट बैलेंस घट कर फतेहगढ़ साहिब मौजूद हाँ जिथे कि संदीप सिंह सिद्धू दीप सिद्धू नूं ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ ਤੇ ਇੱਥੇ ਸੰਗਤ ਹੈ ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ ਬਜ਼ੁਰਗ ਔਰਤਾਂ ਪਹੁੰਚੇ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ। ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲਦੀਆਂ ਹਰ ਪਾਸੇ ਸਮਰਥਨ ਉਹਨੂੰ ਮਿਲ ਰਿਹਾ। ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ, ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ ਚੋਂ। तो वो सारे ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ ਚੋਂ ਕੋਨੇ ਚੋਂ ਆਏ ਆ रहे हैं, ਵੱਡੇ ਵੱਡੇ ਕਾਫਲੇ ਆਪਾਂ ਦੇਖ ਰਹੇ ਹਾਂ। ਬਹੁਤ ਭਾਰੀ ਮਤਲਬ ਕਿ ਇਕੱਠ ਹੈ। ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂ ਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ, ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਕਿਤੇ ਉਹਦੇ ਸ਼ਬਦਾਂ ਤੇ ਉਹਦੇ ਫਲਸਫੇ ਤੇ ਸ਼ੰਕਾ ਜਿਹੜੀ ਜ਼ਾਹਰ ਕੀਤੀ ਜਾਂਦੀ ਸੀ। ਕਿਤੇ ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ ਗਏ, ਕਦੇ ਉਹਨੂੰ RSS ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ? ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ। ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ 'ਤੇ ਸ਼ੱਕ ਕੀਤੇ ਜਾਂਦੇ ਹੈ ਵੀ ਇਹ ਕੁਛ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ, ਕਿਸਾਨ ਮੂਵਮੈਂਟ। ਹਾਂਜੀ, ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ ਕਿਉਂਕਿ ਜਿਹੜੀਆਂ ਸਥਾਪਤ ਧਿਰਾਂ ਸੀ, ਸਟੇਜਾਂ ਦੇ ਕਾਬਜ ਸੀਗੀਆਂ, ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਇਹ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜ੍ਹੀ ਜਿਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਮਤਲਬ ਕਿ ਨੰਗੇ ਚਿੱਟੇ ਰੂਪ 'ਚ ਜ਼ਾਹਰ ਸੀ, ਉਹ ਕਦੇ ਉਹਨੇ ਗੱਲ ਲੁਕੋਈ ਨਹੀਂ ਸੀ। ਉਹ ਸਭ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ। ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਵੀ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ 'ਤੇ ਬਦਲਦੀ ਵੀ ਰਹਿੰਦੀ ਹੈ। ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। तो जो एक बार बदनाम जिंदा होंगे बंदा लोगों फिर कुछ तबके
ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ ਚੋਂ। ਤਾਂ ਇਹ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ, ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ, ਜਿਹਦੇ ਚ ਇੱਕ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲੇ ਨੂੰ ਲੱਗਿਆ, ਹਨਾ। ਉਹਦੇ ਚਾਹੁਣ ਵਾਲੇ ਕੌਣ ਸੀ? ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ, ਇਹਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ, ਹਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਵੀ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ, ਹਨਾ। ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ, ਹਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਜਿਹੜੀ ਮਤਲਬ ਜਿਹੜਾ ਸੰਘੀ ਢਾਂਚਾ ਹੈ ਉਹ ਮਤਲਬ ਮਜ਼ਬੂਤ ਹੋਵੇ, ਹਨਾ। ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ। ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ, ਜਿਵੇਂ ਮਤਲਬ ਆਪਾਂ ਹੁਣ ਵਾਲੇ ਸੰਦਰਭ ਵਿੱਚ ਵੀ ਗੱਲ ਕਰੀਏ ਜੀ, ਤਾਂ ਇਹ ਸੀਗਾ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ, ਇਹ ਸਟੇਟ ਸੂਚੀ ਦਾ ਵਿਸ਼ਾ, ਬਿਲਕੁਲ ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ ਜੀ। ਪਰ ਸੈਂਟਰ ਨੇ ਧੱਕੇ ਨਾਲ ਇਹਦੇ ਤੇ ਕਾਨੂੰਨ ਬਣਾਇਆ ਜੀ, ਸੰਵਿਧਾਨਕ ਉਲੰਘਣਾ ਕੀਤੀ ਜੀ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ, ਹਨਾ। ਤਾਂ ਇਹ ਵੀ ਗੱਲ ਉੱਪਰ ਕੀ ਆ ਗਈ ਵੀ ਯਾਰ ਵੀ ਜਿਹੜਾ ਮੰਡੀਕਰਨ ਹੈ, ਇਹ ਵੀ ਜਿਹੜਾ ਮੰਡੀਕਰਨ ਹੈ ਟ੍ਰੇਡ 'ਚ ਨਹੀਂ ਆਉਂਦਾ, ਤੇ ਜਿਹੜਾ ਮੰਡੀਕਰਨ ਹੈ ਇਹ ਵੀ ਸਟੇਟ ਦੀ ਸੂਚੀ 'ਚ ਆਉਂਦਾ। ਤਾਂ ਜਦੋਂ ਇਹ ਗੱਲ ਸਿੱਧੀ ਆ ਗਈ ਕਿ ਯਾਰ ਜਿਹੜੇ ਸਾਡੇ ਕੋਲੇ ਮਾੜੇ ਮੋਟੇ ਹੱਕ ਹਕੂਕ ਸਟੇਟਾਂ ਕੋਲੇ ਹੈਗੇ ਵੀ ਹੈ, ਉਹਨਾਂ ਨੂੰ ਵੀ ਉਹ ਜਿਹੜੀ ਕੇਂਦਰੀਕਰਨ ਦੀ ਪਾਲਿਸੀ ਦੇ ਨਾਲ ਸੈਂਟਰ ਸਟੇਟਾਂ ਦੇ ਹੱਕ ਖੋ ਰਹੀ ਹੈ। ਤੇ ਜਦੋਂ ਇਹ ਸਟੇਟਾਂ ਜਿਹੜੀਆਂ ਬਣੀਆਂ ਨੇ ਜਿਹੜੀਆਂ, ਹਨਾ, ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ। ਤਾਂ ਇਹ ਸਾਰੀਆਂ ਸਟੇਟਾਂ ਇੱਕ ਪਾਸੇ ਤਾਂ ਭਾਸ਼ਾਈ ਪਛਾਣ ਨਾਲ ਜੁੜੀਆਂ ਹੋਈਆਂ, ਦੂਜੀਆਂ ਨਾਲ ਕੌਮੀ ਪਛਾਣਾਂ ਨਾਲ ਵੀ ਜੁੜੀਆਂ ਹੋਈਆਂ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਸਾਰੀ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਹੈ, ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ। ਮਤਲਬ ਗੱਲ ਅਸਲ 'ਚ ਸਵਾਲ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ, ਜਿਹਨੂੰ ਐਡਰੈਸ ਕਰ ਰਿਹਾ ਸੀ, ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ, ਹਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ, ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ, ਹਨਾ। ਤਾਂ ਉਹ ਸਾਰੀਆਂ ਗੱਲਾਂ ਬਾਤਾਂ, ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ, ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ? ਉਹ ਕੌਣ ਹੈ? ਦੇਖੋ, ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ, ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ ਇੱਕ ਆਪਣਾ। ਉਹਦੇ 'ਚੋਂ ਪੰਥ ਅਕਾਲ ਪੁਰਖ ਦੇ ਉੱਤੇ ਅਟੱਲ ਵਿਸ਼ਵਾਸ ਰੱਖਦਾ। ਠੀਕ ਹੈ, ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ, ਹੈ ਨਾ, ਚੱਲ ਰਿਹਾ ਨਾ। ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁੱਝ ਗਿਆ, ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਵਿੱਚ ਮੰਨ ਲਈਏ ਆਪਾਂ, ਹੈ ਨਾ, ਤਾਂ ਜਿਹੜਾ ਦੀਪ ਬੁੱਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ, ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚਦੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨਾ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ,
ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ। ਹਾਂਜੀ ਹਾਂ, ਉਹ ਤਾਂ ਹੈ। ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ। ਜਿੱਦਾਂ ਦੀਪ ਬਾਈ ਨੇ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ ਕੈਮਰਾ ਅੱਗੇ ਬੋਲਦਾ ਰਿਹਾ। ਇੱਕ ਸਾਡੇ ਲਈ ਇੱਕ ਆਈਕਨ ਬਣਿਆ ਸੀ ਯੂਥ ਲਈ। ਤੇ ਹੁਣ ਅੱਜ ਉਹਦੀ ਅੰਤਮ ਅਰਦਾਸ ਤੇ ਪਹੁੰਚੇ ਹਾਂ, ਤਾਂ ਸਾਰੇ ਮੇਰੇ ਜਿੰਨੇ ਨੌਜਵਾਨ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਉਹਦੀ ਸ਼ਹਾਦਤ ਦਾ ਮੁੱਲ ਪਾਏਗਾ, ਇਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ। ਆਪਾਂ ਸਾਰਾ ਕੁਝ ਆਪਣੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ, ਤੁਸੀਂ ਦੱਸੋ। ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਨੇ ਬਣਾਇਆ ਨਹੀਂ ਸੀ, ਕਿਸੇ ਕੌਮ ਦਾ ਲੀਡਰ ਜਾਂ ਕੋਈ ਦੰਦਵੀ ਟਕਸਾਲ ਦਾ ਮੁਖੀ। ਇਸ ਤਰ੍ਹਾਂ ਕਹਿੰਦਾ ਅੱਜ ਦੰਦਵੀ ਟਕਸਾਲ ਖੁਦ ਮੁਖੀ ਹੈ ਧੂਮਾ। ਜਦ ਉਹ ਮਰ ਜਾਂਦਾ ਹੈ ਤਾਂ ਕੌਮ ਕਹੂਗੀ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ। ਜੇ ਅੱਜ ਉਹ ਧੂਮਾ ਮਰ ਜਾਂਦਾ, ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ ਉਹਨਾਂ ਮਗਰੋਂ ਲੈ। ਹਾਂਜੀ, ਕੀ ਇਤਰਾਜ਼ ਆ ਤੁਹਾਨੂੰ? ਕਿਤੇ ਦੀ ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿੱਥੇ ਖੜੀ ਹੈ ਜਾ ਕੇ। ਹਾਂਜੀ, ਅਸੀਂ ਤਾਂ ਕਹਿੰਦੇ ਆ ਵੀ ਸੰਤਾਂ ਦੀ ਸੋਚ ਦਾ ਪਹਿਲਾਂ ਕਹਿੰਦਾ ਲੋਕਾਂ ਨੂੰ ਪਤਾ ਨਹੀਂ ਸੀ। ਹਾਂਜੀ, ਹੁਣ ਜਿਹੜੀਆਂ ਸਾਡੇ ਚੀਜ਼ਾਂ ਦੇ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਅਖਬਾਰ ਨਹੀਂ ਸੱਚ ਦੱਸਦੇ, ਟੀਵੀ ਨਹੀਂ ਸੱਚ ਦੱਸਦੇ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੌਮ ਜਗਾਤੀ। ਅੱਗੇ ਹੁਣ ਆ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ 10 ਸਾਲਾਂ 'ਚ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਾਈ ਜੀ, ਇੱਥੇ ਝੂਠ ਵੀ ਬਹੁਤ ਹੈ, ਇੱਥੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕਾਂ ਨੂੰ ਉਲਝਾਉਣ ਵਾਸਤੇ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਉਲਝਾ, ਮੈਂ ਆਪਦੇ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ। ਨਹੀਂ, ਬਿਲਕੁਲ, ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ। ਹਾਂਜੀ, ਉਲਝਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਸ਼ੁਰੂ ਆਪਣਾ, ਜਦੋਂ ਆਪਣਾ ਇਹਨੂੰ ਸੱਦਿਆ, ਜਦੋਂ ਗੱਦੀ ਤੇ ਭਾਇਆ ਹੈ। ਜਾਂ ਤਾਂ ਮੈਨੂੰ ਤੂੰ ਮਨਾ ਕਹਿ, ਉਹਨੂੰ ਸੰਤ ਭਿੰਡਰਾਂ ਵਾਲੀ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ, ਆ ਜਿਹੜਾ 12 ਦਿਨ ਪਹਿਲਾਂ ਆਪਾਂ ਮਨਾਉਣਾ ਸੀ ਸ਼ਹੀਦੀ ਅੱਜ ਜਨਮ ਦਿਨ, ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਪਾਈ ਨਾ, ਮੁੜ ਕੇ ਇੱਥੇ ਆਏ ਹੀ ਨਹੀਂ। ਕੀ ਬਾਦਲ ਨੇ ਸ਼ੋਸ਼ਾ ਛੱਡਤਾ ਨਾਲ ਦੀ ਨਾਲ, ਜੱਟ ਪਾਸ ਕਰਤੀਆਂ ਦਿੱਤੀਆਂ। ਤੇ ਕਦੀ ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਕਦੀ ਮਰਗੋਲੀ ਮਰਵਾਉਂਦੇ ਬਾਬੇ ਦੀ ਸਿੱਖਿਆ ਡਿਓਰੀ। ਇਹ ਤੁਸੀਂ ਆਪ ਹੀ ਦੇਖ ਲਓ ਜੀ। ਕੌਮ ਅੱਜ ਤੋਂ ਆਰਐਸਐਸ ਦਾ ਬੰਦਾ ਕਹਿੰਦੇ ਸੀ, ਯਾਰ ਦਾ ਬੰਦਾ ਨਹੀਂ ਕੰਮ ਆਉਂਦੀ ਇੱਥੇ। ਹਾਂਜੀ, ਮੇਰੇ ਤਾਂ ਜੋ ਕੁਛ ਮਰਜ਼ੀ ਪੁੱਛ ਲਓ ਜੀ, ਪਰ ਸੰਤਾਂ ਦੀ ਸੋਚ ਭਾਰਾਂਗੇ। ਅਸੀਂ ਅੱਗੇ ਲੈ ਕੇ ਜਾਵਾਂਗੇ। ਦੀਪ ਸਿੱਧੂ 100 ਤਿਆਰ ਕਰਾਂਗੇ। ਸਾਰੀ ਦੀਪ ਸਿੱਧੂ ਨੇ ਸਮਝ ਜਿਹੜੇ ਆਏ ਨੇ, ਤੁਸੀਂ ਚਲੋ ਤੀਜੇ ਸਾਹ ਕੱਟ ਦਿਓ ਜੀ, ਬਾਕੀ ਲਾ ਲਓ, ਅੱਧੇ ਕੱਟ ਲਓ, ਅੱਧੀ ਲਾ ਲਓ, ਚਲੋ ਅੱਧੀ ਬਣ ਜਾਣਾ। ਤੇ ਕੌਮ ਕਿੱਥੇ ਜਾਊਗੀ? ਕਿੱਥੇ ਇਕੱਲੇ ਮਗਰ ਇੰਨੀ ਦੁਨੀਆ ਹੋਊਗੀ? ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਵੀ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ, ਬਿਲਕੁਲ। ਦੇਖੋ ਬਾਈ, ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਵੱਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਿੰਨੀ ਸੰਗਤ ਪਹੁੰਚੇ, ਠੀਕ ਹੈ ਜੀ। ਦੇਖੋ ਨੌਜਵਾਨ ਬਹੁਤ ਤੋਂ ਪਹੁੰਚੇ ਰਹੀ, ਸਲੈਰੀ ਹੈ, ਠੀਕ ਹੈ। ਉਹ ਕਿਉਂ ਸਲੈਰੀ ਹੈ? ਉਹ ਬਣਨਾ ਚਾਹੁੰਦੇ, ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ, ਆਪ ਚਲੇ ਗਏ, ਸੋਚ ਨਹੀਂ ਅੱਜ ਵੀ ਜਿੰਦਾ, ਠੀਕ ਹੈ ਜੀ। ਜੇ ਅਸੀਂ ਪੜਾਂਗੇ, ਦੇਖੀ ਮੈਂ ਕਿਤਾਬ ਲੈ ਕੇ ਆਇਆ, ਠੀਕ ਹੈ। ਹੁਣ ਮੈਂ ਜਿਹੜਾ ਹਰ ਇੱਕ ਨੌਜਵਾਨ, ਠੀਕ ਹੈ, ਕਿਤਾਬ ਪੜ੍ਹੇ, ਠੀਕ ਹੈ, ਉਹਨਾਂ ਕੋਈ ਸੇਧ ਲਵੇ ਜੀ। ਆਪਦੀ ਜ਼ਿੰਦਗੀ ਨੂੰ ਸੌਖਾ ਸਵਾਰੇ, ਹੈ ਨਾ, ਵੀ ਪੰਥ ਦੀ ਗੱਲ ਕਰੇ, ਆਪਦੀ ਕੌਮੀਅਤ ਦੀ ਗੱਲ ਕਰੇ, ਹੱਕ ਮੰਗੇ ਜੀ ਉਹਦਾ। ਮੈਂ ਤਾਂ ਬੇਨਤੀ ਕਰਦਾ ਨੌਜਵਾਨ ਭਾਈ ਨੂੰ, ਠੀਕ ਹੈ, ਵੀ ਵੱਧ ਤੋਂ ਵੱਧ ਬਾਈ ਸੋਚ ਦੇ ਪਹਿਰਾ ਦੇਵਾਂਗੇ, ਠੀਕ ਹੈ, ਡਟ ਕੇ ਖੜਾਂਗੇ ਆਪਾਂ। ਆਪਣਾ ਹੱਕ ਬਣਦਾ ਜੀ, ਉਹ ਆਪਣੇ ਵਾਸਤੇ ਨੇ, ਉਸ ਕਰਕੇ, ਠੀਕ ਹੈ, ਆਪਣਾ ਵੀ ਹੱਕ ਬਣਦਾ ਵੀ ਭਾਈ ਕੋਈ ਨਾ ਸਟੈਂਡ ਲਈ ਨਾ ਖਾਤਰ ਕੁਛ ਆਪਾਂ। ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਇਕੱਠ ਹੋਇਆ, ਦੀਪ ਸਿੱਧੂ ਦੀ ਅੰਤਿਮ ਅਰਦਾਸ ਹੈ, ਇਸ ਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਹੜ੍ਹ ਉਮੜਿਆ, ਕੀ ਕਹਿਣਾ ਇਹਦੇ ਬਾਰੇ? ਦੇਖੋ, ਕਿਸੇ ਸਮੇਂ ਦੀਪ ਸਿੱਧੂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਗਦਾਰ ਐਲਾਨਿਆ ਸੀ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਬਹੁਤ ਛੇਤੀ ਸੱਚ ਅਤੇ ਝੂਠ ਦਾ ਜਿਹੜਾ ਨਿਤਾਰਾ ਆ ਉਹ ਹੋ ਜਾਵੇਗਾ। ਕਾਮਰੇਡਾਂ ਦੇ ਮੂੰਹ ਦੇ ਉੱਤੇ ਜਿਹੜੀ ਚਪੇੜ ਆ ਉਹ ਵੱਜੇਗੀ। ਤੇ ਅੱਜ ਦੀਪ ਸਿੱਧੂ ਨੂੰ ਪੰਜਾਬ ਦੀ ਨੌਜਵਾਨੀ, ਸਿੱਖ ਜਵਾਨੀ ਕਿੰਨਾ ਪਿਆਰ ਕਰਦੀ ਏ, ਆ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ, ਉਹ ਹਿੰਦ ਸਰਕਾਰ ਵੱਲੋਂ, ਏਜੰਸੀਆਂ ਵੱਲੋਂ, ਬੀਜੇਪੀ ਵੱਲੋਂ, ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਹੈ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ, ਜਿਸ ਤਹਿਤ ਉਹ ਵੀਰ ਸਾਡੇ ਤੋਂ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਵੀਰ ਦਾ ਜਿਹੜਾ ਸਾਨੂੰ ਘਾਟਾ ਪਿਆ ਆ, ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ
ਕਿ ਅਸੀਂ ਬਾਣੇ ਦੇ ਧਾਰਨੀ ਹੋਈਏ, ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਜਿਹੜਾ ਡਟ ਕੇ ਪਹਿਰਾ ਦਈਏ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਹੋਰ ਵੀਰ ਉਹ ਕੱਲੇ 3 ਬਿੱਲਾਂ ਤੱਕ ਹੀ ਆਪਣੀ ਲੜਾਈ ਰੱਖ ਰਹੇ ਸਨ, ਸੰਘਰਸ਼ ਰੱਖ ਰਹੇ ਸਨ, ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ, ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ, ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ, ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ, ਸ਼ੰਭੂ ਮੋਰਚਾ ਵੀ ਲਾਇਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਆਜ਼ਾਦੀ ਦੀ ਗੱਲ ਕੀਤੀ, ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ, ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਆ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ, ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ, ਸੋਚ ਰੱਖਦਾ ਸੀ, ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ, ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ? ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ, ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ, ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ, ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ, ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ। ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ ਜਿਹੜੀ ਹੈਗੀ ਹੈ ਸ਼ਮੂਲੀਅਤ ਹੈ। ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ, ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਜਿਹੜੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਇਕੱਲਾ ਪੰਜਾਬ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧ, ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ ਤੇ ਇੱਥੇ ਸਾਡੀ ਜਾਂ ਗੱਡੀਆਂ
ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰ ਗੱਡੀਆਂ ਆਈਆਂ ਨੇ ਸਵੇਰੇ, ਅਸੀਂ ਸੰਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਜਿਨ੍ਹਾਂ ਦੀ ਸੋਚ ਹੈ, ਜਿਹੜੀ ਕੱਟੜਵਾਦੀ ਸੋਚ ਹੈ, ਉਹ ਸਾਡੇ ਵੀ ਖਿਲਾਫ ਨੇ, ਪਰ ਕਦੀ ਇਹਨਾਂ ਦੀ ਪਰਵਾਹ ਨਹੀਂ ਕੀਤੀ। ਤੇ ਅਸੀਂ ਆਉਣ ਵਾਲੇ ਟਾਈਮ ਇੱਕ ਇਹ ਵੀ ਆਨੇ ਆ ਵੀ ਆ ਨੋਟ ਆ, ਜਿਹਨੇ ਨੋਟ ਤੇ ਸਾਡੀ ਪੰਜਾਬੀ ਭਾਸ਼ਾ ਲਿਖੀ ਹੈ ਜਿਹੜਾ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ ਜਾਂ ਨੋਟਾਂ ਦੇ ਉੱਤੋਂ ਵੀ ਇਹਨਾਂ ਪੰਜਾਬੀ ਮਿਟਾ ਦੇਣੀ ਦੀਪ ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਹੈ ਉਹਨੂੰ ਦਿੱਤਾ ਗਿਆ ਹੈ ਰੋਲ ਵੀ ਐਕਸੀਡੈਂਟ ਹੋਇਆ ਹੈ, ਤੇ ਉਹਦੇ ਤੇ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ ਮੇਰੇ ਕੋਲ ਡੰਪਰ ਨੇ ਜਾਂ ਜੀਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਵੱਜ ਜਾਂਦੀ ਹੈ ਸੱਟਾ ਜਾਂ ਕੋਈ ਬੰਦਾ ਹੋ ਰਿਹਾ ਹੈ, ਇਸ ਤਰ੍ਹਾਂ ਕਦੀ ਬਚੇ ਨੇ। ਉਹਦੇ ਮੱਥੇ ਦੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੋਈ ਸ਼ੈ, ਪਰ ਉਹਨੂੰ ਤੇ ਸੱਟ ਹੀ ਕੋਨੀ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ, ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਇਸ ਜ਼ੋਰ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਨੀ ਇਸ ਦੇਸ਼ ਦੇ ਵਿੱਚੋਂ, ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਨੇ ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਕਿਸਾਨ ਸਿੱਖ ਜਿਹੜੇ ਨੇ, ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਨੌਜਵਾਨੋ, ਜਾਗੋ ਨੌਜਵਾਨੋ, ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ, ਨਹੀਂ ਤੇ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ? ਤੇ ਸਾਨੂੰ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਏ, ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਏ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ, ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਦੋਂ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵੀ ਧਿਆਨ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ, ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ, ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ ਤੇ। ਤੁਹਾਡਾ ਕੀ ਕਹਿਣਾ ਹੈ ਕਿ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀਗੀ, ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ। ਔਰ ਬਿਲਕੁਲ ਨਹੀਂ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆਗਾ, ਬਾਈ ਦੇ ਨਾਲ ਕੰਮ ਵੀ ਕੀਤਾਗਾ, ਰੰਗ ਪੰਜਾਬ ਫਿਲਮ ਵੀ ਕੀਤੀ ਆ ਬਾਈ ਨਾਲ, ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ। ਔਰ ਲੱਗਦੇ ਨਹੀਂ ਸੀ ਵੀ ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ? ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ, ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ, ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾਗਾ। ਔਰ ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ, ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐ ਸੀ ਵੀ ਸਾਡੇ ਨੌਜਵਾਨ ਉੱਧਰ ਹੀ ਤੁਰ ਪਏ, ਪਰ ਤੁਸੀਂ ਅੱਜ ਇੱਥੇ ਮਤਲਬ ਦੇਖ ਕੇ ਦੇਖੋ, ਇੱਕ ਆਵਾਜ਼ ਜਿਹੜੀ ਜਾਗੀ ਸੀਗੀ ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਨਹੀਂ ਵੀਰ, ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ? ਕਿਉਂਕਿ ਜਦੋਂ ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ ਆ, ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਇਹ ਮਤਲਬ ਵਾਕਈ ਕੌਮ ਦਾ ਰਹਿਨੁਮਾ ਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਹੈਗਾ, ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਜਾਂਦਾ। ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ। ਜਿਹੜੀ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਹੈਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਹੈਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਹੈਗਾ, ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ।
ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ਾ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂਪਤੀ ਹੋ ਕੇ ਉਹ ਮਤਲਬ ਕਿ ਆ ਕੇ ਸਾਡੇ ਵਿੱਚ ਮਿਲ ਗਿਆ, ਕਿਉਂਕਿ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ ਉਸ ਟਾਈਮ। ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗ ਗਏ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ। ਫਿਰ ਉਸ ਟਾਈਮ ਜਦੋਂ ਉਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਆ, ਮੇਰੀ ਮੌਤ ਕਰਾਈ ਜਾ ਸਕਦੀ ਆ। ਮਤਲਬ ਕਿ ਉਸ ਟਾਈਮ ਸੰਚੇਤ ਰਹਿਣ ਦੀ ਲੋੜ ਸੀਗੀ। ਉਹ ਬਹੁਤ ਹੀਰਾ ਆ ਕੌਮ ਦਾ, ਔਰ ਕੌਮ ਨੂੰ ਜਗਾ ਕੇ ਗਿਆ। ਸੰਤ ਬਾਬਾ ਜਰਨੈਲ ਸਿੰਘ ਤੋਂ ਬਾਅਦ 84 ਤੋਂ ਬਾਅਦ ਦੇ ਵਿੱਚ, ਜਦ ਕਿ ਅਸੀਂ 47 ਤੋਂ ਲੈ ਕੇ ਅਸੀਂ ਉਜੜਦੇ ਆ ਰਹੇ ਆ, ਅੱਜ ਤੱਕ ਸਾਡਾ ਭਵਿੱਖ ਦੱਸ ਦਿਓ। 47 ਤੋਂ ਬਾਅਦ ਦੇ ਵਿੱਚ 47 'ਚ ਅਸੀਂ ਮਾਰੇ ਗਏ, 65 'ਚ ਅਸੀਂ ਮਾਰੇ ਗਏ, 71 'ਚ ਅਸੀਂ ਮਾਰੇ ਗਏ, 78 'ਚ ਅਸੀਂ ਮਾਰੇ ਗਏ, 78 ਤੋਂ ਲੈ ਕੇ 93 ਤੱਕ ਅਸੀਂ ਮਾਰੇ ਗਏ। ਬਾਅਦ 'ਚ ਸਾਨੂੰ ਨਸ਼ੇ ਨਾਲ ਮਾਰਿਆ ਗਿਆ, ਬਾਅਦ 'ਚ ਸਾਨੂੰ ਸਿਆਸਤ ਨਾਲ ਮਾਰਿਆ ਗਿਆ। ਮਰਦੇ ਹੀ ਆ ਰਹੇ ਆ, ਕੋਈ ਚੱਜ ਦਾ ਕੰਮ ਤੇ ਸਾਡੇ ਨਾਲ ਹੋਇਆ ਹੀ ਨਹੀਂ। ਜਿਹੜੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਸਾਡੇ ਗੁਰੂ ਸਾਨੂੰ ਜਿਸ ਰਸਤੇ ਦੇ ਮਾਰਗ ਤੇ ਤੋਰ ਕੇ ਗਏ, ਉਹ ਦੀਪ ਸਿੱਧੂ ਮੁੜ ਉਸ ਲਈ ਤੇ ਸਾਨੂੰ ਲੈ ਕੇ ਆਇਆ। ਇਹ ਨਵੀਂ ਪੀੜ੍ਹੀ ਅੱਗੇ ਗੁਜ਼ਾਰਿਸ਼ ਆ ਕਿ ਉਹਦੀ ਸੋਚ ਨੂੰ ਪੜ੍ਹੋ, ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਰਾਤ ਦਿਨ ਪੜ੍ਹੋ। ਸੰਤ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਆ, ਉਹ ਇੱਕ ਦਿਨ ਉਹਨਾਂ ਕਹਿ ਗਿਆ ਇੱਕ ਦਿਨ ਖਾਲਿਸਤਾਨ ਬਣੇਗਾ ਔਰ ਬਣੇਗਾ ਔਰ ਬਣੇਗਾ। ਔਰ ਇਹਦੇ ਵਿੱਚ ਕੋਈ ਕਿੰਤੂ ਤੇ ਪਰੰਤੂ ਨਹੀਂ ਆ, ਕਿਉਂਕਿ ਸਾਡੀ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਉਹ ਬਾਹਰ ਜਾ ਰਹੀ ਆ। ਔਰ ਸਾਨੂੰ ਜਿਹੜਾ ਦਿਨੋਂ ਦਿਨ ਸਾਡਾ ਨੁਕਸਾਨ ਕੀਤਾ ਜਾ ਰਿਹਾ ਆ। ਨਸ਼ਾ ਇੰਨਾ ਜ਼ਿਆਦਾ ਸਾਡੇ ਪੰਜਾਬ 'ਚ ਲੈ ਕੇ ਆਏ ਨੇ ਵੀ ਨਹੀਂ ਲੈ ਕੇ ਆਏ ਆ, ਲੇਕਿਨ ਸਾਡੀਆਂ ਉਧਰੋਂ ਸਾਡੇ ਜਿਹੜੇ ਬੱਚੇ ਆ ਉਹ ਕੱਲੇ ਇੱਕ ਦੋ ਬੱਚੇ ਰਹਿ ਗਏ ਆ। ਉਹ ਬਹੁਤ ਤਰਸ ਦੀ ਗੱਲ ਆ, ਮਤਲਬ ਕਿ ਸਾਨੂੰ ਬਹੁਤ ਸੰਚੇਤ ਹੋਣ ਦੀ ਲੋੜ ਆ। ਉਹ ਦੀਪ ਸਿੱਧੂ ਦੀ ਜਿਹੜੀ ਇਹ ਅਮਰ ਰਹੇਗਾ, ਸਦਾ ਅਮਰ ਰਹੇਗਾ, ਲੇਕਿਨ ਉਹ ਬਹੁਤ ਵੱਡੀ ਸ਼ਹਾਦਤ ਦੇ ਗਿਆ ਕੌਮ ਵਾਸਤੇ, ਕੌਮ ਨੂੰ ਜਗਾ ਕੇ ਗਿਆ। ਔਰ ਸਿਮਰਜੀਤ ਸਿੰਘ ਮਾਨ ਦੇ ਲੜ ਲਾ ਕੇ ਗਿਆ। ਔਰ ਅੱਜ ਦੀਆਂ 4-5 ਸਾਲ ਨਿਕਲ ਜਾਣਗੇ ਜੋ ਹੁਣ ਸਿਆਸਤ ਹੋਈ ਆ, ਅਗਲੇ ਆਉਣ ਵਾਲੇ 5 ਸਾਲਾਂ ਬਾਅਦ ਸਿਰਫ ਮਾਨ ਹੀ ਮਾਨ ਹੋਵੇਗਾ। ਮਾਨ ਸਾਹਿਬ ਦੀ ਪ੍ਰਮਾਤਮਾ ਲੰਮੀ ਉਮਰ ਕਰੇ, ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਉਹਨਾਂ ਵੀ DIG ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਨਾਲ ਪੰਜਾਬ ਦੇ ਲੋਕਾਂ ਨੂੰ ਜੋੜ ਕੇ ਗਿਆ, ਪਰ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਆ, ਇਹ ਇੱਕ ਵੱਖਰਾ ਵਿਸ਼ਾ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਦੱਸੇਗਾ। ਜੁੜੇ ਰਹੋ ਇੰਡੋਜ਼ TV ਆਸਟ੍ਰੇਲੀਆ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਨੌਜਵਾਨ, ਬਜ਼ੁਰਗ, ਔਰਤਾਂ, ਮਤਲਬ ਹਰ ਇੱਕ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਾ ਉਹ ਸ਼ਖਸ ਹੈ ਜਿਹੜਾ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਹੋਇਆ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇੰਡੋਜ਼ TV ਆਸਟ੍ਰੇਲੀਆ ਤੇ। ਦੀਪ ਸਿੱਧੂ ਦੇ ਪੋਸਟਰ ਹਰ ਇੱਕ ਵਿਅਕਤੀ ਦੇ ਹੱਥ ਵਿੱਚ ਖੜੇ ਹੋਏ ਆ, ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਪੋਸਟਰ ਖੜੇ ਹੋਏ ਆ, ਨਾਅਰੇ ਲਗਾਏ ਜਾ ਰਹੇ ਆ। ਕੀ ਕਹਿਣਾ ਤੁਹਾਡਾ ਦੀਪ ਸਿੱਧੂ ਬਾਰੇ, ਕੀ ਕਹਿਣਾ? ਦੀਪ ਸਿੱਧੂ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ ਜੋ ਕਿ ਸੁੱਤੀ ਕੌਮ ਨੂੰ ਜਗਾ ਗਿਆ। ਨੌਜਵਾਨ ਉਸਦੇ ਭੋਗ ਉੱਤੇ ਬਹੁਤ ਹੀ ਸ਼ਰਧਾ ਪੂਰਵਕ ਨਾਲ ਆਏ ਹਨ ਤੇ ਨਮਸਤਕ ਹੋਣ ਲਈ ਉਸ ਨੂੰ ਸ਼ਰਧਾਂਜਲੀ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਦੀਪ ਸਿੱਧੂ ਖਾਲਿਸ ਸਿੱਧੂ ਜਿੰਦਾਬਾਦ। ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨੌਜਵਾਨ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ, ਜੋ ਖਾਲਸਾ ਪੰਥ ਦੇ ਜੋ ਨਿਸ਼ਾਨ ਨੇ,
ਨਿਸ਼ਾਨ ਸਾਹਿਬ ਆ ਉਹ ਸੰਗਤਾਂ ਦੇ ਹੱਥ ਵਿੱਚ ਫੜੇ ਹੋਏ ਨੇ। ਵਾਈਟ ਬੈਲੈਂਸ ਘੱਟ ਕਰ ਹੋਰ ਫਤਿਹਗੜ੍ਹ ਸਾਹਿਬ ਮੌਜੂਦ ਆ, ਜਿੱਥੇ ਕਿ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੂੰ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ ਤੇ ਇੱਥੇ ਸੰਗਤ ਹੈ ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ, ਬਜ਼ੁਰਗ, ਔਰਤਾਂ ਪਹੁੰਚੀਆਂ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ, ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ। ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲ ਰਹੀਆਂ ਹਰ ਪਾਸੇ ਹੀ ਸਮਰਥਨ ਉਹਨੂੰ ਮਿਲ ਰਿਹਾ, ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ, ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ ਚੋਂ। ਤਾਂ ਉਹ ਸਾਰੇ ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ ਚੋਂ ਕੋਨੇ-ਕੋਨੇ ਚੋਂ ਆ ਰਹੇ ਆ, ਵੱਡੇ ਵੱਡੇ ਕਾਫਲੇ ਆਪਾਂ ਦੇਖ ਰਹੇ ਆ। ਬਹੁਤ ਭਾਰੀ ਮਤਲਬ ਕਿ ਇਕੱਠ ਹੈ, ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ, ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ, ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਕਿਤੇ ਉਹਦੇ ਸ਼ਬਦਾਂ ਤੇ ਉਹਦੇ ਫਲਸਫੇ ਤੇ ਸ਼ੰਕਾ ਜਿਹੜੀ ਜ਼ਾਹਰ ਕੀਤੀ ਜਾਂਦੀ ਸੀ। ਕਿਤੇ ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ ਗਏ, ਕਦੇ ਉਹਨੂੰ ਆਰਐਸਐਸ ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ? ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ, ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ ਤੇ ਸ਼ੱਕ ਕੀਤੇ ਜਾਂਦੇ ਆ ਵੀ ਇਹ ਕੁਛ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ, ਕਿਸਾਨ ਮੂਵਮੈਂਟ। ਹਾਂਜੀ, ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ, ਕਿਉਂਕਿ ਜਿਹੜੀਆਂ ਸਥਾਪਤਾਂ ਸੀ, ਸਟੇਜਾਂ ਦੇ ਕਾਬਜ ਸੀਗੀਆਂ, ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜ੍ਹੀ ਜਿਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਮਤਲਬ ਕਿ ਨੰਗੇ ਚਿੱਟੇ ਰੂਪ 'ਚ ਜ਼ਾਹਰ ਸੀ, ਉਹ ਕਦੇ ਉਹਨੇ ਗੱਲ ਲੁਕੋਈ ਨਹੀਂ ਸੀ। ਉਹ ਸਭ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ। ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਵੀ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ, ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। ਤਾਂ ਜਦੋਂ ਇੱਕ ਵਾਰੀ ਬਦਨਾਮ ਜਿਉਂਦਾ ਹੁੰਦਾ ਬੰਦਾ, ਲੋਕਾਂ 'ਚ ਫਿਰ ਕੁਛ ਤਬਕੇ 'ਚ ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ 'ਚੋਂ। ਤਾਂ ਇਹ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ, ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਹੈ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ 'ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ, ਜਿਹਦੇ 'ਚ ਇੱਕ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ 'ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲਿਆਂ ਨੂੰ ਲੱਗਿਆ ਹੈ ਨਾ। ਉਹਦੇ ਚਾਹੁਣ ਵਾਲੇ ਕੌਣ ਸੀ? ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ, ਇਹਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ, ਹੈ ਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਵੀ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ ਨਾ। ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ ਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਜਿਹੜੀ ਮਤਲਬ ਜਿਹੜਾ ਸੰਘੀ ਢਾਂਚਾ ਹੈ ਉਹ ਮਤਲਬ ਮਜ਼ਬੂਤ ਹੋਵੇ, ਹੈ ਨਾ। ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ। ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ, ਜਿਵੇਂ ਮਤਲਬ ਆਪਾਂ ਹੁਣ ਵਾਲੇ ਸੰਦਰਭ ਵਿੱਚ ਵੀ ਗੱਲ ਕਰੀਏ ਜੀ, ਤਾਂ ਇਹ ਸੀਗਾ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ, ਇਹ ਸਟੇਟ ਸੂਚੀ ਦਾ ਵਿਸ਼ਾ। ਬਿਲਕੁਲ,
ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ ਜੀ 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 ਪਰ ਸੈਂਟਰ ਨੇ ਧੱਕੇ ਨਾਲ ਇਹਦੇ ਤੇ ਕਾਨੂੰਨ ਬਣਾਇਆ ਜੀ ਸੰਵਿਧਾਨਕ ਉਲੰਘਣਾ ਕੀਤੀ ਜੀ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ ਨਾ। ਤਾਂ ਇਹ ਵੀ ਗੱਲ ਉੱਪਰ ਕੀ ਆ ਗਈ ਵੀ ਯਾਰ ਵੀ ਜਿਹੜਾ ਮੰਡੀਕਰਨ ਹੈ ਇਹ ਵੀ ਜਿਹੜਾ ਮੰਡੀਕਰਨ ਹੈ ਟ੍ਰੇਡ 'ਚ ਨਹੀਂ ਆਉਂਦਾ ਤੇ ਜਿਹੜਾ ਮੰਡੀਕਰਨ ਹੈ ਇਹ ਵੀ ਸਟੇਟ ਦੀ ਸੂਚੀ 'ਚ ਆਉਂਦਾ। ਤਾਂ ਜਦੋਂ ਇਹ ਗੱਲ ਸਿੱਧੀ ਆ ਗਈ ਕਿ ਯਾਰ ਜਿਹੜੇ ਸਾਡੇ ਕੋਲੇ ਮਾੜੇ ਮੋਟੇ ਹੱਕ ਹਕੂਕ ਸਟੇਟਾਂ ਕੋਲੇ ਹੈਗੇ ਵੀ ਹੈ ਉਹਨਾਂ ਨੂੰ ਵੀ ਉਹ ਜਿਹੜੀ ਕੇਂਦਰੀਕਰਨ ਦੀ ਪਾਲਿਸੀ ਦੇ ਨਾਲ ਸੈਂਟਰ ਸਟੇਟਾਂ ਦੇ ਹੱਕ ਖੋ ਰਹੀ ਹੈ। ਤੇ ਜਦੋਂ ਇਹ ਸਟੇਟਾਂ ਜਿਹੜੀਆਂ ਬਣੀਆਂ ਨੇ ਜਿਹੜੀਆਂ ਹਨਾ ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ ਤਾਂ ਇਹ ਸਾਰੀਆਂ ਸਟੇਟਾਂ ਇੱਕ ਪਾਸੇ ਤਾਂ ਭਾਸ਼ਾਈ ਪਛਾਣ ਨਾਲ ਜੁੜੀਆਂ ਹੋਈਆਂ, ਦੂਜੀਆਂ ਨਾਲ ਕੌਮੀ ਪਛਾਣਾਂ ਨਾਲ ਵੀ ਜੁੜੀਆਂ ਹੋਈਆਂ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਸਾਰੀ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ ਮਤਲਬ ਗੱਲ ਅਸਲ 'ਚ ਸਵਾਲ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ ਜਿਹਨੂੰ ਐਡਰੈਸ ਕਰ ਰਿਹਾ ਸੀ ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ ਹੈਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ ਹੈਨਾ, ਤਾਂ ਉਹ ਸਾਰੀਆਂ ਗੱਲਾਂ ਬਾਤਾਂ ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ? ਉਹ ਕੌਣ ਹੈ? ਦੇਖੋ ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ, ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ ਇੱਕ ਆਪਣਾ, ਉਹਦੇ 'ਚ ਪੰਥ ਅਟੱਲ ਵਿਸ਼ਵਾਸ ਰੱਖਦਾ ਠੀਕ ਹੈ। ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ ਹੈ ਨਾ ਚੱਲ ਰਿਹਾ ਨਾ। ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁੱਝ ਗਿਆ ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਵਿੱਚ ਮੰਨ ਲਈਏ ਆਪਾਂ ਹੈ ਨਾ, ਤਾਂ ਜਿਹੜਾ ਦੀਪ ਬੁੱਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚ ਤੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨਾ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ, ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ। ਹਾਂਜੀ ਹਾਂ, ਉਹ ਤਾਂ ਹੈ। ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ। ਜਿੱਦਾਂ ਦੀਪ ਬਾਈ ਨੇ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ ਕੈਮਰਾ ਅੱਗੇ ਬੋਲਦਾ ਰਿਹਾ, ਇੱਕ ਸਾਡੇ ਲਈ ਇੱਕ ਆਈਕਨ ਬਣਿਆ ਸੀ ਯੂਥ ਲਈ। ਤੇ ਹੁਣ ਅੱਜ ਉਹਦੀ ਅੰਤਿਮ ਦਾਸ ਤੇ ਪਹੁੰਚੇ ਹਾਂ ਤਾਂ ਸਾਰੇ ਮੇਰੇ ਜਿੰਨੇ ਨੌਜਵਾਨ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਉਹਦੀ ਸ਼ਹਾਦਤ ਦਾ ਮੁੱਲ ਪਾਇਆਗਾ, ਇਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ ਆਪਾਂ ਸਾਰਾ ਕੁਝ ਆਪਣੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ ਤੁਸੀਂ ਦੱਸੋ। ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਨੇ ਬਣਾਇਆ ਨਹੀਂ ਸੀ, ਕਿਸੇ ਕੌਮ ਦਾ ਲੀਡਰ ਜਾਂ ਕੋਈ ਦੰਦ 20 ਸਾਲ ਦਾ ਮੁਖੀ। ਅਜੇ ਤੱਕ ਕਹਿੰਦਾ ਅੱਜ ਦੰਦ 60 ਖੁਦ ਮੁਖੀ ਹੈ ਧੂਮਾ। ਜੱਜ ਉਹ ਮਰ ਜਾਂਦਾ ਹੈ ਤਾਂ ਕੌਮ ਕਹੂਗੀ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ। ਜੇ ਅੱਜ ਉਹ ਧੂਮਾ ਮਰ ਜਾਂਦਾ, ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ ਉਹਨਾਂ ਨੂੰ? ਹਾਂਜੀ ਕੀ ਇਤਰਾਜ਼ ਆ ਤੁਹਾਨੂੰ? ਕਿਹਦੇ ਦੀ? ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿੱਥੇ ਖੜੀ ਹੈ ਜਾ ਕੇ। ਹਾਂਜੀ ਅਸੀਂ ਤਾਂ ਕਹਿੰਦੇ ਆ ਵੀ ਸੰਤਾਂ ਦੀ ਸੋਚਦਾ ਪਹਿਲਾਂ ਕਹਿੰਦਾ ਲੋਕਾਂ ਨੂੰ ਪਤਾ ਨਹੀਂ ਸੀ। ਹਾਂਜੀ ਹੁਣ ਜਿਹੜੀਆਂ ਸਾਡੇ ਚੀਜ਼ਾਂ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਅਖਬਾਰ ਨਹੀਂ ਸੱਚ ਦੱਸਦੇ, TV ਨਹੀਂ ਸੱਚ ਦੱਸਦੇ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੌਮ ਜਗਾਤੀ। ਅੱਗੇ ਹੁਣ ਆ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ 10 ਸਾਲਾਂ 'ਚ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਾਈ ਜੀ ਇੱਥੇ ਝੂਠ ਵੀ ਬਹੁਤ ਹੈ, ਤੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕਾਂ ਨੂੰ ਉਲਝਾਉਣ ਵਾਸਤੇ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਉਲਝਾ, ਮੈਂ ਆਪਦੇ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ। ਨਹੀਂ ਬਿਲਕੁਲ, ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ। ਹਾਂਜੀ, ਉਲਝਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਸ਼ੁਰੂ ਆਪਣਾ, ਜਦੋਂ ਆਪਣਾ ਇਹਨੂੰ ਸੱਦਿਆ, ਜਦੋਂ ਗੱਦੀ ਤੇ ਭਾਇਆ ਹੈ।
ਜਾਂ ਤਾਂ ਮੈਨੂੰ ਤੂੰ ਮਨਾ ਕਹਿ ਮੈਨੂੰ ਸੰਤ ਪਿੰਡ ਵਾਲੀ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ ਆ ਜਿਹੜਾ 12 ਦਿਨ ਪਹਿਲਾਂ ਆਪਾਂ ਮਨਾਉਣਾ ਸੀ ਸ਼ਹੀਦੀ ਅੱਜ ਜਨਮ ਦਿਨ ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਪਾਈ ਨਾ ਮੁੜ ਕੇ ਇੱਥੇ ਆਏ ਹੀ ਨਹੀਂ। ਕੀ ਬਾਦਲ ਨੇ ਸ਼ੋਸ਼ਾ ਛੱਡਤਾ ਨਾਲ ਦੀ ਨਾਲ ਜੱਟ ਪਾਸ ਕੁਰਤੀਆਂ ਦਿੱਤੀਆਂ ਤੇ ਕਦੀ ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਕਦੀ ਮਰਗੋਲੀ ਮਰਵਾਉਂਦੇ ਬਾਬੇ ਜੀ ਸਿੰਘ ਡਿਓਰੀ। ਇਹ ਤੁਸੀਂ ਆਪ ਹੀ ਦੇਖ ਲਓ ਜੀ ਕੌਮ ਅੱਜ ਤੋਂ ਆਰਐਸਐਸ ਦਾ ਬੰਦਾ ਕਹਿੰਦੇ ਸੀ ਯਾਰ ਸਾ ਬੰਦੇ ਨਹੀਂ ਕੰਮ ਆਉਂਦੀ ਇੱਥੇ। ਹਾਂਜੀ ਮੇਰੇ ਤਾਂ ਜੋ ਕੁਝ ਮਰਜ਼ੀ ਪੁੱਛ ਲਓ ਜੀ ਪਰ ਸੰਤਾਂ ਦੀ ਸੋਚ ਭਾਰਾਂਗੇ ਅਸੀਂ ਅੱਗੇ ਲੈ ਕੇ ਜਾਵਾਂਗੇ। ਦੀਪ ਸਿੱਧੂ 100 ਤਿਆਰ ਕਰਾਂਗੇ। ਸਾਰੀ ਦੀਪ ਸਿੱਧੂ ਨੇ ਸਮਝ ਜਿਹੜੇ ਆਏ ਨੇ ਤੁਸੀਂ ਚਲੋ ਤੀਜੇ ਸਾਹ ਕੱਢ ਦਿਓ ਜੀ ਬਾਕੀ ਲਾ ਲਓ ਅੱਧੇ ਕੱਟ ਲਓ ਅੱਧੀ ਲਾ ਲਓ ਚਲੋ ਅੱਧੀ ਬਣ ਜਾਣਾ ਤੇ ਕੌਮ ਕਿੱਥੇ ਜਾਊਗੀ ਕਿੱਥੇ ਇਕੱਲੇ ਮਗਰ ਇੰਨੀ ਦੁਨੀਆ ਹੋਊਗੀ। ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਵੀ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ ਬਿਲਕੁਲ। ਦੇਖੋ ਬਾਈ ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਵੱਡਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਿੰਨੀ ਸੰਗਤ ਪਹੁੰਚੇ ਠੀਕ ਹੈ ਜੀ। ਦੇਖੋ ਨੌਜਵਾਨ ਵੱਧ ਤੋਂ ਪਹੁੰਚੇ ਰਹੀ ਸਲੈਰੀ ਹੈ ਠੀਕ ਹੈ। ਉਹ ਕਿਉਂ ਸਲੈਰੀ ਹੈ? ਉਹ ਬਣਨਾ ਚਾਹੁੰਦੇ ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ ਆਪ ਚਲੇ ਗਏ ਸੋਚ ਨਹੀਂ ਅੱਜ ਵੀ ਜਿੰਦਾ ਠੀਕ ਹੈ ਜੀ। ਜੇ ਅਸੀਂ ਪੜਾਂਗੇ ਦੇਖੀ ਮੈਂ ਕਿਤਾਬ ਲੈ ਕੇ ਆਇਆ ਠੀਕ ਹੈ। ਹੁਣ ਮੈਂ ਜਿਹੜਾ ਹਰ ਇੱਕ ਨੌਜਵਾਨ ਠੀਕ ਹੈ ਕਿਤਾਬ ਪੜ੍ਹੇ ਠੀਕ ਹੈ ਉਹਨਾਂ ਕੋਈ ਸੇਧ ਲਵੇ ਜੀ ਆਪਦੀ ਜ਼ਿੰਦਗੀ ਨੂੰ ਸੌਖਾ ਸਵਾਰੇ ਹੈ ਨਾ ਵੀ ਪੰਥ ਦੀ ਗੱਲ ਕਰੇ ਆਪਦੀ ਕੌਮੀਅਤ ਦੀ ਗੱਲ ਕਰੇ ਹੱਕ ਮੰਗੇ ਜੀ ਉਹਦਾ। ਮੈਂ ਤਾਂ ਬੇਨਤੀ ਕਰਦਾ ਨਾ ਨੌਜਵਾਨ ਭਾਈ ਨੂੰ ਠੀਕ ਹੈ ਵੀ ਵੱਧ ਤੋਂ ਵੱਧ ਬਾਈ ਸੋਚਦੇ ਪਹਿਲਾਂ ਦੇਵਾਂਗੇ ਠੀਕ ਹੈ ਡਟ ਕੇ ਖੜਾਂਗੇ ਆਪਾਂ ਆਪਣਾ ਹੱਕ ਬਣਦਾ ਜੀ। ਉਹ ਆਪਣੇ ਵਾਸਤੇ ਨੇ ਉਸ ਕਰਕੇ ਠੀਕ ਹੈ ਆਪਣਾ ਵੀ ਹੱਕ ਬਣਦਾ ਵੀ ਭਾਈ ਕੋਈ ਨਾ ਸਟੈਂਡ ਲਈ ਨਾ ਖਾਤਰ ਕੁਛ ਆਪਾਂ। ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਇਕੱਠ ਹੋਇਆ ਦੀਪ ਸਿੱਧੂ ਦੀ ਅੰਤਿਮ ਅਰਦਾਸ ਹੈ ਇਸ ਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਹੜ ਉਮੜਿਆ ਕੀ ਕਹਿਣਾ ਇਹਦੇ ਬਾਰੇ? ਦੇਖੋ ਕਿਸੇ ਸਮੇਂ ਦੀਪ ਸਿੱਧੂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਗਦਾਰ ਐਲਾਨਿਆ ਸੀ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਬਹੁਤ ਛੇਤੀ ਸੱਚ ਅਤੇ ਝੂਠ ਦਾ ਜਿਹੜਾ ਨਿਤਾਰਾ ਆ ਉਹ ਹੋ ਜਾਵੇਗਾ। ਕਾਮਰੇਡਾਂ ਦੇ ਮੂੰਹ ਦੇ ਉੱਤੇ ਜਿਹੜੀ ਚਪੇੜ ਆ ਉਹ ਵੱਜੇਗੀ। ਤੇ ਅੱਜ ਦੀਪ ਸਿੱਧੂ ਨੂੰ ਪੰਜਾਬ ਦੀ ਨੌਜਵਾਨੀ ਸਿੱਖ ਜਵਾਨੀ ਕਿੰਨਾ ਪਿਆਰ ਕਰਦੀ ਏ ਆ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ ਉਹ ਹਿੰਦ ਸਰਕਾਰ ਵੱਲੋਂ ਏਜੰਸੀਆਂ ਵੱਲੋਂ ਬੀਜੇਪੀ ਵੱਲੋਂ ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਹੈ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਜਿਸ ਤਹਿਤ ਉਹ ਵੀਰ ਸਾਡੇ ਤੋਂ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਵੀਰ ਦਾ ਜਿਹੜਾ ਸਾਨੂੰ ਘਾਟਾ ਪਿਆ ਆ ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਅਸੀਂ ਬਾਣੇ ਦੇ ਧਾਰਨੀ ਹੋਈਏ, ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਜਿਹੜਾ ਡਟ ਕੇ ਪਹਿਰਾ ਦਈਏ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਹੋਰ ਵੀਰ ਉਹ ਕੱਲੇ 3 ਬਿੱਲਾਂ ਤੱਕ ਹੀ ਆਪਣੀ ਲੜਾਈ ਰੱਖ ਰਹੇ ਸਨ, ਸੰਘਰਸ਼ ਰੱਖ ਰਹੇ ਸਨ, ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ, ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ, ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ, ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ, ਸ਼ੰਭੂ ਮੋਰਚਾ ਵੀ ਲਾਇਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਆਜ਼ਾਦੀ ਦੀ ਗੱਲ ਕੀਤੀ, ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ, ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਆ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ? ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ, ਸੋਚ ਰੱਖਦਾ ਸੀ, ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ, ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ। ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ, ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ
ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਿਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ, ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ ਜਿਹੜੀ ਹੈਗੀ ਹੈ ਸ਼ਮੂਲੀਅਤ ਹੈ। ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ, ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਜਿਹੜੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਇਕੱਲਾ ਪੰਜਾਬ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ, ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧੋ, ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ ਤੇ ਇੱਥੇ ਵੀ ਸਾਡੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰੋ ਗੱਡੀਆਂ ਆਈਆਂ ਨੇ। ਸਵੇਰੇ ਅਸੀਂ ਸੰਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਜਿਨ੍ਹਾਂ ਦੀ ਸੋਚ ਹੈ, ਜਿਹੜੀ ਕੱਟੜਵਾਦੀ ਸੋਚ ਹੈ, ਉਹ ਸਾਡੇ ਵੀ ਖਿਲਾਫ ਨੇ, ਪਰ ਕਦੀ ਇਹਨਾਂ ਦੀ ਪਰਵਾਹ ਨਹੀਂ ਕੀਤੀ। ਤੇ ਅਸੀਂ ਆਉਣ ਵਾਲੇ ਟਾਈਮ ਇੱਕ ਇਹ ਵੀ ਆਨੇ ਆ ਵੀ ਆ ਨੋਟ ਆ, ਜਿਹਨੇ ਨੋਟ ਤੇ ਸਾਡੀ ਪੰਜਾਬੀ ਭਾਸ਼ਾ ਲਿਖੀ ਹੈ ਜਿਹੜਾ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ, ਨੋਟਾਂ ਦੇ ਉੱਤੋਂ ਵੀ ਇਹਨਾਂ ਪੰਜਾਬੀ ਮਿਟਾ ਦੇਣੀ। ਦੀਪ ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਉਹਨੂੰ ਦਿੱਤਾ ਗਿਆ ਹੈ ਰੋਲ ਵੀ ਐਕਸੀਡੈਂਟ ਹੋਇਆ ਹੈ, ਤੇ ਉਹਦੇ ਤੋਂ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ ਮੇਰੇ ਕੋਲ ਡੰਪਰ ਨੇ ਜਾਂ ਜੀਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਵੱਜ ਜਾਂਦੀ ਹੈ ਸੱਟਾ ਜਾਂ ਕੋਈ ਬੰਦਾ ਹੋ ਰਿਹਾ ਹੈ, ਇਸ ਤਰ੍ਹਾਂ ਕਦੀ ਬਚੇ ਨੇ। ਉਹਦੇ ਮੱਥੇ ਦੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੋਈ ਸ਼ੈ, ਪਰ ਉਹਨੂੰ ਤੇ ਸੱਟ ਹੀ ਕੋਈ ਨਹੀਂ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ, ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਸਹਿਯੋਗ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਈ ਨਹੀਂ ਇਸ ਦੇਸ਼ ਦੇ ਵਿੱਚੋਂ, ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਹਨ, ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਕਿਸਾਨ ਸਿੱਖ ਜਿਹੜੇ ਨੇ, ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਨੌਜਵਾਨੋ, ਜਾਗੋ ਨੌਜਵਾਨੋ, ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ, ਨਹੀਂ ਤਾਂ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ? ਤੇ ਸਾਨੂੰ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਹੈ,
ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਏ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ। ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਦੋਂ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵੀ ਧਿਆਨ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ ਤੇ। ਤੁਹਾਡਾ ਕੀ ਕਹਿਣਾ ਹੈ ਕਿ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜੀ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀਗੀ। ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ, ਔਰ ਬਿਲਕੁਲ ਹੀ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆਗਾ, ਬਾਈ ਦੇ ਨਾਲ ਕੰਮ ਵੀ ਕੀਤਾਗਾ, ਰੰਗ ਪੰਜਾਬ ਫਿਲਮ ਵੀ ਕੀਤੀ ਆ ਬਾਈ ਨਾਲ, ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ। ਔਰ ਲੱਗਦੇ ਨਹੀਂ ਸੀ ਵੀ ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ। ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ, ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ, ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾਗਾ। ਔਰ ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ, ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐ ਸੀ ਵੀ ਸਾਡੇ ਨੌਜਵਾਨ ਉੱਧਰ ਹੀ ਤੁਰ ਪਏ। ਪਰ ਤੁਸੀਂ ਅੱਜ ਇੱਥੇ ਮਤਲਬ ਦੇਖ ਕੇ ਦੇਖੋ, ਇੱਕ ਆਵਾਜ਼ ਜਿਹੜੀ ਜਾਗੀ ਸੀਗੀ ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਇਹ ਵੀਰ ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ? ਕਿਉਂਕਿ ਜਦੋਂ ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ ਆ, ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਇਹ ਮਤਲਬ ਵਾਕਈ ਕੌਮ ਦਾ ਰਹਿਨੁਮਾ ਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਹੈਗਾ। ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਜਾਂਦਾ, ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ। ਜਿਹੜੀ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਹੈਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਹੈਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਹੈਗਾ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ। ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂ ਪਤੀ ਹੋ ਕੇ ਉਹ ਮਤਲਬ ਕਿ ਆ ਕੇ ਸਾਡੇ ਵਿੱਚ ਮਿਲ ਗਿਆ। ਕਿਉਂਕਿ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸ ਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ। ਉਸ ਟਾਈਮ ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗੇ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ। ਫਿਰ ਉਸ ਟਾਈਮ ਜਦੋਂ ਇਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਆ, ਮੇਰੀ ਮੌਤ ਕਰਾਈ ਜਾ ਸਕਦੀ ਆ। ਮਤਲਬ ਕਿ ਉਸ ਟਾਈਮ ਸੰਚੇਤ ਰਹਿਣ ਦੀ ਲੋੜ ਸੀਗੀ। ਉਹ ਬਹੁਤ ਹੀਰਾ ਆ ਕੌਮ ਦਾ, ਔਰ ਕੌਮ ਨੂੰ ਜਗਾ ਕੇ ਗਿਆ ਆ। ਸੰਤ ਬਾਬਾ ਜਰਨੈਲ ਸਿੰਘ ਤੋਂ ਬਾਅਦ 84 ਤੋਂ ਬਾਅਦ ਦੇ ਵਿੱਚ, ਜਦ ਕਿ ਅਸੀਂ 47 ਤੋਂ ਲੈ ਕੇ ਅਸੀਂ ਉਜੜਦੇ ਆ ਰਹੇ ਆ, ਅੱਜ ਤੱਕ ਸਾਡਾ ਭਵਿੱਖ ਦੱਸ ਦਿਓ। 47 ਤੋਂ ਬਾਅਦ ਦੇ ਵਿੱਚ 47 'ਚ ਅਸੀਂ ਮਾਰੇ ਗਏ, 65 'ਚ ਅਸੀਂ ਮਾਰੇ ਗਏ, 71 'ਚ ਅਸੀਂ ਮਾਰੇ ਗਏ, 78 'ਚ ਅਸੀਂ ਮਾਰੇ ਗਏ, 78 ਤੋਂ ਲੈ ਕੇ 93 ਤੱਕ ਅਸੀਂ ਮਾਰੇ ਗਏ। ਬਾਅਦ 'ਚ ਸਾਨੂੰ ਨਸ਼ੇ ਨਾਲ ਮਾਰਿਆ ਗਿਆ, ਬਾਅਦ 'ਚ ਸਾਨੂੰ ਸਿਆਸਤ ਨਾਲ ਮਾਰਿਆ ਗਿਆ। ਮਰਦੇ ਹੀ ਆ ਰਹੇ ਆ, ਕੋਈ ਚੱਜ ਦਾ ਕੰਮ ਤੇ ਸਾਡੇ ਨਾਲ ਹੋਇਆ ਹੀ ਨਹੀਂ। ਜਿਹੜੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਸਾਡੇ ਗੁਰੂ ਸਾਨੂੰ ਜਿਸ ਰਸਤੇ ਦੇ ਮਾਰਗ ਤੇ ਤੋਰ ਕੇ ਗਏ, ਉਹ ਦੀਪ ਸਿੱਧੂ ਮੁੜ ਉਸ ਲਈ ਤੇ ਸਾਨੂੰ ਲੈ ਕੇ ਆਇਆ। ਇਹ ਨਵੀਂ ਪੀੜ੍ਹੀ ਅੱਗੇ ਗੁਜ਼ਾਰਿਸ਼ ਆ ਕਿ ਉਹਦੀ ਸੋਚ ਨੂੰ ਪੜੋ, ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਰਾਤ ਦਿਨ ਪੜੋ। ਸੰਤ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਆ, ਉਹ ਇੱਕ ਦਿਨ ਉਹਨਾਂ ਕਹਿ ਗਿਆ ਇੱਕ ਦਿਨ ਖਾਲਿਸਤਾਨ ਬਣੇਗਾ ਔਰ ਬਣੇਗਾ ਔਰ ਬਣੇਗਾ, ਔਰ ਇਹਦੇ ਵਿੱਚ ਕੋਈ ਕਿੰਤੂ ਤੇ ਪਰੰਤੂ ਨਹੀਂ ਆ।
ਕਿਉਂਕਿ ਸਾਡੀ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਉਹ ਬਾਹਰ ਜਾ ਰਹੀ ਆ ਔਰ ਸਾਨੂੰ ਜਿਹੜਾ ਦਿਨੋਂ ਦਿਨ ਸਾਡਾ ਨੁਕਸਾਨ ਕੀਤਾ ਜਾ ਰਿਹਾ ਆ। ਨਸ਼ਾ ਇੰਨਾ ਜ਼ਿਆਦਾ ਸਾਡੇ ਪੰਜਾਬ 'ਚ ਲੈ ਕੇ ਆਏ ਨੇ ਵੀ ਨਹੀਂ ਲੈ ਕੇ ਆਏ ਆ, ਲੇਕਿਨ ਸਾਡੀਆਂ ਉਧਰੋਂ ਸਾਡੇ ਜਿਹੜੇ ਬੱਚੇ ਆ ਉਹ ਕੱਲੇ ਇੱਕ ਦੋ ਬੱਚੇ ਰਹਿ ਗਏ ਆ। ਉਹ ਬਹੁਤ ਤਰਸ ਦੀ ਗੱਲ ਆ, ਮਤਲਬ ਕਿ ਸਾਨੂੰ ਬਹੁਤ ਸੰਚੇਤ ਹੋਣ ਦੀ ਲੋੜ ਆ। ਉਹ ਦੀਪ ਸਿੱਧੂ ਦੀ ਜਿਹੜੀ ਇਹ ਅਮਰ ਰਹੇਗਾ, ਸਦਾ ਅਮਰ ਰਹੇਗਾ, ਲੇਕਿਨ ਉਹ ਬਹੁਤ ਵੱਡੀ ਸ਼ਹਾਦਤ ਦੇ ਗਿਆ ਕੌਮ ਵਾਸਤੇ, ਕੌਮ ਨੂੰ ਜਗਾ ਕੇ ਗਿਆ ਔਰ ਸਿਮਰਜੀਤ ਸਿੰਘ ਮਾਨ ਦੇ ਲੜ ਲਾ ਕੇ ਗਿਆ। ਔਰ ਅੱਜ ਦੀਆਂ 4-5 ਸਾਲ ਨਿਕਲ ਜਾਣਗੇ ਜੋ ਹੁਣ ਸਿਆਸਤ ਹੋਈ ਆ, ਅਗਲੇ ਆਉਣ ਵਾਲੇ 5 ਸਾਲਾਂ ਬਾਅਦ ਸਿਰਫ ਮਾਨ ਹੀ ਮਾਨ ਹੋਵੇਗਾ। ਮਾਨ ਸਾਹਿਬ ਦੀ ਪ੍ਰਮਾਤਮਾ ਲੰਮੀ ਉਮਰ ਕਰੇ, ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਉਹਨਾਂ ਵੀ DIG ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਨਾਲ ਪੰਜਾਬ ਦੇ ਲੋਕਾਂ ਨੂੰ ਜੋੜ ਕੇ ਗਿਆ, ਪਰ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਆ ਇਹ ਇੱਕ ਵੱਖਰਾ ਵਿਸ਼ਾ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਦੱਸੇਗਾ। ਜੁੜੇ ਰਹੋ ਇੰਡੋਜ਼ TV ਆਸਟ੍ਰੇਲੀਆ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਨੌਜਵਾਨ, ਬਜ਼ੁਰਗ, ਔਰਤਾਂ, ਮਤਲਬ ਹਰ ਇੱਕ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਾ ਉਹ ਸ਼ਖਸ ਹੈ ਜਿਹੜਾ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਹੋਇਆ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇੰਡੋਜ਼ TV ਆਸਟ੍ਰੇਲੀਆ ਤੇ। ਦੀਪ ਸਿੱਧੂ ਦੇ ਪੋਸਟਰ ਹਰ ਇੱਕ ਵਿਅਕਤੀ ਦੇ ਹੱਥ ਵਿੱਚ ਖੜੇ ਹੋਏ ਆ, ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਪੋਸਟਰ ਖੜੇ ਹੋਏ ਆ, ਨਾਅਰੇ ਲਗਾਏ ਜਾ ਰਹੇ ਆ। ਕੀ ਕਹਿਣਾ ਤੁਹਾਡਾ ਦੀਪ ਸਿੱਧੂ ਬਾਰੇ, ਕੀ ਕਹਿਣਾ? ਦੀਪ ਸਿੱਧੂ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ ਜੋ ਕਿ ਸੁੱਤੀ ਕੌਮ ਨੂੰ ਜਗਾ ਗਿਆ। ਨੌਜਵਾਨ ਉਸ ਦੇ ਭੋਗ ਉੱਤੇ ਬਹੁਤ ਹੀ ਸ਼ਰਧਾ ਪੂਰਵਕ ਨਾਲ ਆਏ ਹਨ ਤੇ ਨਮਸਤਕ ਹੋਣ ਲਈ ਉਸ ਨੂੰ ਸ਼ਰਧਾਂਜਲੀ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਦੀਪ ਸਿੱਧੂ ਖਾਲੀ ਸਿੱਧੂ ਜਿੰਦਾਬਾਦ। ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨੌਜਵਾਨ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ, ਜੋ ਖਾਲਸਾ ਪੰਥ ਦੇ ਜੋ ਨਿਸ਼ਾਨ ਨੇ, ਨਿਸ਼ਾਨ ਸਾਹਿਬ ਆ, ਉਹ ਸੰਗਤਾਂ ਦੇ ਹੱਥ ਵਿੱਚ ਫੜੇ ਹੋਏ ਨੇ। ਖਾਲਿਸਤਾਨ ਜ਼ਰੂਰੀ ਆ। ਵਾਈਟ ਬੈਲੈਂਸ ਘੱਟ ਕਰ, ਹੋਰ ਘੱਟ। ਫਤਿਹਗੜ੍ਹ ਸਾਹਿਬ ਮੌਜੂਦ ਆ, ਜਿੱਥੇ ਕਿ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੂੰ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ ਤੇ ਇੱਥੇ ਸੰਗਤ ਹੈ ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ, ਬਜ਼ੁਰਗ, ਔਰਤਾਂ ਪਹੁੰਚੀਆਂ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ, ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ। ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲ ਰਹੀਆਂ ਹਰ ਪਾਸੇ ਹੀ ਸਮਰਥਨ ਉਹਨੂੰ ਮਿਲ ਰਿਹਾ, ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ, ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ ਚੋਂ। ਤਾਂ ਉਹ ਸਾਰੇ ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ ਚੋਂ ਕੋਨੇ ਚੋਂ ਆ ਰਹੇ ਆ, ਵੱਡੇ ਵੱਡੇ ਕਾਫਲੇ ਆਪਾਂ ਦੇਖਦੇ ਆ। ਬਹੁਤ ਭਾਰੀ ਮਤਲਬ ਕਿ ਇਕੱਠ ਹੈ। ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ, ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ, ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਕਿਤੇ ਉਹਦੇ ਸ਼ਬਦਾਂ ਤੇ ਉਹਦੇ ਫਲਸਫੇ ਤੇ ਸ਼ੰਕਾ ਜਿਹੜੀ ਜ਼ਾਹਰ ਕੀਤੀ ਜਾਂਦੀ ਸੀ। ਕਿਤੇ ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ ਗਏ, ਕਦੇ ਉਹਨੂੰ RSS ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ?
ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ। ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ ਤੇ ਸ਼ੱਕ ਕੀਤੇ ਜਾਂਦੇ ਆ ਵੀ ਇਹ ਕੁਛ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ, ਕਿਸਾਨ ਮੂਵਮੈਂਟ, ਹਾਂਜੀ, ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ, ਕਿਉਂਕਿ ਜਿਹੜੀਆਂ ਸਥਾਪਤਾਂ ਸੀ, ਸਟੇਜਾਂ ਤੇ ਕਾਬਜ ਸੀਗੀਆਂ, ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਇਹ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜੀ ਜਿਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਮਤਲਬ ਕਿ ਨੰਗਿਆ ਚਿੱਟੇ ਰੂਪ 'ਚ ਜ਼ਾਹਰ ਸੀ, ਉਹ ਕਦੇ ਉਹਨੇ ਗੱਲ ਲੁਕੋਈ ਨਹੀਂ ਸੀ। ਉਹ ਸਭ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਉਹ ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ, ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ। ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। ਤਾਂ ਜਦੋਂ ਇੱਕ ਵਾਰੀ ਬਦਨਾਮ ਜਿਉਂਦਾ ਹੁੰਦਾ ਬੰਦਾ, ਲੋਕਾਂ 'ਚ ਫਿਰ ਕੁਛ ਤਬਕੇ 'ਚ ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ 'ਚੋਂ। ਤਾਂ ਇਹ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ? ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ, ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਹੈ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ 'ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ, ਜਿਹਦੇ 'ਚ ਇੱਕ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ 'ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲੇ ਨੂੰ ਲੱਗਿਆ ਹੈ ਨਾ। ਉਹਦੇ ਚਾਹੁਣ ਵਾਲੇ ਕੌਣ ਸੀ? ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ, ਇਹਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ, ਹੈ ਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਵੀ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ ਨਾ। ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ ਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਜਿਹੜੀ ਮਤਲਬ ਜਿਹੜਾ ਸੰਘੀ ਢਾਂਚਾ ਹੈ ਉਹ ਮਤਲਬ ਮਜ਼ਬੂਤ ਹੋਵੇ, ਹੈ ਨਾ। ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ। ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ, ਜਿਵੇਂ ਮਤਲਬ ਆਪਾਂ ਹੁਣ ਵਾਲੇ ਸੰਦਰਭ ਵਿੱਚ ਵੀ ਗੱਲ ਕਰੀਏ ਜੀ, ਤਾਂ ਇਹ ਸੀਗਾ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ, ਇਹ ਸਟੇਟ ਸੂਚੀ ਦਾ ਵਿਸ਼ਾ ਹੈ। ਬਿਲਕੁਲ, ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ ਜੀ ਜੀ ਜੀ। ਪਰ ਸੈਂਟਰ ਨੇ ਧੱਕੇ ਨਾਲ ਇਹਦੇ ਤੇ ਕਾਨੂੰਨ ਬਣਾਇਆ ਜੀ, ਸੰਵਿਧਾਨਕ ਉਲੰਘਣਾ ਕੀਤੀ ਜੀ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ ਨਾ। ਤਾਂ ਇਹ ਵੀ ਗੱਲ ਉੱਪਰ ਕੀ ਆ ਗਈ ਵੀ ਯਾਰ ਵੀ ਜਿਹੜਾ ਮੰਡੀਕਰਨ ਹੈ, ਇਹ ਵੀ ਜਿਹੜਾ ਮੰਡੀਕਰਨ ਹੈ ਟ੍ਰੇਡ 'ਚ ਨਹੀਂ ਆਉਂਦਾ, ਤੇ ਜਿਹੜਾ ਮੰਡੀਕਰਨ ਹੈ ਇਹ ਵੀ ਸਟੇਟ ਦੀ ਸੂਚੀ 'ਚ ਆਉਂਦਾ। ਤਾਂ ਜਦੋਂ ਇਹ ਗੱਲ ਸਿੱਧੀ ਆ ਗਈ ਕਿ ਯਾਰ ਜਿਹੜੇ ਸਾਡੇ ਕੋਲੇ ਮਾੜੇ ਮੋਟੇ ਹੱਕ ਹਕੂਕ ਸਟੇਟਾਂ ਕੋਲੇ ਹੈਗੇ ਵੀ ਹੈ, ਉਹਨਾਂ ਨੂੰ ਵੀ ਉਹ ਜਿਹੜੀ ਕੇਂਦਰੀਕਰਨ ਦੀ ਪਾਲਿਸੀ ਦੇ ਨਾਲ ਸੈਂਟਰ ਸਟੇਟ ਹੈ, ਸੈਂਟਰ ਸਟੇਟਾਂ ਦੇ ਹੱਕ ਖੋ ਰਹੀ ਹੈ। ਤੇ ਜਦੋਂ ਇਹ ਸਟੇਟਾਂ ਜਿਹੜੀਆਂ ਬਣੀਆਂ ਨੇ ਜਿਹੜੀਆਂ, ਹੈ ਨਾ, ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ। ਤਾਂ ਇਹ ਸਾਰੀਆਂ ਸਟੇਟਾਂ ਇੱਕ ਪਾਸੇ ਤਾਂ ਭਾਸ਼ਾਈ ਪਛਾਣ ਨਾਲ ਜੁੜੀਆਂ ਹੋਈਆਂ, ਦੂਜੀਆਂ ਨਾਲ ਕੌਮੀ ਪਛਾਣਾਂ ਨਾਲ ਵੀ ਜੁੜੀਆਂ ਹੋਈਆਂ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਸਾਰੀ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ। ਮਤਲਬ ਗੱਲ ਅਸਲ 'ਚ ਸਵਾਲ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ, ਜਿਹਨੂੰ ਐਡਰੈਸ ਕਰ ਰਿਹਾ ਸੀ, ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ ਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ, ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ, ਹੈ ਨਾ। ਤਾਂ ਉਹ ਸਾਰੀਆਂ ਗੱਲਾਂ ਬਾਤਾਂ, ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ, ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ? ਉਹ ਕੌਣ ਹੈ? ਦੇਖੋ, ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ,
ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ, ਇੱਕ ਆਪਣਾ ਉਹਦੇ ਚੋਂ ਪੰਥ ਅਕਾਲ ਪੁਰਖ ਦੇ ਉੱਤੇ ਅਟੱਲ ਵਿਸ਼ਵਾਸ ਰੱਖਦਾ ਹੈ। ਠੀਕ ਹੈ, ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ ਹੈ ਨਾ ਚੱਲ ਰਿਹਾ ਨਾ, ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁਝ ਗਿਆ ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਦੇ ਵਿੱਚੋਂ ਮੰਨ ਲਈਏ ਆਪਾਂ ਹੈ ਨਾ, ਤਾਂ ਜਿਹੜਾ ਦੀਪ ਬੁਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਹੈ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ ਹੈ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚਦੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ, ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ। ਹਾਂਜੀ ਹਾਂ, ਉਹ ਤਾਂ ਹੈ। ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ। ਜਿੱਦਾਂ ਦੀਪ ਬਾਈ ਨੇ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ ਕੈਮਰਾ ਅੱਗੇ ਬੋਲਦਾ ਰਿਹਾ, ਇੱਕ ਸਾਡੇ ਲਈ ਇੱਕ ਆਈਕਨ ਬਣਿਆ ਸੀ ਯੂਥ ਲਈ। ਤੇ ਹੁਣ ਅੱਜ ਉਹਦੀ ਅੰਤਿਮ ਅਰਦਾਸ ਤੇ ਪਹੁੰਚੇ ਹਾਂ, ਤਾਂ ਸਾਰੇ ਮੇਰੇ ਜਿੰਨੇ ਨੌਜਵਾਨ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਉਹਦੀ ਸ਼ਹਾਦਤ ਦਾ ਮੁੱਲ ਪਾਇਆਗਾ, ਇਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ ਆਪਾਂ। ਸਾਰਾ ਕੁਝ ਆਪਣੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ, ਤੁਸੀਂ ਦੱਸੋ। ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਨੇ ਬਣਾਇਆ ਨਹੀਂ ਸੀ, ਕਿਸੇ ਕੌਮ ਦਾ ਲੀਡਰ ਜਾਂ ਕੋਈ ਦੰਦ 20 ਸਾਲ ਦਾ ਮੁਖੀ। ਅਜੇ ਤੱਕ ਕਹਿੰਦਾ ਅੱਜ ਦੰਦ ਟਕਸਾਲਾ ਖੁਦ ਮੁਖੀ ਹੈ। ਧੂਮਾ ਜੱਜ ਮਰ ਜਾਂਦਾ ਹੈ ਤਾਂ ਕੌਮ ਕਹੂਗੀ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ। ਜੇ ਅੱਜ ਉਹ ਧੂਮਾ ਮਰ ਜਾਂਦਾ, ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ ਉਹਨਾਂ ਮਗਰੋਂ ਲੈ। ਹਾਂਜੀ, ਕੀ ਇਤਰਾਜ਼ ਆ ਤੁਹਾਨੂੰ? ਕਿਤੇ ਦੀ ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਉਹਨਾਂ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿੱਥੇ ਖੜੀ ਹੈ ਜਾ ਕੇ। ਹਾਂਜੀ, ਅਸੀਂ ਤਾਂ ਕਹਿੰਦੇ ਆ ਵੀ ਸੰਤਾਂ ਦੀ ਸੋਚ ਦਾ ਪਹਿਲਾਂ ਕਹਿੰਦਾ ਲੋਕਾਂ ਨੂੰ ਪਤਾ ਨਹੀਂ ਸੀ। ਹਾਂਜੀ, ਹੁਣ ਜਿਹੜੀਆਂ ਸਾਡੇ ਚੀਜ਼ਾਂ ਦੇ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਅਖਬਾਰ ਨਹੀਂ ਸੱਚ ਦੱਸਦੇ, ਟੀਵੀ ਨਹੀਂ ਸੱਚ ਦੱਸਦੇ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੌਮ ਜਗਾਤੀ। ਅੱਗੇ ਹੁਣ ਆ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ 10 ਸਾਲਾਂ 'ਚ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਈ ਜੀ ਇੱਥੇ ਝੂਠ ਵੀ ਬਹੁਤ ਹੈ, ਤੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕਾਂ ਨੂੰ ਉਲਝਾਉਣ ਵਾਸਤੇ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਉਲਝਾ, ਮੈਂ ਆਪਦੇ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ। ਨਹੀਂ, ਬਿਲਕੁਲ ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ। ਹਾਂਜੀ, ਉਲਝਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਸ਼ੁਰੂ ਆਪਣਾ, ਜਦੋਂ ਆਪਣਾ ਇਹਨੂੰ ਸੱਦਿਆ, ਜਦੋਂ ਗੱਦੀ ਤੇ ਭਾਇਆ ਹੈ, ਕਹਿੰਦਾ ਮੈਨੂੰ ਸੰਤ ਤੂੰ ਮਨਾ ਕਹਿ, ਉਹਨੂੰ ਸੰਤ ਭਿੰਡਰਾਂ ਵਾਲੀ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ, ਆ ਜਿਹੜਾ 12 ਦਿਨ ਪਹਿਲਾਂ ਆਪਾਂ ਮਨਾਉਣਾ ਸੀ ਸ਼ਹੀਦੀ ਅੱਜ ਜਨਮ ਦਿਨ ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਪਾਈ, ਨਾ ਮੁੜ ਕੇ ਇੱਥੇ ਆਏ ਹੀ ਨਹੀਂ। ਕੀ ਬਾਦਲ ਨੇ ਸੋਚਾ ਛੱਡਤਾ ਨਾਲ ਦੀ ਨਾਲ, ਜੱਟ ਪਾਸ ਕੁਰਤੀਆਂ ਦਿੱਤੀਆਂ, ਤੇ ਕਦੀ ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਕਦੀ ਮਰਗੋਲੀ ਮਰਵਾਉਂਦੇ। ਬਾਬੇ ਦੀ ਸਿੱਖ ਸਾਡੇ ਹੋਰੀ, ਇਹ ਤੁਸੀਂ ਆਪ ਹੀ ਦੇਖ ਲਓ ਜੀ। ਕੌਮ ਅੱਜ ਤੋਂ ਆਰਐਸ ਦਾ ਬੰਦਾ ਕਹਿੰਦੇ ਸੀ ਯਾਰ ਦਾ ਪਤਾ ਨਹੀਂ ਕੰਮ ਆਉਂਦੀ ਇੱਥੇ। ਹਾਂਜੀ, ਮੇਰੇ ਤਾਂ ਜੋ ਕੁਝ ਮਰਜ਼ੀ ਪੁੱਛ ਲਓ ਜੀ, ਪਰ ਸੰਤਾਂ ਦੀ ਸੋਚ ਭਾਰਾਂਗੇ ਅਸੀਂ, ਅੱਗੇ ਲੈ ਕੇ ਜਾਵਾਂਗੇ। ਅਸੀਂ ਦੀਪ ਸਿੱਧੂ 100 ਤਿਆਰ ਕਰਾਂਗੇ। ਸਾਰੀ ਦੀਪ ਸਿੱਧੂ ਨੇ ਸਮਝ ਜਿਹੜੇ ਆਏ ਨੇ, ਤੁਸੀਂ ਚਲੋ ਤੀਜੇ ਸਾਹ ਕੱਟ ਦਿਓ ਜੀ, ਬਾਕੀ ਲਾ ਲਓ, ਅੱਧੇ ਕੱਟ ਲਓ, ਅੱਧੀ ਲਾ ਲਓ, ਚਲੋ ਅੱਧੀ ਬਣ ਜਾਣਾ, ਤੇ ਕੌਮ ਕਿੱਥੇ ਜਾਊਗੀ? ਕਿੱਥੇ ਇਕੱਲੇ ਮਗਰ ਇੰਨੀ ਦੁਨੀਆ ਹੋਊਗੀ? ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਵੀ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ, ਬਿਲਕੁਲ। ਦੇਖੋ ਬਾਈ, ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਵੱਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਿੰਨੀ ਸੰਗਤ ਪਹੁੰਚੇ, ਠੀਕ ਹੈ ਜੀ। ਦੇਖੋ ਨੌਜਵਾਨ ਵੱਧ ਤੋਂ ਪਹੁੰਚੇ ਰਹੀ, ਸਲੈਰੀ ਹੈ, ਠੀਕ ਹੈ। ਉਹ ਕਿਉਂ ਸਲੈਰੀ ਹੈ? ਉਹ ਬਣਨਾ ਚਾਹੁੰਦੇ, ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ, ਆਪ ਚਲੇ ਗਏ, ਸੋਚ ਨਹੀਂ ਅੱਜ ਵੀ ਜਿੰਦਾ, ਠੀਕ ਹੈ ਜੀ। ਜੇ ਅਸੀਂ ਪੜਾਂਗੇ, ਦੇਖੀ ਮੈਂ ਕਿਤਾਬ ਲੈ ਕੇ ਆਇਆ, ਠੀਕ ਹੈ। ਹੁਣ ਮੈਂ ਜਿਹੜਾ ਹਰ ਇੱਕ ਨੌਜਵਾਨ, ਠੀਕ ਹੈ, ਕਿਤਾਬ ਪੜ੍ਹੇ, ਠੀਕ ਹੈ, ਉਹਨਾਂ ਕੋਈ ਸੇਧ ਲਵੇ ਜੀ। ਆਪਦੀ ਜ਼ਿੰਦਗੀ ਨੂੰ ਸੌਖਾ ਸਵਾਰੇ, ਹੈ ਨਾ, ਵੀ ਪੰਥ ਦੀ ਗੱਲ ਕਰੇ, ਆਪਦੀ ਕੌਮੀਅਤ ਦੀ ਗੱਲ ਕਰੇ, ਹੱਕ ਮੰਗੇ ਜੀ ਉਹਦਾ। ਮੈਂ ਤਾਂ ਬੇਨਤੀ ਕਰਦਾ ਨੌਜਵਾਨ ਭਾਈ ਨੂੰ, ਠੀਕ ਹੈ, ਵੀ ਵੱਧ ਤੋਂ ਵੱਧ ਬਾਈ ਸੋਚਦੇ ਪਹਿਲਾਂ ਦੇਵਾਂਗੇ, ਠੀਕ ਹੈ, ਡਟ ਕੇ ਖੜਾਂਗੇ ਆਪਾਂ। ਆਪਣਾ ਹੱਕ ਬਣਦਾ ਜੀ, ਉਹ ਆਪਣੇ ਵਾਸਤੇ ਨੇ ਉਸ ਕਰਕੇ, ਠੀਕ ਹੈ। ਆਪਣਾ ਵੀ ਹੱਕ ਬਣਦਾ ਵੀ ਭਾਈ ਕੋਈ ਨਾ ਸਟੈਂਡ ਲਈ ਨਾ ਖਾਤਰ ਕੁਛ ਆਪਾਂ। ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਇਕੱਠ ਹੋਇਆ, ਦੀਪ ਸਿੱਧੂ ਦੀ ਅੰਤਿਮ ਅਰਦਾਸ ਹੈ, ਇਸ ਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਹੜ ਉਮੜਿਆ, ਕੀ ਕਹਿਣਾ ਇਹਦੇ ਬਾਰੇ? ਦੇਖੋ, ਕਿਸੇ ਸਮੇਂ ਦੀਪ ਸਿੱਧੂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਗਦਾਰ ਐਲਾਨਿਆ ਸੀ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਬਹੁਤ ਛੇਤੀ ਸੱਚ ਅਤੇ ਝੂਠ ਦਾ ਜਿਹੜਾ ਨਿਤਾਰਾ ਆ ਉਹ ਹੋ ਜਾਵੇਗਾ। ਕਾਮਰੇਡਾਂ ਦੇ ਮੂੰਹ ਦੇ ਉੱਤੇ ਜਿਹੜੀ ਚਪੇੜ ਆ ਉਹ ਵੱਜੇਗੀ।
ਤੇ ਅੱਜ ਦੀਪ ਸਿੱਧੂ ਨੂੰ ਪੰਜਾਬ ਦੀ ਨੌਜਵਾਨੀ ਸਿੱਖ ਜਵਾਨੀ ਕਿੰਨਾ ਪਿਆਰ ਕਰਦੀ ਏ ਆ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ ਉਹ ਹਿੰਦ ਸਰਕਾਰ ਵੱਲੋਂ, ਏਜੰਸੀਆਂ ਵੱਲੋਂ, ਬੀਜੇਪੀ ਵੱਲੋਂ, ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਆ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਜਿਸ ਤਹਿਤ ਉਹ ਵੀਰ ਸਾਡੇ ਤੋਂ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਵੀਰ ਦਾ ਜਿਹੜਾ ਸਾਨੂੰ ਘਾਟਾ ਪਿਆ ਆ ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਅਸੀਂ ਬਾਣੇ ਦੇ ਧਾਰਨੀ ਹੋਈਏ, ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਜਿਹੜਾ ਡਟ ਕੇ ਪਹਿਰਾ ਦਈਏ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਹੋਰ ਵੀਰ ਉਹ ਕੱਲੇ 3 ਬਿੱਲਾਂ ਤੱਕ ਹੀ ਆਪਣੀ ਲੜਾਈ ਰੱਖ ਰਹੇ ਸਨ, ਸੰਘਰਸ਼ ਰੱਖ ਰਹੇ ਸਨ, ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ, ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ, ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ, ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ, ਸ਼ੰਭੂ ਮੋਰਚਾ ਵੀ ਲਾਇਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਆਜ਼ਾਦੀ ਦੀ ਗੱਲ ਕੀਤੀ, ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ, ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਹੈ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ? ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ, ਸੋਚ ਰੱਖਦਾ ਸੀ, ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ, ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ। ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ, ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ, ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਿਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ
ਜਿਹੜੀ ਹੈਗੀ ਹੈ ਮੁੱਲੇ ਤਾਂ ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ। ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਜਿਹੜੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਇਕੱਲਾ ਪੰਜਾਬ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ, ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧੋ, ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ ਤੇ ਇੱਥੇ ਵੀ ਸਾਡੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰੋ ਗੱਡੀਆਂ ਆਈਆਂ ਨੇ। ਸਵੇਰੇ ਅਸੀਂ ਸਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਇਹਨਾਂ ਦੀ ਸੋਚ ਹੈ, ਜਿਹੜੀ ਕੱਟੜਵਾਦੀ ਸੋਚ ਹੈ, ਉਹ ਵੀ ਕਾਬਲੇ ਇਹਨਾਂ ਦੀ। ਤੇ ਅਸੀਂ ਆਉਣ ਵਾਲੇ ਟਾਈਮ ਇਹ ਆਨੇ ਆ ਨੋਟ ਆ ਜਿੰਨੇ ਨੋਟ ਤੇ ਸਾਡੇ ਲਿਖੀ ਆ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ। ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਉਹਨੂੰ ਦਿੱਤਾ ਗਿਆ ਹੈ ਰੋਲ ਵੀ ਐਕਸੀਡੈਂਟ ਹੋਇਆ ਹੈ, ਤੇ ਉਹਦੇ ਤੇ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ ਮੇਰੇ ਕੋਲ ਡੰਪਰ ਨੇ ਜਾਂ ਜੀਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਵੱਜ ਜਾਂਦੀ ਹੈ ਸੱਟਾ ਜਾਂ ਕੋਈ ਬੰਦਾ ਹੋ ਰਿਹਾ ਹੈ, ਇਸ ਤਰ੍ਹਾਂ ਕਦੀ ਬਚੇ ਨੇ। ਉਹਦੇ ਮੱਥੇ ਦੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੋਈ ਸ਼ੈ, ਪਰ ਉਹਨੂੰ ਤੇ ਸੱਟ ਹੀ ਕੋਈ ਨਹੀਂ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ, ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਇਸ ਜ਼ੋਰ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਈ ਨਹੀਂ ਇਸ ਦੇਸ਼ ਦੇ ਵਿੱਚੋਂ। ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਨੇ ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਨੌਜਵਾਨੋ, ਜਾਗੋ ਨੌਜਵਾਨੋ, ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ, ਨਹੀਂ ਤਾਂ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ? ਤੇ ਸਾਨੂੰ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਹੈ, ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਹੈ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ। ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਧਰ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵਿਚਾਰ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ, ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ, ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ। ਤੇ ਤੁਹਾਡਾ ਕੀ ਕਹਿਣਾ ਹੈ ਕਿ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀਗੀ, ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ। ਔਰ ਬਿਲਕੁਲ ਨਹੀਂ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆ, ਬਾਈ ਦੇ ਨਾਲ ਕੰਮ ਵੀ ਕੀਤਾ, ਰੰਗ ਪੰਜਾਬ ਫਿਲਮ ਵੀ ਕੀਤਾ, ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ। ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ? ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ, ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ, ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾ ਗਾ। ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ, ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐ ਸੀ ਵੀ ਸਾਡੇ ਨੌਜਵਾਨ ਉੱਧਰ ਹੀ ਤੁਰ ਪਏ, ਪਰ ਤੁਸੀਂ ਅੱਜ ਇੱਥੇ ਮਤਲਬ ਦੇਖ ਕੇ ਦੇਖੋ, ਇੱਕ ਆਵਾਜ਼ ਜਿਹੜੀ ਜਾਗੀ ਸੀਗੀ, ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਨਹੀਂ ਵੀਰ, ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ? ਕਿਉਂਕਿ ਜਦੋਂ
ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ ਆ। ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਕੌਮ ਦਾ ਰਹਿਨੁਮਾ ਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਗਾ, ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਗਿਆ। ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ। ਜਿਹੜੀ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਗਾ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ ਗਾ। ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ਾ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂਪਤੀ ਹੋ ਕੇ ਉਹ ਮਤਲਬ ਕਿ ਆ ਕੇ ਸਾਡੇ ਵਿੱਚ ਮਿਲ ਗਿਆ, ਕਿਉਂਕਿ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ। ਉਸ ਟਾਈਮ ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗ ਗਏ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ। ਫਿਰ ਉਸ ਟਾਈਮ ਜਦੋਂ ਉਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਆ, ਮੇਰੀ ਮੌਤ ਕਰਾਈ ਜਾ ਸਕਦੀ ਆ। ਮਤਲਬ ਕਿ ਉਸ ਟਾਈਮ ਸੰਚੇਤ ਰਹਿਣ ਦੀ ਲੋੜ ਸੀਗੀ। ਉਹ ਬਹੁਤ ਹੀਰਾ ਆ ਕੌਮ ਦਾ, ਔਰ ਕੌਮ ਨੂੰ ਜਗਾ ਕੇ ਗਿਆ। ਸੰਤ ਬਾਬਾ ਜਰਨੈਲ ਸਿੰਘ ਤੋਂ ਬਾਅਦ 84 ਤੋਂ ਬਾਅਦ ਦੇ ਵਿੱਚ, ਜਦ ਕਿ ਅਸੀਂ 47 ਤੋਂ ਲੈ ਕੇ ਅਸੀਂ ਉੱਜੜਦੇ ਆ ਰਹੇ ਹਾਂ, ਅੱਜ ਤੱਕ ਸਾਡਾ ਭਵਿੱਖ ਦੱਸ ਦਿਓ। 47 ਤੋਂ ਬਾਅਦ ਦੇ ਵਿੱਚ 47 'ਚ ਅਸੀਂ ਮਾਰੇ ਗਏ, 65 'ਚ ਅਸੀਂ ਮਾਰੇ ਗਏ, 71 'ਚ ਅਸੀਂ ਮਾਰੇ ਗਏ, 78 'ਚ ਅਸੀਂ ਮਾਰੇ ਗਏ, 78 ਤੋਂ ਲੈ ਕੇ 93 ਤੱਕ ਅਸੀਂ ਮਾਰੇ ਗਏ। ਬਾਅਦ 'ਚ ਸਾਨੂੰ ਨਸ਼ੇ ਨਾਲ ਮਾਰਿਆ ਗਿਆ, ਬਾਅਦ 'ਚ ਸਾਨੂੰ ਸਿਆਸਤ ਨਾਲ ਮਾਰਿਆ ਗਿਆ। ਮਰਦੇ ਹੀ ਆ ਰਹੇ ਆ, ਕੋਈ ਚੱਜ ਦਾ ਕੰਮ ਤੇ ਸਾਡੇ ਨਾਲ ਹੋਇਆ ਹੀ ਨਹੀਂ। ਜਿਹੜੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਸਾਡੇ ਗੁਰੂ ਸਾਨੂੰ ਜਿਸ ਰਸਤੇ ਦੇ ਮਾਰਗ ਤੇ ਤੋਰ ਕੇ ਗਏ, ਉਹ ਦੀਪ ਸਿੱਧੂ ਮੁੜ ਹਲੀ ਤੇ ਸਾਨੂੰ ਲੈ ਕੇ ਆਇਆ। ਇਹ ਨਵੀਂ ਪੀੜ੍ਹੀ ਅੱਗੇ ਗੁਜ਼ਾਰਿਸ਼ ਆ ਕਿ ਉਹਦੀ ਸੋਚ ਨੂੰ ਪੜੋ, ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਰਾਤ ਦਿਨ ਪੜੋ। ਸੰਤ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਆ, ਉਹ ਇੱਕ ਦਿਨ ਉਹਨਾਂ ਕਹਿ ਗਿਆ ਇੱਕ ਦਿਨ ਖਾਲਿਸਤਾਨ ਬਣੇਗਾ ਔਰ ਬਣੇਗਾ ਔਰ ਬਣੇਗਾ, ਔਰ ਇਹਦੇ ਵਿੱਚ ਕੋਈ ਕਿੰਤੂ ਤੇ ਪਰੰਤੂ ਨਹੀਂ ਆ, ਕਿਉਂਕਿ ਸਾਡੀ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਉਹ ਬਾਹਰ ਜਾ ਰਹੀ ਆ, ਔਰ ਸਾਨੂੰ ਜਿਹੜਾ ਦਿਨੋਂ ਦਿਨ ਸਾਡਾ ਨੁਕਸਾਨ ਕੀਤਾ ਜਾ ਰਿਹਾ ਆ। ਨਸ਼ਾ ਇੰਨਾ ਜ਼ਿਆਦਾ ਸਾਡੇ ਪੰਜਾਬ 'ਚ ਲੈ ਕੇ ਆਏ ਨੇ ਵੀ ਨਹੀਂ ਲੈ ਕੇ ਆਏ ਆ, ਲੇਕਿਨ ਸਾਡੀਆਂ ਉਧਰੋਂ ਸਾਡੇ ਜਿਹੜੇ ਬੱਚੇ ਆ ਉਹ ਕੱਲੇ ਇੱਕ ਦੋ ਬੱਚੇ ਰਹਿ ਗਏ ਆ। ਉਹ ਬਹੁਤ ਤਰਸ ਦੀ ਗੱਲ ਆ, ਮਤਲਬ ਕਿ ਸਾਨੂੰ ਬਹੁਤ ਸੰਚੇਤ ਹੋਣ ਦੀ ਲੋੜ ਆ। ਉਹ ਦੀਪ ਸਿੱਧੂ ਦੀ ਜਿਹੜੀ ਇਹ ਅਮਰ ਰਹੇਗਾ, ਸਦਾ ਅਮਰ ਰਹੇਗਾ, ਲੇਕਿਨ ਉਹ ਬਹੁਤ ਵੱਡੀ ਸ਼ਹਾਦਤ ਦੇ ਗਿਆ ਕੌਮ ਵਾਸਤੇ, ਕੌਮ ਨੂੰ ਜਗਾ ਕੇ ਗਿਆ, ਔਰ ਸਿਮਰਜੀਤ ਸਿੰਘ ਮਾਨ ਦੇ ਲੜ ਲਾ ਕੇ ਗਿਆ। ਔਰ ਅੱਜ ਦੀਆਂ 4-5 ਸਾਲ ਨਿਕਲ ਜਾਣਗੇ ਜੋ ਹੁਣ ਸਿਆਸਤ ਹੋਈ ਆ, ਅਗਲੇ ਆਉਣ ਵਾਲੇ 5 ਸਾਲਾਂ ਬਾਅਦ ਸਿਰਫ ਮਾਨ ਹੀ ਮਾਨ ਹੋਵੇਗਾ। ਮਾਨ ਸਾਹਿਬ ਦੀ ਪਰਮਾਤਮਾ ਲੰਮੀ ਉਮਰ ਕਰੇ, ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਉਹਨਾਂ ਵੀ DIG ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਨਾਲ ਪੰਜਾਬ ਦੇ ਲੋਕਾਂ ਨੂੰ ਜੋੜ ਕੇ ਗਿਆ, ਪਰ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਆ, ਇਹ ਇੱਕ ਵੱਖਰਾ ਵਿਸ਼ਾ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਦੱਸੇਗਾ। ਜੁੜੇ ਰਹੋ ਇੰਡੋਜ਼ TV ਆਸਟ੍ਰੇਲੀਆ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਨੌਜਵਾਨ, ਬਜ਼ੁਰਗ, ਔਰਤਾਂ, ਮਤਲਬ ਹਰ ਇੱਕ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਾ ਉਹ ਸ਼ਖਸ ਹੈ ਜਿਹੜਾ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਹੋਇਆ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇੰਡੋਜ਼ TV ਆਸਟ੍ਰੇਲੀਆ ਤੇ।
ਪੋਸਟਰ ਹਰ ਇੱਕ ਵਿਅਕਤੀ ਦੇ ਹੱਥ ਵਿੱਚ ਖੜੇ ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਪੋਸਟਰ ਖੜੇ ਹੋਏ ਆ, ਨਾਅਰੇ ਲਗਾਏ ਜਾ ਰਹੇ ਆ। ਕੀ ਕਹਿਣਾ ਤੁਹਾਡਾ ਦੀਪ ਸਿੱਧੂ ਬਾਰੇ, ਕੀ ਕਹਿਣਾ? ਦੀਪ ਸਿੱਧੂ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ ਜੋ ਕਿ ਸੁੱਤੀ ਕੌਮ ਨੂੰ ਜਗਾ ਗਿਆ, ਜਿਸਦੇ ਭੋਗ ਉੱਤੇ ਬਹੁਤ ਹੀ ਸ਼ਰਧਾ ਪੂਰਵਕ ਨਾਲ ਆਏ ਹਨ ਤੇ ਨਮਸਤਕ ਹੋਣ ਲਈ ਉਸ ਨੂੰ ਸ਼ਰਧਾਂਜਲੀ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਦੀਪ ਸਿੱਧੂ ਖਾਲੀ ਸਿੱਧੂ ਦੀਪ ਨੂੰ ਸ਼ਰਧਾਂਜਲੀ ਦੇਣ ਵਾਸਤੇ ਨੌਜਵਾਨ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ, ਜੋ ਖਾਲਸਾ ਪੰਥ ਦੇ ਜੋ ਨਿਸ਼ਾਨ ਨੇ, ਨਿਸ਼ਾਨ ਸਾਹਿਬ ਆ, ਉਹ ਸੰਗਤਾਂ ਦੇ ਹੱਥ ਵਿੱਚ ਫੜੇ ਹੋਏ ਨੇ। ਵਾਈਟ ਬੈਲੈਂਸ ਘੱਟ ਕਰ, ਹੋਰ ਫਤਿਹਗੜ੍ਹ ਸਾਹਿਬ ਮੌਜੂਦ ਆ, ਜਿੱਥੇ ਕਿ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੂੰ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ ਤੇ ਇੱਥੇ ਸੰਗਤ ਹੈ, ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ, ਬਜ਼ੁਰਗ, ਔਰਤਾਂ ਪਹੁੰਚੇ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ, ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ। ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲ ਰਹੀਆਂ ਹਰ ਪਾਸੇ ਹੀ ਸਮਰਥਨ ਉਹਨੂੰ ਮਿਲ ਰਿਹਾ, ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ, ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ ਚੋਂ। ਤੋ ਉਹ ਸਾਰੇ ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ ਚੋਂ ਕੋਨੇ-ਕੋਨੇ ਚੋਂ ਆ ਰਹੇ ਆ, ਵੱਡੇ ਕਾਫਲੇ ਆਪਾਂ ਦੇਖ ਰਹੇ ਆ। ਬਹੁਤ ਭਾਰੀ ਮਤਲਬ ਕਿ ਇਕੱਠ ਹੈ, ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ, ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ, ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਕਿਤੇ ਉਹਦੇ ਸ਼ਬਦਾਂ ਤੇ ਉਹਦੇ ਫਲਸਫੇ ਤੇ ਸ਼ੰਕਾ ਜਿਹੜੀ ਜ਼ਾਹਰ ਕੀਤੀ ਜਾਂਦੀ ਸੀ। ਕਿਤੇ ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ ਗਏ, ਕਦੇ ਉਹਨੂੰ RSS ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ? ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ, ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ ਤੇ ਸ਼ੱਕ ਕੀਤੇ ਜਾਂਦੇ ਆ ਵੀ ਇਹ ਕੁਛ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ, ਕਿਸਾਨ ਮੂਵਮੈਂਟ। ਹਾਂਜੀ, ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ, ਕਿਉਂਕਿ ਜਿਹੜੀਆਂ ਸਥਾਪਤਾਂ ਸੀ, ਸਟੇਜਾਂ ਦੇ ਕਾਬਜ ਸੀਗੀਆਂ, ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜ੍ਹੀ ਜਿਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਮਤਲਬ ਕਿ ਨੰਗਿਆ ਚਿੱਟੇ ਰੂਪ 'ਚ ਜ਼ਾਹਰ ਸੀ, ਉਹ ਕਦੇ ਉਹਨੇ ਗੱਲ ਲੁਕੋਈ ਨਹੀਂ ਸੀ। ਉਹ ਸਭ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਉਹ ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ, ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਵੀ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ। ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। ਤਾਂ ਜਦੋਂ ਇੱਕ ਵਾਰੀ ਬਦਨਾਮ ਜਿਉਂਦਾ ਹੁੰਦਾ ਬੰਦਾ, ਲੋਕਾਂ 'ਚ ਫਿਰ ਕੁਛ ਤਬਕੇ 'ਚ ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ 'ਚੋਂ। ਤਾਂ ਇਹ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ, ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਹੈ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ 'ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ, ਜਿਹਦੇ 'ਚ ਇੱਕ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ 'ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲੇ ਨੂੰ ਲੱਗਿਆ ਹੈ ਨਾ, ਉਹਦੇ ਚਾਹੁਣ ਵਾਲੇ ਕੌਣ ਸੀ?
ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ ਇਹਦੇ ਹੱਕਾਂ ਦੀ ਗੱਲ ਕਰਦੇ ਆ ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ ਹੈਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ ਨਾ, ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ ਹਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਮਤਲਬ ਜਿਹੜਾ ਉਹ ਮਤਲਬ ਮਜ਼ਬੂਤ ਹੋਵੇ ਹਨਾ, ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ। ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ ਜਿਹਦੇ ਵਿੱਚ ਵੀ ਗੱਲ ਕਰੀਏ ਜੀ ਤਾਂ ਇਹ ਸੀ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ ਇਹ ਵਿਸ਼ਾ ਬਿਲਕੁਲ ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ ਜੀ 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 ਪਰ ਸੈਂਟਰ ਇਹਦੇ ਤੇ ਕਾਨੂੰਨ ਬਣਾਇਆ ਜੀ ਸੰਵਿਧਾਨ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ ਹੈਨਾ, ਤਾਂ ਇਹ ਵੀ ਗੱਲ ਉੱਪਰ ਕੀ ਆ ਗਈ ਵੀ ਯਾਰ ਵੀ ਮੰਡੀਕਰਨ ਹੈ, ਇਹ ਵੀ ਜਿਹੜਾ ਮੰਡੀਕਰਨ ਇਹ ਟ੍ਰੇਡ 'ਚ ਨਹੀਂ ਆਉਂਦਾ ਤੇ ਜਿਹੜਾ ਮੰਡੀਕਰਨ ਹੈ ਇਹ ਵੀ ਸਿੱਧੀ ਆ ਤੱਕ ਵੀ ਹੈ ਉਹਨਾਂ ਨੂੰ ਵੀ ਸਟੇਟ ਹੈ। ਹੋਰ ਜਿਹੜੀਆਂ ਬਣੀਆਂ ਨੇ ਜਿਹੜੀਆਂ ਹਨਾ, ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ, ਤਾਂ ਇਹ ਸਾਰੀਆਂ ਸਟੇਟਾਂ ਇੱਕ ਪਾਸੇ ਤਾਂ ਭਾਸ਼ਾਈ ਪਛਾਣ ਨਾਲ ਜੁੜੀਆਂ ਹੋਈਆਂ, ਦੂਜੀਆਂ ਨਾਲ ਕੌਮੀ ਪਛਾਣ ਨਾਲ ਵੀ ਜੁੜੀ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਹੈ ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ ਮਤਲਬ ਗੱਲ ਅਸਲ 'ਚ ਸਵਾਲ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ ਜਿਹਨੂੰ ਐਡਰੈਸ ਕਰ ਰਿਹਾ ਸੀ, ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ ਹੈਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ ਹੈਨਾ, ਤਾਂ ਉਹ ਸਾਰੀਆਂ ਗੱਲਾਂ ਬਾਤਾਂ ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ, ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ, ਉਹ ਕੌਣ ਹੈ? ਦੇਖੋ ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ, ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ ਇੱਕ ਆਪਣਾ, ਉਹਦੇ ਚੋਂ ਪੰਥ ਅਕਾਲ ਪੁਰਖ ਦੇ ਉੱਤੇ ਅਟੱਲ ਵਿਸ਼ਵਾਸ ਰੱਖਦਾ। ਠੀਕ ਹੈ, ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ ਹੈ ਨਾ ਚੱਲ ਰਿਹਾ ਨਾ, ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁੱਝ ਗਿਆ ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਦੇ ਵਿੱਚੋਂ ਮੰਨ ਲਈਏ ਆਪਾਂ ਹੈ ਨਾ, ਤਾਂ ਜਿਹੜਾ ਦੀਪ ਬੁੱਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚ ਦੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨਾ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ, ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ। ਹਾਂਜੀ ਹਾਂ, ਉਹ ਤਾਂ ਹੈ, ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ। ਜਿੱਦਾਂ ਦੀਪ ਬਾਈ ਨੇ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ ਕੈਮਰਾ ਅੱਗੇ ਬੋਲਦਾ ਰਿਹਾ, ਇੱਕ ਸਾਡੇ ਲਈ ਇੱਕ ਆਈਕਨ ਬਣਿਆ ਸੀ ਯੂਥ ਲਈ, ਤੇ ਹੁਣ ਅੱਜ ਉਹਦੀ ਅੰਤਿਮ ਅਰਦਾਸ ਤੇ ਪਹੁੰਚੇ ਹਾਂ। ਤਾਂ ਸਾਰੇ ਮੇਰੇ ਜਿੰਨੇ ਨੌਜਵਾਨ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਉਹਦੀ ਸ਼ਹਾਦਤ ਦਾ ਮੁੱਲ ਪਾਇਆਗਾ, ਇਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ ਆਪਾਂ ਸਾਰਾ ਕੁਝ ਆਪਣੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ ਤੁਸੀਂ ਦੱਸੋ। ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਦਾ ਲੀਡਰ ਜਾਂ ਕੋਈ ਦੰਦ 20 ਸਾਲ ਦਾ ਮੁਖੀ, ਅਜੇ ਤੱਕ ਕਹਿੰਦਾ ਅੱਜ ਦੰਦ ਟਕਸਾਲਾ ਖੁਦ ਮੁਖੀ ਹੈ। ਧੂਮਾ ਜੱਜ ਉਹ ਮਰ ਜਾਂਦਾ ਹੈ ਤਾਂ ਕੌਮ ਕਹੂਗੀ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ। ਜੇ ਅੱਜ ਉਹ ਧੂਮਾ ਮਰ ਜਾਂਦਾ, ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ ਉਹਨਾਂ ਮਗਰੋਂ ਲੈ। ਹਾਂਜੀ, ਕੀ ਇਤਰਾਜ਼ ਆ ਤੁਹਾਨੂੰ? ਕਿਤੇ ਦੀ ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿੱਥੇ ਖੜੀ ਹੈ ਜਾ ਕੇ। ਹਾਂਜੀ, ਅਸੀਂ ਤਾਂ ਕਹਿੰਦੇ ਆ ਵੀ
ਸੰਤਾਂ ਦੀ ਸੋਚ ਦਾ ਪਹਿਲਾਂ ਕਿਹੜਾ ਲੋਕਾਂ ਨੂੰ ਪਤਾ ਨਹੀਂ ਸੀ। ਹਾਂਜੀ, ਹੁਣ ਜਿਹੜੀਆਂ ਸਾਡੇ ਚੀਜ਼ਾਂ ਦੇ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਅਖਬਾਰ ਨਹੀਂ ਸੱਚ ਦੱਸਦੇ, ਟੀਵੀ ਨਹੀਂ ਸੱਚ ਦੱਸਦੇ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੰਮ ਜਗਾਤੀ। ਅੱਗੇ ਹੁਣ ਆ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ 10 ਸਾਲਾਂ ਹੀ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਾਈ ਜੀ ਇੱਥੇ ਝੂਠ ਵੀ ਬਹੁਤ ਹੈ, ਇੱਥੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕਾਂ ਨੂੰ ਉਲਝਾਉਣ ਵਾਸਤੇ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਆਪਦੇ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ। ਨਹੀਂ ਬਿਲਕੁਲ, ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ। ਹਾਂਜੀ, ਉਲਝਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਸ਼ੁਰੂ ਆਪਣਾ, ਜਦੋਂ ਆਪਣਾ ਇਹਨੂੰ ਸੱਦਿਆ, ਜਦੋਂ ਗੱਦੀ ਤੇ ਭਾਇਆ ਹੈ। ਕਹਿੰਦਾ ਮੈਨੂੰ ਤੂੰ ਮਨਾ ਕਹਿ, ਉਹਨੂੰ ਸੰਤ ਪਿੰਡ ਵਾਲੀ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ, ਆ ਜਿਹੜਾ 12 ਦਿਨ ਪਹਿਲਾਂ ਆਪਾਂ ਮਨਾਉਣਾ ਸੀ ਸ਼ਹੀਦੀ ਤੇ ਅੱਜ ਜਨਮ ਦਿਨ, ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਪਾਈ ਨਾ, ਮੁੜ ਕੇ ਇੱਥੇ ਆਏ ਹੀ ਨਹੀਂ। ਕੀ ਬਾਦਲ ਨੇ ਸ਼ੋਸ਼ਾ ਛੱਡਤਾ ਨਾਲ ਦੀ ਨਾਲ, ਜੱਟ ਪਾਸ ਕੁਰਤੀਆਂ ਦਿੱਤੀਆਂ ਤੇ ਕਦੀ ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਕਦੀ ਮਰਗੋਲੀ ਮਰਵਾਉਂਦੇ। ਬਾਬੇ ਜੀ ਸਾਡੇ ਹੋਰੀ ਇਹ ਤੁਸੀਂ ਆਪ ਹੀ ਦੇਖ ਲਓ ਜੀ। ਕੌਮ ਅੱਜ ਤੋਂ ਆਰਐਸਐਸ ਦਾ ਬੰਦਾ ਕਹਿੰਦੇ ਸੀ ਯਾਰ ਸਾ ਬੰਦੇ ਨਹੀਂ ਕੰਮ ਆਉਂਦੀ ਇੱਥੇ। ਹਾਂਜੀ, ਮੇਰੇ ਤਾਂ ਜੋ ਕੁਝ ਮਰਜ਼ੀ ਪੁੱਛ ਲਓ ਜੀ, ਪਰ ਸੰਤਾਂ ਦੀ ਸੋਚ ਭਾਰਾਂਗੇ ਅਸੀਂ, ਅੱਗੇ ਲੈ ਕੇ ਜਾਵਾਂਗੇ। ਅਸੀਂ ਦੀਪ ਸਿੱਧੂ 100 ਤਿਆਰ ਕਰਾਂਗੇ। ਸਾਰੀ ਦੀਪ ਸਿੱਧੂ ਨੇ ਸਮਝ ਜਿਹੜੇ ਆਏ ਨੇ, ਤੁਸੀਂ ਚਲੋ ਤੀਜੇ ਸਾਹ ਕੱਟ ਦਿਓ ਜੀ, ਬਾਕੀ ਲਾ ਲਓ, ਅੱਧੇ ਕੱਟ ਲਓ, ਅੱਧੀ ਲਾ ਲਓ, ਚਲੋ ਅੱਧੀ ਬਣ ਜਾਣਾ ਤੇ ਕੌਮ ਕਿੱਥੇ ਜਾਊਗੀ? ਕਿੱਥੇ ਇਕੱਲੇ ਮਗਰ ਇੰਨੀ ਦੁਨੀਆ ਹੋਊਗੀ? ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਵੀ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ ਬਿਲਕੁਲ। ਦੇਖੋ ਬਾਈ ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਵੱਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਿੰਨੀ ਸੰਗਤ ਪਹੁੰਚੇ, ਠੀਕ ਹੈ ਜੀ। ਦੇਖੋ ਨੌਜਵਾਨ ਬਹੁਤ ਤੋਂ ਪਹੁੰਚੇ ਰਹੀ ਸਲੈਰੀ, ਠੀਕ ਹੈ। ਉਹ ਕਿਉਂ ਸਲੈਰੀ ਹੈ? ਉਹ ਬਣਨਾ ਚਾਹੁੰਦੇ, ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ, ਆਪ ਚਲੇ ਗਏ, ਸੋਚ ਨਹੀਂ ਅੱਜ ਵੀ ਜਿੰਦਾ, ਠੀਕ ਹੈ ਜੀ। ਜੇ ਅਸੀਂ ਪੜਾਂਗੇ, ਦੇਖੀ ਮੈਂ ਕਿਤਾਬ ਲੈ ਕੇ ਆਇਆ, ਠੀਕ ਹੈ। ਹੁਣ ਮੈਂ ਜਿਹੜਾ ਹਰ ਇੱਕ ਨੌਜਵਾਨ, ਠੀਕ ਹੈ, ਕਿਤਾਬ ਪੜ੍ਹੇ, ਠੀਕ ਹੈ, ਉਹਨਾਂ ਕੋਈ ਸੇਧ ਲਵੇ ਜੀ। ਆਹੀ ਜ਼ਿੰਦਗੀ ਸੌਖਾ ਸਵਾਰੇ ਹੈ ਨਾ, ਵੀ ਪੰਥ ਦੀ ਗੱਲ ਕਰੇ, ਆਪਦੀ ਕੌਮੀਅਤ ਦੀ ਗੱਲ ਕਰੇ, ਹੱਕ ਮੰਗੇ ਜੀ ਉਹਦਾ। ਮੈਂ ਤਾਂ ਬੇਨਤੀ ਕਰਦਾ ਨਾ ਨੌਜਵਾਨ ਭਾਈ ਨੂੰ, ਠੀਕ ਹੈ, ਬੀਬੀ ਵੱਧ ਬਾਈ ਸੋਚਦੇ ਪਹਿਲਾਂ ਦੇਵਾਂਗੇ, ਠੀਕ ਹੈ, ਡਟ ਕੇ ਖੜਾਂਗੇ ਆਪਾਂ। ਆਪਣਾ ਹੱਕ ਬਣਦਾ ਜੀ, ਉਹ ਆਪਣੇ ਵਾਸਤੇ ਨੇ ਉਸ ਕਰਕੇ, ਠੀਕ ਹੈ। ਆਪਣਾ ਵੀ ਹੱਕ ਬਣਦਾ ਵੀ ਭਾਈ ਕੋਈ ਨਾ ਸਟੈਂਡ ਲਈ ਨਾ ਖਾਤਰ ਕੁਛ ਆਪਾਂ। ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਇਕੱਠ ਹੋਇਆ, ਦੀਪ ਸਿੱਧੂ ਦੀ ਅੰਤਿਮ ਅਰਦਾਸ ਹੈ, ਇਸ ਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਹੜ ਉਮੜਿਆ, ਕੀ ਕਹਿਣਾ ਇਹਦੇ ਬਾਰੇ? ਦੇਖੋ, ਕਿਸੇ ਸਮੇਂ ਦੀਪ ਸਿੱਧੂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਗਦਾਰ ਐਲਾਨਿਆ ਸੀ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਬਹੁਤ ਛੇਤੀ ਸੱਚ ਅਤੇ ਝੂਠ ਦਾ ਜਿਹੜਾ ਨਿਤਾਰਾ ਆ ਉਹ ਹੋ ਜਾਵੇਗਾ। ਕਾਮਰੇਡਾਂ ਦੇ ਮੂੰਹ ਦੇ ਉੱਤੇ ਜਿਹੜੀ ਚਪੇੜ ਆ ਉਹ ਵੱਜੇਗੀ। ਤੇ ਅੱਜ ਦੀਪ ਸਿੱਧੂ ਨੂੰ ਪੰਜਾਬ ਦੀ ਨੌਜਵਾਨੀ, ਸਿੱਖ ਜਵਾਨੀ ਕਿੰਨਾ ਪਿਆਰ ਕਰਦੀ ਏ। ਆ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ, ਉਹ ਹਿੰਦ ਸਰਕਾਰ ਵੱਲੋਂ, ਏਜੰਸੀਆਂ ਵੱਲੋਂ, ਬੀਜੇਪੀ ਵੱਲੋਂ, ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਹੈ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ, ਜਿਸ ਤਹਿਤ ਉਹ ਵੀਰ ਸਾਡੇ ਤੋਂ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਵੀਰ ਦਾ ਜਿਹੜਾ ਸਾਨੂੰ ਘਾਟਾ ਪਿਆ ਆ, ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਅਸੀਂ ਬਾਣੇ ਦੇ ਧਾਰਨੀ ਹੋਈਏ, ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਜਿਹੜਾ ਡਟ ਕੇ ਪਹਿਰਾ ਦਈਏ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਹੋਰ ਵੀਰ ਉਹ ਕੱਲੇ 3 ਬਿੱਲਾਂ ਤੱਕ ਹੀ ਆਪਣੀ ਲੜਾਈ ਰੱਖ ਰਹੇ ਸਨ, ਸੰਘਰਸ਼ ਰੱਖ ਰਹੇ ਸਨ, ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ, ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ, ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ, ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ, ਸ਼ੰਭੂ ਮੋਰਚਾ ਵੀ ਲਾਇਆ ਤੇ
ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਆਜ਼ਾਦੀ ਦੀ ਗੱਲ ਕੀਤੀ, ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ, ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਹੈ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ, ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ, ਸੋਚ ਰੱਖਦਾ ਸੀ, ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ, ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ? ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ, ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ, ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ, ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ, ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ ਜਿਹੜੀ ਹੈਗੀ ਹੈ ਸ਼ਮੂਲੀਅਤ ਹੈ। ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ, ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਜਿਹੜੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਇਕੱਲਾ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧ, ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ ਤੇ ਇੱਥੇ ਵੀ ਸਾਡੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰੋ ਗੱਡੀਆਂ ਆਈਆਂ ਨੇ। ਸਵੇਰੇ ਅਸੀਂ ਸੰਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਜਿਨ੍ਹਾਂ ਦੀ ਸੋਚ ਏ, ਜਿਹੜੀ ਕੱਟੜਵਾਦੀ ਸੋਚ ਏ, ਉਹ ਸਾਡੇ ਵੀ ਖਿਲਾਫ ਨੇ, ਪਰ ਕਦੀ ਇਹਨਾਂ ਦੀ ਪਰਵਾਹ ਨਹੀਂ ਕੀਤੀ। ਤੇ ਅਸੀਂ ਆਉਣ ਵਾਲੇ ਟਾਈਮ ਇੱਕ ਇਹ ਵੀ ਆਨੇ ਆ ਵੀ ਆ ਨੋਟ ਆ, ਜਿਹਨੇ ਨੋਟ ਤੇ ਸਾਡੀ ਪੰਜਾਬੀ ਭਾਸ਼ਾ ਲਿਖੀ ਹੈ ਜਿਹੜਾ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ, ਨੋਟਾਂ ਦੇ ਉੱਤੋਂ ਵੀ ਇਹਨਾਂ ਪੰਜਾਬੀ ਮਿਟਾ ਦੇਣੀ। ਦੀਪ ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਹੈ ਉਹਨੂੰ ਦਿੱਤਾ ਗਿਆ ਹੈ ਰੋਲ ਵੀ ਐਕਸੀਡੈਂਟ ਹੋਇਆ ਹੈ, ਤੇ ਉਹਦੇ ਤੇ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ ਮੇਰੇ ਕੋਲ ਡੰਪਰ ਨੇ ਜਾਂ ਜੇਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਬਚ ਜਾਂਦੀ ਹੋਵੇ, ਸੱਟਾ ਜਾਂ ਕੋਈ ਬੰਦਾ ਹੋ ਰਿਹਾ ਹੈ, ਇਸ ਤਰ੍ਹਾਂ ਕਦੀ ਬਚੇ ਨੇ।
ਉਹਦੇ ਮੱਥੇ ਤੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੁਛ ਹੈ, ਪਰ ਉਹਨੂੰ ਤੇ ਸੱਟ ਹੀ ਕੋਈ ਨਹੀਂ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਸਹਿਯੋਗ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਈ ਨਹੀਂ ਇਸ ਦੇਸ਼ ਦੇ ਵਿੱਚੋਂ। ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਨੇ ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਕਿਸਾਨ ਸਿੱਖ ਜਿਹੜੇ ਨੇ, ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਨੌਜਵਾਨੋ, ਜਾਗੋ ਨੌਜਵਾਨੋ, ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ, ਨਹੀਂ ਤਾਂ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ। ਤੇ ਸਾਨੂੰ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਏ, ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਏ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ। ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਦੋਂ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵੀ ਧਿਆਨ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ, ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ। ਤੇ ਤੁਹਾਡਾ ਕੀ ਕਹਿਣਾ ਹੈ ਕਿ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀ ਗੀ, ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ। ਔਰ ਇਹ ਬਿਲਕੁਲ ਨਹੀਂ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆਗਾ, ਬਾਈ ਦੇ ਨਾਲ ਕੰਮ ਵੀ ਕੀਤਾਗਾ, ਰੰਗ ਪੰਜਾਬ ਫਿਲਮ ਵੀ ਕੀਤੀ ਆ ਬਾਈ ਨਾਲ, ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ। ਔਰ ਲੱਗਦੇ ਨਹੀਂ ਸੀ ਵੀ ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ। ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ, ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ, ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾਗਾ। ਔਰ ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ, ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐ ਸੀ ਵੀ ਸਾਡੇ ਨੌਜਵਾਨ ਉੱਧਰ ਹੀ ਤੁਰ ਪਏ। ਪਰ ਤੁਸੀਂ ਅੱਜ ਇੱਥੇ ਮਤਲਬ ਦੇਖ ਕੇ ਦੇਖੋ, ਇੱਕ ਆਵਾਜ਼ ਜਿਹੜੀ ਜਾਗੀ ਸੀਗੀ, ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਨਹੀਂ ਵੀਰ, ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ? ਕਿਉਂਕਿ ਜਦੋਂ ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ, ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਇਹ ਮਤਲਬ ਵਾਕਈ ਕੌਮ ਦਾ ਰਹਿਨੁਮਾ ਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਗਾ। ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਜਾਂਦਾ, ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ। ਜਿਹੜੀ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਗਾ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ ਗਾ। ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂ ਪਤੀ ਹੋ ਕੇ ਉਹ ਮਤਲਬ ਕਿ ਆ ਕੇ ਸਾਡੇ ਵਿੱਚ ਮਿਲ ਗਿਆ। ਕਿਉਂਕਿ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸ ਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ। ਉਸ ਟਾਈਮ ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗ ਗਏ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ। ਫਿਰ ਉਸ ਟਾਈਮ ਜਦੋਂ ਇਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਆ, ਮੇਰੀ ਮੌਤ ਕਰਾਈ ਜਾ ਸਕਦੀ ਆ।
ਮਤਲਬ ਕਿ ਉਸ ਟਾਈਮ ਸੰਚੇਤ ਰਹਿਣ ਦੀ ਲੋੜ ਸੀਗੀ। ਉਹ ਬਹੁਤ ਹੀਰਾ ਆ ਕੌਮ ਦਾ ਔਰ ਕੌਮ ਨੂੰ ਜਗਾ ਕੇ ਗਿਆ ਆ। ਸੰਤ ਬਾਬਾ ਜਰਨੈਲ ਸਿੰਘ ਤੋਂ ਬਾਅਦ 84 ਤੋਂ ਬਾਅਦ ਦੇ ਵਿੱਚ ਜਦ ਕਿ ਅਸੀਂ 47 ਤੋਂ ਲੈ ਕੇ ਅਸੀਂ ਉੱਜੜਦੇ ਆ ਰਹੇ ਆ। ਅੱਜ ਤੱਕ ਸਾਡਾ ਭਵਿੱਖ ਦੱਸ ਦਿਓ 47 ਤੋਂ ਬਾਅਦ ਦੇ ਵਿੱਚ। 47 'ਚ ਅਸੀਂ ਮਾਰੇ ਗਏ, 65 'ਚ ਅਸੀਂ ਮਾਰੇ ਗਏ, 71 'ਚ ਅਸੀਂ ਮਾਰੇ ਗਏ, 78 'ਚ ਅਸੀਂ ਮਾਰੇ ਗਏ, 78 ਤੋਂ ਲੈ ਕੇ 93 ਤੱਕ ਅਸੀਂ ਮਾਰੇ ਗਏ। ਬਾਅਦ 'ਚ ਸਾਨੂੰ ਨਸ਼ੇ ਨਾਲ ਮਾਰਿਆ ਗਿਆ, ਬਾਅਦ 'ਚ ਸਾਨੂੰ ਸਿਆਸਤ ਨਾਲ ਮਾਰਿਆ ਗਿਆ। ਮਰਦੇ ਹੀ ਆ ਰਹੇ ਆ, ਕੋਈ ਚੱਜ ਦਾ ਕੰਮ ਤੇ ਸਾਡੇ ਨਾਲ ਹੋਇਆ ਹੀ ਨਹੀਂ। ਜਿਹੜੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਸਾਡੇ ਗੁਰੂ ਸਾਨੂੰ ਜਿਸ ਰਸਤੇ ਦੇ ਮਾਰਗ ਤੇ ਤੋਰ ਕੇ ਗਏ, ਉਹ ਦੀਪ ਸਿੱਧੂ ਮੁੜ ਹਲੀ ਤੇ ਸਾਨੂੰ ਲੈ ਕੇ ਆਇਆ। ਇਹ ਨਵੀਂ ਪੀੜ੍ਹੀ ਅੱਗੇ ਗੁਜ਼ਾਰਿਸ਼ ਆ ਕਿ ਉਹਦੀ ਸੋਚ ਨੂੰ ਪੜੋ, ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਰਾਤ ਦਿਨ ਪੜੋ। ਸੰਤ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਆ, ਉਹ ਇੱਕ ਦਿਨ ਉਹਨਾਂ ਕਹਿ ਗਿਆ ਇੱਕ ਦਿਨ ਖਾਲਿਸਤਾਨ ਬਣੇਗਾ ਔਰ ਬਣੇਗਾ ਔਰ ਬਣੇਗਾ। ਔਰ ਇਹਦੇ ਵਿੱਚ ਕੋਈ ਕਿੰਤੂ ਤੇ ਪਰੰਤੂ ਨਹੀਂ ਆ, ਕਿਉਂਕਿ ਸਾਡੀ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਉਹ ਬਾਹਰ ਜਾ ਰਹੀ ਆ। ਔਰ ਸਾਨੂੰ ਜਿਹੜਾ ਦਿਨੋਂ ਦਿਨ ਸਾਡਾ ਨੁਕਸਾਨ ਕੀਤਾ ਜਾ ਰਿਹਾ ਆ। ਨਸ਼ਾ ਇੰਨਾ ਜ਼ਿਆਦਾ ਸਾਡੇ ਪੰਜਾਬ 'ਚ ਲੈ ਕੇ ਆਏ ਨੇ ਵੀ ਨਹੀਂ ਲੈ ਕੇ ਆਏ ਆ, ਲੇਕਿਨ ਸਾਡੀਆਂ ਉਧਰੋਂ ਸਾਡੇ ਜਿਹੜੇ ਬੱਚੇ ਆ ਉਹ ਕੱਲੇ ਇੱਕ ਦੋ ਬੱਚੇ ਰਹਿ ਗਏ ਆ। ਉਹ ਬਹੁਤ ਤਰਸ ਦੀ ਗੱਲ ਆ। ਮਤਲਬ ਕਿ ਸਾਨੂੰ ਬਹੁਤ ਸੰਚੇਤ ਹੋਣ ਦੀ ਲੋੜ ਆ। ਉਹ ਦੀਪ ਸਿੱਧੂ ਦੀ ਜਿਹੜੀ ਇਹ ਅਮਰ ਰਹੇਗਾ, ਸਦਾ ਅਮਰ ਰਹੇਗਾ। ਲੇਕਿਨ ਉਹ ਬਹੁਤ ਵੱਡੀ ਸ਼ਹਾਦਤ ਦੇ ਗਿਆ ਕੌਮ ਵਾਸਤੇ, ਕੌਮ ਨੂੰ ਜਗਾ ਕੇ ਗਿਆ। ਔਰ ਸਿਮਰਜੀਤ ਸਿੰਘ ਮਾਨ ਦੇ ਲੜ ਲਾ ਕੇ ਗਿਆ। ਔਰ ਅੱਜ ਦੀਆਂ 4-5 ਸਾਲ ਨਿਕਲ ਜਾਣਗੇ ਜੋ ਹੁਣ ਸਿਆਸਤ ਹੋਈ ਆ। ਅਗਲੇ ਆਉਣ ਵਾਲੇ 5 ਸਾਲਾਂ ਬਾਅਦ ਸਿਰਫ ਮਾਨ ਹੀ ਮਾਨ ਹੋਵੇਗਾ। ਮਾਨ ਸਾਹਿਬ ਦੀ ਪ੍ਰਮਾਤਮਾ ਲੰਮੀ ਉਮਰ ਕਰੇ। ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਉਹਨਾਂ ਵੀ DIG ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਨਾਲ ਪੰਜਾਬ ਦੇ ਲੋਕਾਂ ਨੂੰ ਜੋੜ ਕੇ ਗਿਆ। ਪਰ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਆ, ਇਹ ਇੱਕ ਵੱਖਰਾ ਵਿਸ਼ਾ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਦੱਸੇਗਾ। ਜੁੜੇ ਰਹੋ ਇੰਡੋਸ TV ਆਸਟ੍ਰੇਲੀਆ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ TV ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਨੌਜਵਾਨ, ਬਜ਼ੁਰਗ, ਔਰਤਾਂ, ਮਤਲਬ ਹਰ ਇੱਕ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਾ ਉਹ ਸ਼ਖਸ ਹੈ ਜਿਹੜਾ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਹੋਇਆ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇੰਡੋਸ TV ਆਸਟ੍ਰੇਲੀਆ ਤੇ। ਦੀਪ ਸਿੱਧੂ ਦੇ ਪੋਸਟਰ ਹਰ ਇੱਕ ਵਿਅਕਤੀ ਦੇ ਹੱਥ ਵਿੱਚ ਖੜੇ ਹੋਏ ਆ। ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਪੋਸਟਰ ਖੜੇ ਹੋਏ ਆ, ਨਾਅਰੇ ਲਗਾਏ ਜਾ ਰਹੇ ਆ। ਕੀ ਕਹਿਣਾ ਤੁਹਾਡਾ ਦੀਪ ਸਿੱਧੂ ਬਾਰੇ, ਕੀ ਕਹਿਣਾ? ਦੀਪ ਸਿੱਧੂ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ ਜੋ ਕਿ ਸੁੱਤੀ ਕੌਮ ਨੂੰ ਜਗਾ ਗਿਆ। ਨੌਜਵਾਨ ਉਸ ਦੇ ਭੋਗ ਉੱਤੇ ਬਹੁਤ ਹੀ ਸ਼ਰਧਾ ਪੂਰਵਕ ਨਾਲ ਆਏ ਹਨ ਤੇ ਨਮਸਤਕ ਹੋਣ ਲਈ ਉਸ ਨੂੰ ਸ਼ਰਧਾਂਜਲੀ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਦੀਪ ਸਿੱਧੂ ਜਿੰਦਾਬਾਦ। ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨੌਜਵਾਨ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ, ਜੋ ਖਾਲਸਾ ਪੰਥ ਦੇ ਜੋ ਨਿਸ਼ਾਨ ਨੇ, ਨਿਸ਼ਾਨ ਸਾਹਿਬ ਆ, ਉਹ ਸੰਗਤਾਂ ਦੇ ਹੱਥ ਵਿੱਚ ਫੜੇ ਹੋਏ ਨੇ। ਖਾਲਿਸਤਾਨ ਜ਼ਰੂਰੀ ਆ। ਵਾਈਟ ਵੈਰੈਂਸ ਘੱਟ ਕਰ, ਹੋਰ ਫਤਿਹਗੜ੍ਹ ਸਾਹਿਬ ਮੌਜੂਦ ਆ, ਜਿੱਥੇ ਕਿ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੂੰ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ। ਤੇ ਇੱਥੇ ਸੰਗਤ ਹੈ ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ, ਬਜ਼ੁਰਗ, ਔਰਤਾਂ ਪਹੁੰਚੇ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ, ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ।
ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲ ਰਹੀਆਂ ਹਰ ਪਾਸੇ ਹੀ ਸਮਰਥਨ ਉਹਨੂੰ ਮਿਲ ਰਿਹਾ ਹੈ। ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ ਚੋਂ। ਤਾਂ ਉਹ ਸਾਰੇ ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ ਚੋਂ ਕੋਨੇ ਚੋਂ ਆ ਰਹੇ ਹੈ ਵੱਡੇ ਵੱਡੇ ਕਾਫਲੇ ਆਪਾਂ ਦੇਖ ਰਹੇ ਹਾਂ। ਬਹੁਤ ਭਾਰੀ ਮਤਲਬ ਕਿ ਇਕੱਠ ਹੈ। ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਕਿਤੇ ਉਹਦੇ ਸ਼ਬਦਾਂ ਤੇ ਉਹਦੇ ਫਲਸਫੇ ਤੇ ਸ਼ੰਕਾ ਜਿਹੜੀ ਜ਼ਾਹਰ ਕੀਤੀ ਜਾਂਦੀ ਸੀ। ਕਿਤੇ ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ ਗਏ, ਕਦੇ ਉਹਨੂੰ RSS ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ? ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ। ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ ਤੇ ਸ਼ੱਕ ਕੀਤੇ ਜਾਂਦੇ ਹੈ ਵੀ ਇਹ ਕੁਛ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ ਕਿਸਾਨ ਮੂਵਮੈਂਟ। ਹਾਂਜੀ। ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ, ਕਿਉਂਕਿ ਜਿਹੜੀਆਂ ਸਥਾਪਤਾਂ ਸੀ ਸਟੇਜਾਂ ਤੇ ਕਾਬਜ ਸੀਗੀਆਂ ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜ੍ਹੀ ਜਿਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਮਤਲਬ ਕਿ ਨੰਗਿਆ ਚਿੱਟੇ ਰੂਪ 'ਚ ਜ਼ਾਹਰ ਸੀ, ਉਹ ਕਦੇ ਉਹਨੇ ਗੱਲ ਲੁਕੋਈ ਨਹੀਂ ਸੀ। ਉਹ ਸਭ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਉਹ ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ। ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ। ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। ਤਾਂ ਜਦੋਂ ਇੱਕ ਵਾਰੀ ਜਿਉਂਦਾ ਹੁੰਦਾ ਬੰਦਾ, ਲੋਕਾਂ 'ਚ ਫਿਰ ਕੁਛ ਤਬਕੇ 'ਚ ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ 'ਚੋਂ। ਤਾਂ ਇਹ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ। ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਹੈ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ 'ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ, ਜਿਹਦੇ 'ਚ ਇੱਕ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ 'ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲਿਆਂ ਨੂੰ ਲੱਗਿਆ ਹੈ ਨਾ। ਉਹਦੇ ਚਾਹੁਣ ਵਾਲੇ ਕੌਣ ਸੀ? ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ, ਇਹਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ, ਹੈ ਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਵੀ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ ਨਾ। ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ ਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਜਿਹੜੀ ਮਤਲਬ ਜਿਹੜਾ ਸੰਘੀ ਢਾਂਚਾ ਹੈ ਉਹ ਮਤਲਬ ਮਜ਼ਬੂਤ ਹੋਵੇ, ਹੈ ਨਾ। ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ। ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ, ਜਿਵੇਂ ਮਤਲਬ ਆਪਾਂ ਹੁਣ ਵਾਲੇ ਸੰਦਰਭ ਵਿੱਚ ਵੀ ਗੱਲ ਕਰੀਏ ਜੀ, ਤਾਂ ਇਹ ਸੀਗਾ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ, ਇਹ ਸਟੇਟ ਸੂਚੀ ਦਾ ਵਿਸ਼ਾ ਹੈ। ਬਿਲਕੁਲ, ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ ਜੀ। ਪਰ ਸੈਂਟਰ ਨੇ ਧੱਕੇ ਨਾਲ ਇਹਦੇ ਤੇ ਕਾਨੂੰਨ ਬਣਾਇਆ ਜੀ, ਸੰਵਿਧਾਨਕ ਉਲੰਘਣਾ ਕੀਤੀ ਜੀ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ ਨਾ। ਤਾਂ ਇਹ ਵੀ ਗੱਲ ਉੱਪਰ ਕਿ ਆ ਗਈ ਵੀ ਯਾਰ ਵੀ ਜਿਹੜਾ ਮੰਡੀਕਰਨ ਹੈ, ਇਹ ਵੀ ਜਿਹੜਾ ਮੰਡੀਕਰਨ ਹੈ ਟ੍ਰੇਡ 'ਚ ਨਹੀਂ ਆਉਂਦਾ, ਤੇ ਜਿਹੜਾ ਮੰਡੀਕਰਨ ਹੈ ਇਹ ਵੀ ਸਟੇਟ ਦੀ ਸੂਚੀ 'ਚ ਆਉਂਦਾ। ਤਾਂ ਜਦੋਂ ਇਹ ਗੱਲ ਸਿੱਧੀ ਆ ਗਈ ਕਿ ਯਾਰ ਜਿਹੜੇ ਸਾਡੇ ਕੋਲੇ ਮਾੜੇ ਮੋਟੇ ਹੱਕ ਹਕੂਕ ਸਟੇਟਾਂ ਕੋਲ ਹੈਗੇ ਵੀ ਹੈ, ਉਹਨਾਂ ਨੂੰ ਵੀ ਉਹ ਜਿਹੜੀ ਕੇਂਦਰੀਕਰਨ ਦੀ ਪਾਲਿਸੀ ਦੇ ਨਾਲ ਸੈਂਟਰ ਸਟੇਟਾਂ ਦੇ ਹੱਕ ਖੋ ਰਹੀ ਹੈ। ਤੇ ਜਦੋਂ ਇਹ ਸਟੇਟਾਂ ਜਿਹੜੀਆਂ ਬਣੀਆਂ ਨੇ ਜਿਹੜੀਆਂ ਹਨਾ, ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ। ਤਾਂ ਇਹ ਸਾਰੀਆਂ ਸਟੇਟਾਂ ਇੱਕ ਪਾਸੇ ਤਾਂ ਭਾਸ਼ਾਈ ਪਛਾਣ ਨਾਲ ਜੁੜੀਆਂ ਹੋਈਆਂ,
ਦੂਜੀਆਂ ਨਾਲ ਕੌਮੀ ਪਛਾਣਾਂ ਨਾਲ ਵੀ ਜੁੜੀਆਂ ਹੋਈਆਂ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਸਾਰੀ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਹੈ, ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ ਮਤਲਬ ਗੱਲ ਅਸਲ 'ਚ ਸਵਾਲ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ, ਜਿਹਨੂੰ ਐਡਰੈਸ ਕਰ ਰਿਹਾ ਸੀ, ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ, ਹੈਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ, ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ, ਹੈਨਾ, ਤਾਂ ਉਹ ਸਾਰੀਆਂ ਗੱਲਾਂ ਬਾਤਾਂ, ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ, ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ? ਉਹ ਕੌਣ ਹੈ? ਦੇਖੋ, ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ, ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ ਇੱਕ ਆਪਣਾ, ਉਹਦੇ 'ਚੋਂ ਪੰਥ ਅਕਾਲ ਪੁਰਖ ਦੇ ਉੱਤੇ ਅਟੱਲ ਵਿਸ਼ਵਾਸ ਰੱਖਦਾ, ਠੀਕ ਹੈ। ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ, ਹੈ ਨਾ, ਚੱਲ ਰਿਹਾ ਨਾ, ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁਝ ਗਿਆ, ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਦੇ ਵਿੱਚੋਂ ਮੰਨ ਲਈਏ ਆਪਾਂ, ਹੈ ਨਾ, ਤਾਂ ਜਿਹੜਾ ਦੀਪ ਬੁਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ, ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚਦੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨਾ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ, ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ। ਹਾਂਜੀ ਹਾਂ, ਉਹ ਤਾਂ ਹੈ। ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ। ਜਿੱਦਾਂ ਦੀਪ ਬਾਈ ਨੇ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ ਕੈਮਰਾ ਅੱਗੇ ਬੋਲਦਾ ਰਿਹਾ, ਇੱਕ ਸਾਡੇ ਲਈ ਇੱਕ ਆਈਕਨ ਬਣਿਆ ਸੀ ਯੂਥ ਲਈ। ਤੇ ਹੁਣ ਅੱਜ ਉਹਦੀ ਅੰਤਿਮ ਅਰਦਾਸ ਤੇ ਪਹੁੰਚੇ ਹਾਂ, ਤਾਂ ਸਾਰੇ ਮੇਰੇ ਜਿੰਨੇ ਨੌਜਵਾਨ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਉਹਦੀ ਸ਼ਹਾਦਤ ਦਾ ਮੁੱਲ ਪਾਇਆਗਾ, ਇਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ। ਆਪਾਂ ਸਾਰਾ ਕੁਝ ਆਪਣੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ, ਤੁਸੀਂ ਦੱਸੋ। ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਨੇ ਬਣਾਇਆ ਨਹੀਂ ਸੀ, ਕਿਸੇ ਕੌਮ ਦਾ ਲੀਡਰ ਜਾਂ ਕੋਈ ਦੰਦ 20 ਸਾਲ ਦਾ ਮੁਖੀ। ਅਜੇ ਤੱਕ ਕਹਿੰਦਾ ਅੱਜ ਦੰਦ ਟਕਸਾਲ ਖੁਦ ਮੁਖੀ ਹੈ। ਧੂਮਾ ਜੱਜ ਮਰ ਜਾਂਦਾ ਹੈ ਤਾਂ ਕੌਮ ਕਹੂਗੀ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ। ਜੇ ਅੱਜ ਉਹ ਧੂਮਾ ਮਰ ਜਾਂਦਾ, ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ? ਉਹਨਾਂ ਹਾਂਜੀ, ਕੀ ਇਤਰਾਜ਼ ਆ ਤੁਹਾਨੂੰ? ਕਿਤੇ ਦੀ ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਉਹਨਾਂ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿਤੇ ਖੜੀ ਹੈ ਜਾ ਕੇ। ਹਾਂਜੀ, ਅਸੀਂ ਤਾਂ ਕਹਿੰਦੇ ਆ ਵੀ ਸੰਤਾਂ ਦੀ ਸੋਚ ਦਾ ਪਹਿਲਾਂ ਕਿਹੜਾ ਲੋਕਾਂ ਨੂੰ ਪਤਾ ਨਹੀਂ ਸੀ। ਹਾਂਜੀ, ਹੁਣ ਜਿਹੜੀਆਂ ਸਾਡੇ ਚੀਜ਼ਾਂ ਦੇ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਅਖਬਾਰ ਨਹੀਂ ਸੱਚ ਦੱਸਦੇ, TV ਨਹੀਂ ਸੱਚ ਦੱਸਦੇ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੌਮ ਜਗਾਤੀ। ਅੱਗੇ ਹੁਣ ਆ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ 10 ਸਾਲਾਂ 'ਚ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਾਈ ਜੀ, ਇੱਥੇ ਝੂਠ ਵੀ ਬਹੁਤ ਹੈ ਤੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕਾਂ ਨੂੰ ਉਲਝਾਉਣ ਵਾਸਤੇ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਉਲਝਾ, ਮੈਂ ਆਪਦੇ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ। ਨਹੀਂ, ਬਿਲਕੁਲ, ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ। ਹਾਂਜੀ, ਉਲਝਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਸ਼ੁਰੂ ਆਪਣਾ, ਜਦੋਂ ਆਪਣਾ ਇਹਨੂੰ ਸੱਦਿਆ, ਜਦੋਂ ਗੱਦੀ ਤੇ ਭਾਇਆ ਹੈ, ਕਹਿੰਦਾ ਮੈਨੂੰ ਸੰਤ ਤੂੰ ਮਨਾ ਕਹਿ, ਮੈਨੂੰ ਸੰਤ ਭਿੰਡਰਾਂ ਵਾਲੀ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ, ਆ ਜਿਹੜਾ 12 ਦਿਨ ਪਹਿਲਾਂ ਆਪਾਂ ਮਨਾਉਣਾ ਸੀ ਸ਼ਹੀਦੀ ਤੇ ਅੱਜ ਜਨਮ ਦਿਨ, ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਪਾਈ ਨਾ, ਮੁੜ ਕੇ ਇੱਥੇ ਆਏ ਹੀ ਨਹੀਂ। ਕੀ ਬਾਦਲ ਨੇ ਸ਼ੋਸ਼ਾ ਛੱਡਤਾ ਨਾਲ ਦੀ ਨਾਲ, ਜੱਟ ਪਾਸ ਕੁਰਤੀਆਂ ਦਿੱਤੀਆਂ, ਤੇ ਕਦੀ ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਕਦੀ ਗੋਲੀ ਮਰਵਾਉਂਦੇ। ਬਾਬੇ ਦੀ ਸਿੱਖਿਆ ਡਿਓਰੀ, ਇਹ ਤੁਸੀਂ ਆਪ ਹੀ ਦੇਖ ਲਓ ਜੀ। ਕੌਮ ਅੱਜ ਤੋਂ RSS ਦਾ ਬੰਦਾ ਕਹਿੰਦੇ ਸੀ ਯਾਰ, ਪਤਾ ਨਹੀਂ ਕੰਮ ਆਉਂਦੀ ਇੱਥੇ। ਹਾਂਜੀ, ਮੇਰੇ ਤਾਂ ਜੋ ਕੁਝ ਮਰਜ਼ੀ ਪੁੱਛ ਲਓ ਜੀ, ਪਰ ਸੰਤਾਂ ਦੀ ਸੋਚ ਭਾਰਾਂਗੇ। ਅਸੀਂ ਅੱਗੇ ਲੈ ਕੇ ਜਾਵਾਂਗੇ। ਦੀਪ ਸਿੱਧੂ 100 ਤਿਆਰ ਕਰਾਂਗੇ। ਸਾਰੀ ਦੀਪ ਸਿੱਧੂ ਨੇ ਸਮਝ ਜਿਹੜੇ ਆਏ ਨੇ, ਤੁਸੀਂ ਚਲੋ ਤੀਜੇ ਸਾਹ ਕੱਢ ਦਿਓ ਜੀ, ਬਾਕੀ ਲਾ ਲਓ, ਅੱਧੇ ਕੱਟ ਲਓ, ਅੱਧੀ ਲਾ ਲਓ, ਚਲੋ ਅੱਧੀ ਬਣ ਜਾਣਾ। ਤੇ ਕੌਮ ਕਿੱਥੇ ਜਾਊਗੀ? ਕਿੱਥੇ ਇਕੱਲੇ ਮਗਰ ਇੰਨੀ ਦੁਨੀਆ ਹੋਊਗੀ? ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਵੀ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ, ਬਿਲਕੁਲ। ਦੇਖੋ ਬਾਈ, ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਵੱਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜਿੰਨੀ ਸੰਗਤ ਪਹੁੰਚੇ ਠੀਕ ਹੈ ਜੀ। ਦੇਖੋ ਨੌਜਵਾਨ ਬਹੁਤ ਤੋਂ ਪਹੁੰਚੇ ਰਹੀ ਸਲੈਰੀ ਹੈ ਠੀਕ ਹੈ। ਉਹ ਕਿਉਂ ਸਲੈਰੀ ਹੈ? ਉਹ ਬਣਨਾ ਚਾਹੁੰਦੇ ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ, ਆਪ ਚਲੇ ਗਏ, ਸੋਚ ਨਹੀਂ ਅੱਜ ਵੀ ਜਿੰਦਾ ਠੀਕ ਹੈ ਜੀ। ਜੇ ਅਸੀਂ ਪੜਾਂਗੇ ਦੇਖੀ ਮੈਂ ਕਿਤਾਬ ਲੈ ਕੇ ਆਇਆ ਠੀਕ ਹੈ। ਹੁਣ ਮੈਂ ਜਿਹੜਾ ਹਰ ਇੱਕ ਨੌਜਵਾਨ ਠੀਕ ਹੈ ਕਿਤਾਬ ਪੜ੍ਹੇ ਠੀਕ ਹੈ, ਉਹਨਾਂ ਕੋਈ ਸੇਧ ਲਵੇ ਜੀ। ਆਪਦੀ ਜ਼ਿੰਦਗੀ ਨੂੰ ਸੌਖਾ ਸਵਾਰੇ ਹੈ ਨਾ, ਵੀ ਪੰਥ ਦੀ ਗੱਲ ਕਰੇ, ਆਪਦੀ ਕੌਮੀਅਤ ਦੀ ਗੱਲ ਕਰੇ, ਹੱਕ ਮੰਗੇ ਜੀ ਉਹਦਾ। ਮੈਂ ਤਾਂ ਬੇਨਤੀ ਕਰਦਾ ਨੌਜਵਾਨ ਭਾਈ ਨੂੰ ਠੀਕ ਹੈ ਵੀ ਵੱਧ ਤੋਂ ਵੱਧ ਬਾਈ ਸੋਚਦੇ ਪਹਿਲਾਂ ਦੇਵਾਂਗੇ ਠੀਕ ਹੈ, ਡਟ ਕੇ ਖੜਾਂਗੇ ਆਪਾਂ। ਆਪਣਾ ਹੱਕ ਬਣਦਾ ਜੀ, ਉਹ ਆਪਣੇ ਵਾਸਤੇ ਨੇ ਉਸ ਕਰਕੇ ਠੀਕ ਹੈ, ਆਪਣਾ ਵੀ ਹੱਕ ਬਣਦਾ ਵੀ ਭਾਈ ਕੋਈ ਨਾ ਸਟੈਂਡ ਲਈ ਨਾ ਖਾਤਰ ਕੁਛ ਆਪਾਂ। ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਇਕੱਠ ਹੋਇਆ ਦੀਪ ਸਿੱਧੂ ਦੀ ਅੰਤਿਮ ਅਰਦਾਸ ਹੈ, ਇਸ ਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਹੜ ਉਮੜਿਆ, ਕੀ ਕਹਿਣਾ ਇਹਦੇ ਬਾਰੇ? ਦੇਖੋ, ਕਿਸੇ ਸਮੇਂ ਦੀਪ ਸਿੱਧੂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਗਦਾਰ ਐਲਾਨਿਆ ਸੀ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਬਹੁਤ ਛੇਤੀ ਸੱਚ ਅਤੇ ਝੂਠ ਦਾ ਜਿਹੜਾ ਨਿਤਾਰਾ ਆ ਉਹ ਹੋ ਜਾਵੇਗਾ। ਕਾਮਰੇਡਾਂ ਦੇ ਮੂੰਹ ਦੇ ਉੱਤੇ ਜਿਹੜੀ ਚਪੇੜ ਆ ਉਹ ਵੱਜੇਗੀ। ਤੇ ਅੱਜ ਦੀਪ ਸਿੱਧੂ ਨੂੰ ਪੰਜਾਬ ਦੀ ਨੌਜਵਾਨੀ, ਸਿੱਖ ਜਵਾਨੀ ਕਿੰਨਾ ਪਿਆਰ ਕਰਦੀ ਏ, ਆ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ, ਉਹ ਹਿੰਦ ਸਰਕਾਰ ਵੱਲੋਂ, ਏਜੰਸੀਆਂ ਵੱਲੋਂ, ਬੀਜੇਪੀ ਵੱਲੋਂ, ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਆ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਜਿਸ ਤਹਿਤ ਉਹ ਵੀਰ ਸਾਡੇ ਤੋਂ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਵੀਰ ਦਾ ਜਿਹੜਾ ਸਾਨੂੰ ਘਾਟਾ ਪਿਆ ਆ ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਅਸੀਂ ਬਾਣੇ ਦੇ ਧਾਰਨੀ ਹੋਈਏ, ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਜਿਹੜਾ ਡਟ ਕੇ ਪਹਿਰਾ ਦਈਏ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਹੋਰ ਵੀਰ ਉਹ ਕੱਲੇ 3 ਬਿੱਲਾਂ ਤੱਕ ਹੀ ਆਪਣੀ ਲੜਾਈ ਰੱਖ ਰਹੇ ਸਨ, ਸੰਘਰਸ਼ ਰੱਖ ਰਹੇ ਸਨ, ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ, ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ, ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ, ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ, ਸ਼ੰਭੂ ਮੋਰਚਾ ਵੀ ਲਾਇਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਆਜ਼ਾਦੀ ਦੀ ਗੱਲ ਕੀਤੀ, ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ, ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਆ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ? ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ, ਸੋਚ ਰੱਖਦਾ ਸੀ, ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ, ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ। ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ, ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ, ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ, ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਿਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ
ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ, ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ ਜਿਹੜੀ ਹੈਗੀ ਹੈ ਸ਼ਮੂਲੀਅਤ ਹੈ। ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ, ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਇਕੱਲਾ ਪੰਜਾਬ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ, ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧੋ, ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ, ਤੇ ਇੱਥੇ ਵੀ ਸਾਡੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰੋ ਗੱਡੀਆਂ ਆਈਆਂ ਨੇ। ਸਵੇਰੇ ਅਸੀਂ ਸੰਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਜਿਨ੍ਹਾਂ ਦੀ ਸੋਚ ਹੈ, ਜਿਹੜੀ ਕੱਟੜਵਾਦੀ ਸੋਚ ਹੈ, ਉਹ ਸਾਡੇ ਵੀ ਖਿਲਾਫ ਨੇ, ਪਰ ਕਦੀ ਇਹਨਾਂ ਦੀ ਪਰਵਾਹ ਨਹੀਂ ਕੀਤੀ। ਤੇ ਅਸੀਂ ਆਉਣ ਵਾਲੇ ਟਾਈਮ ਇੱਕ ਇਹ ਵੀ ਆਨੇ ਆ ਵੀ ਆ ਨੋਟ ਆ, ਜਿਹਨੇ ਨੋਟ ਤੇ ਸਾਡੀ ਪੰਜਾਬੀ ਭਾਸ਼ਾ ਲਿਖੀ ਹੈ ਜਿਹੜਾ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ, ਨੋਟਾਂ ਦੇ ਉੱਤੋਂ ਵੀ ਇਹਨਾਂ ਪੰਜਾਬੀ ਮਿਟਾ ਦੇਣੀ। ਦੀਪ ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ, ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਉਹਨੂੰ ਦਿੱਤਾ ਗਿਆ ਹੈ ਰੋਲ, ਵੀ ਐਕਸੀਡੈਂਟ ਹੋਇਆ ਹੈ, ਤੇ ਉਹਦੇ ਤੇ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ, ਮੇਰੇ ਕੋਲ ਡੰਪਰ ਨੇ ਜਾਂ ਜੇਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ, ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਵੱਜ ਜਾਂਦੀ ਹੈ ਸੱਟਾ, ਜਾਂ ਕੋਈ ਬੰਦਾ ਹੋ ਰਿਹਾ ਹੈ, ਇਸ ਤਰ੍ਹਾਂ ਕਦੀ ਬਚੇ ਨੇ। ਉਹਦੇ ਮੱਥੇ ਦੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੋਈ ਸ਼ੈ, ਪਰ ਉਹਨੂੰ ਤੇ ਸੱਟ ਹੀ ਕੋਈ ਨਹੀਂ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ, ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਇਸ ਜ਼ੋਰ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਈ ਨਹੀਂ ਇਸ ਦੇਸ਼ ਦੇ ਵਿੱਚੋਂ। ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਹਨ, ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਕਿਸਾਨ ਸਿੱਖ ਜਿਹੜੇ ਨੇ, ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਅੱਜ ਨੌਜਵਾਨੋ, ਜਾਗੋ ਨੌਜਵਾਨੋ, ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ, ਨਹੀਂ ਤਾਂ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ? ਤੇ ਸਾਨੂੰ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਹੈ, ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਹੈ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ। ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਧਰ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵਿਚਾਰ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ, ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ, ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ। ਤੇ ਤੁਹਾਡਾ ਕੀ ਕਹਿਣਾ ਹੈ ਕਿ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀਗੀ, ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ। ਔਰ ਬਿਲਕੁਲ ਨਹੀਂ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆਗਾ, ਬਾਈ ਦੇ ਨਾਲ ਕੰਮ ਵੀ ਕੀਤਾਗਾ, ਰੰਗ ਪੰਜਾਬ ਫਿਲਮ ਵੀ ਕੀਤੀ ਆ ਬਾਈ ਨਾਲ,
ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ ਔਰ ਲੱਗਦੇ ਨਹੀਂ ਸੀ ਵੀ ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ। ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ, ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ ਉਹਨਾਂ ਦੇ ਨਾਲ ਖੜਨਾ ਚਾਹੀਦਾਗਾ। ਔਰ ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐ ਸੀ ਵੀ ਸਾਡੇ ਨੌਜਵਾਨ ਉਧਰ ਹੀ ਤੁਰ ਪਏ, ਪਰ ਤੁਸੀਂ ਅੱਜ ਇੱਥੇ ਮਤਲਬ ਦੇਖ ਕੇ ਦੇਖੋ ਇੱਕ ਆਵਾਜ਼ ਜਿਹੜੀ ਜਾਗੀ ਸੀਗੀ ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਇਹ ਵੀਰ ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ, ਕਿਉਂਕਿ ਜਦੋਂ ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ ਆ, ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਇਹ ਮਤਲਬ ਵਾਕਈ ਕੌਮ ਦਾ ਰਹਿਨੁਮਾ ਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਹੈਗਾ, ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਜਾਂਦਾ। ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ। ਜਿਹੜੀ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਹੈਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਹੈਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਹੈਗਾ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ। ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂ ਪਤੀ ਹੋ ਕੇ ਉਹ ਮਤਲਬ ਕਿ ਆ ਕੇ ਸਾਡੇ ਵਿੱਚ ਮਿਲ ਗਿਆ, ਕਿਉਂਕਿ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ। ਉਸ ਟਾਈਮ ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗ ਗਏ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ। ਫਿਰ ਉਸ ਟਾਈਮ ਜਦੋਂ ਇਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਆ, ਮੇਰੀ ਮੌਤ ਕਰਾਈ ਜਾ ਸਕਦੀ ਆ। ਮਤਲਬ ਕਿ ਉਸ ਟਾਈਮ ਸੰਚੇਤ ਰਹਿਣ ਦੀ ਲੋੜ ਸੀਗੀ। ਉਹ ਬਹੁਤ ਹੀਰਾ ਆ ਕੌਮ ਦਾ, ਔਰ ਕੌਮ ਨੂੰ ਜਗਾ ਕੇ ਗਿਆ। ਸੰਤ ਬਾਬਾ ਜਰਨੈਲ ਸਿੰਘ ਤੋਂ ਬਾਅਦ 84 ਤੋਂ ਬਾਅਦ ਦੇ ਵਿੱਚ, ਜਦ ਕਿ ਅਸੀਂ 47 ਤੋਂ ਲੈ ਕੇ ਅਸੀਂ ਉੱਜੜਦੇ ਆ ਰਹੇ ਹਾਂ, ਅੱਜ ਤੱਕ ਸਾਡਾ ਭਵਿੱਖ ਦੱਸ ਦਿਓ। 47 ਤੋਂ ਬਾਅਦ ਦੇ ਵਿੱਚ 47 'ਚ ਅਸੀਂ ਮਾਰੇ ਗਏ, 65 'ਚ ਅਸੀਂ ਮਾਰੇ ਗਏ, 71 'ਚ ਅਸੀਂ ਮਾਰੇ ਗਏ, 78 'ਚ ਅਸੀਂ ਮਾਰੇ ਗਏ, 78 ਤੋਂ ਲੈ ਕੇ 93 ਤੱਕ ਅਸੀਂ ਮਾਰੇ ਗਏ। ਬਾਅਦ 'ਚ ਸਾਨੂੰ ਨਸ਼ੇ ਨਾਲ ਮਾਰਿਆ ਗਿਆ, ਬਾਅਦ 'ਚ ਸਾਨੂੰ ਸਿਆਸਤ ਨਾਲ ਮਾਰਿਆ ਗਿਆ। ਮਰਦੇ ਹੀ ਆ ਰਹੇ ਆ, ਕੋਈ ਚੱਜ ਦਾ ਕੰਮ ਤੇ ਸਾਡੇ ਨਾਲ ਹੋਇਆ ਹੀ ਨਹੀਂ। ਜਿਹੜੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਸਾਡੇ ਗੁਰੂ ਸਾਨੂੰ ਜਿਸ ਰਸਤੇ ਦੇ ਮਾਰਗ ਤੇ ਤੋਰ ਕੇ ਗਏ, ਉਹ ਦੀਪ ਸਿੱਧੂ ਮੁੜ ਉਸ ਲਈ ਤੇ ਸਾਨੂੰ ਲੈ ਕੇ ਆਇਆ। ਇਹ ਨਵੀਂ ਪੀੜ੍ਹੀ ਅੱਗੇ ਗੁਜ਼ਾਰਿਸ਼ ਆ ਕਿ ਉਹਦੀ ਸੋਚ ਨੂੰ ਪੜੋ, ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਰਾਤ ਦਿਨ ਪੜੋ। ਸੰਤ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਆ, ਉਹ ਇੱਕ ਦਿਨ ਉਹਨਾਂ ਕਹਿ ਗਿਆ ਇੱਕ ਦਿਨ ਖਾਲਿਸਤਾਨ ਬਣੇਗਾ ਔਰ ਬਣੇਗਾ ਔਰ ਬਣੇਗਾ, ਔਰ ਇਹਦੇ ਵਿੱਚ ਕੋਈ ਕਿੰਤੂ ਤੇ ਪਰੰਤੂ ਨਹੀਂ ਆ, ਕਿਉਂਕਿ ਸਾਡੀ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਉਹ ਬਾਹਰ ਜਾ ਰਹੀ ਆ, ਔਰ ਸਾਨੂੰ ਜਿਹੜਾ ਦਿਨੋਂ ਦਿਨ ਸਾਡਾ ਨੁਕਸਾਨ ਕੀਤਾ ਜਾ ਰਿਹਾ ਆ। ਨਸ਼ਾ ਇੰਨਾ ਜ਼ਿਆਦਾ ਸਾਡੇ ਪੰਜਾਬ 'ਚ ਲੈ ਕੇ ਆਏ ਨੇ ਵੀ ਨਹੀਂ ਲੈ ਕੇ ਆਏ ਆ, ਲੇਕਿਨ ਸਾਡੀਆਂ ਉਧਰੋਂ ਸਾਡੇ ਜਿਹੜੇ ਬੱਚੇ ਆ ਉਹ ਕੱਲੇ ਇੱਕ ਦੋ ਬੱਚੇ ਰਹਿ ਗਏ ਆ। ਉਹ ਬਹੁਤ ਤਰਸ ਦੀ ਗੱਲ ਆ, ਮਤਲਬ ਕਿ ਸਾਨੂੰ ਬਹੁਤ ਸੰਚੇਤ ਹੋਣ ਦੀ ਲੋੜ ਆ। ਉਹ ਦੀਪ ਸਿੱਧੂ ਦੀ ਜਿਹੜੀ ਇਹ ਅਮਰ ਰਹੇਗਾ, ਸਦਾ ਅਮਰ ਰਹੇਗਾ, ਲੇਕਿਨ ਉਹ ਬਹੁਤ ਵੱਡੀ ਸ਼ਹਾਦਤ ਦੇ ਗਿਆ ਕੌਮ ਵਾਸਤੇ, ਕੌਮ ਨੂੰ ਜਗਾ ਕੇ ਗਿਆ, ਔਰ ਸਿਮਰਜੀਤ ਸਿੰਘ ਮਾਨ ਦੇ ਲੜ ਲਾ ਕੇ ਗਿਆ। ਔਰ ਅੱਜ ਦੀਆਂ 4-5 ਸਾਲ ਨਿਕਲ ਜਾਣਗੇ ਜੋ ਹੁਣ ਸਿਆਸਤ ਹੋਈ ਆ, ਅਗਲੇ ਆਉਣ ਵਾਲੇ 5 ਸਾਲਾਂ ਬਾਅਦ ਸਿਰਫ ਮਾਨ ਹੀ ਮਾਨ ਹੋਵੇਗਾ। ਮਾਨ ਸਾਹਿਬ ਦੀ ਪ੍ਰਮਾਤਮਾ ਲੰਮੀ ਉਮਰ ਕਰੇ, ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਉਹਨਾਂ ਵੀ DIG ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਨਾਲ ਪੰਜਾਬ ਦੇ ਲੋਕਾਂ ਨੂੰ ਜੋੜ ਕੇ ਗਿਆ, ਪਰ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਆ, ਇਹ ਇੱਕ ਵੱਖਰਾ ਵਿਸ਼ਾ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਦੱਸੇਗਾ। ਜੁੜੇ ਰਹੋ ਇੰਡੋਜ਼ TV ਆਸਟ੍ਰੇਲੀਆ ਨਾਲ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਨੌਜਵਾਨ, ਬਜ਼ੁਰਗ, ਔਰਤਾਂ, ਮਤਲਬ ਹਰ ਇੱਕ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਾ ਉਹ ਸ਼ਖਸ ਹੈ ਜਿਹੜਾ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਹੋਇਆ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇੰਡੋਸ ਟੀਵੀ ਆਸਟ੍ਰੇਲੀਆ ਤੇ। ਖਾਲਿਸਤਾਨ ਜ਼ਰੂਰੀ ਆ, ਖਾਲਿਸਤਾਨ ਜ਼ਰੂਰੀ ਆ। ਬੋਲੇ ਦੀਪ ਸਿੱਧੂ ਦੇ ਪੋਸਟਰ ਹਰ ਇੱਕ ਵਿਅਕਤੀ ਦੇ ਹੱਥ ਵਿੱਚ ਖੜੇ ਹੋਏ ਆ। ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਪੋਸਟਰ ਖੜੇ ਹੋਏ ਆ, ਨਾਅਰੇ ਲਗਾਏ ਜਾ ਰਹੇ ਆ। ਕੀ ਕਹਿਣਾ ਤੁਹਾਡਾ ਦੀਪ ਸਿੱਧੂ ਬਾਰੇ, ਕੀ ਕਹਿਣਾ? ਦੀਪ ਸਿੱਧੂ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ ਜੋ ਕਿ ਸੁੱਤੀ ਕੌਮ ਨੂੰ ਜਗਾ ਗਿਆ। ਨੌਜਵਾਨ ਉਸ ਦੇ ਭੋਗ ਉੱਤੇ ਬਹੁਤ ਹੀ ਸ਼ਰਧਾ ਪੂਰਵਕ ਨਾਲ ਆਏ ਹਨ ਤੇ ਨਮਸਤਕ ਹੋਣ ਲਈ ਉਸ ਨੂੰ ਸ਼ਰਧਾਂਜਲੀ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਦੀਪ ਸਿੱਧੂ ਖਾਲਿਸਤਾਨ ਸਿੱਧੂ ਜਿੰਦਾਬਾਦ। ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨੌਜਵਾਨ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ, ਜੋ ਖਾਲਸਾ ਪੰਥ ਦੇ ਜੋ ਨਿਸ਼ਾਨ ਨੇ, ਨਿਸ਼ਾਨ ਸਾਹਿਬ ਆ, ਉਹ ਸੰਗਤਾਂ ਦੇ ਹੱਥ ਵਿੱਚ ਫੜੇ ਹੋਏ ਨੇ। ਖਾਲਿਸਤਾਨ ਜ਼ਰੂਰੀ ਆ, ਪੈਰਾਂ ਦੇ ਅੱਗੇ ਠੋਕ ਕੇ, ਵਾਈਟ ਬੈਲੈਂਸ ਘੱਟ ਕਰ, ਹੋਰ ਘੱਟ। ਪੈਰਾਂ ਦੇ ਅੱਗੇ ਠੋਕ ਕੇ, ਪੈਰਾਂ ਦੇ ਅੱਗੇ ਠੋਕ ਕੇ। ਫਤਿਹਗੜ੍ਹ ਸਾਹਿਬ ਮੌਜੂਦ ਆ, ਜਿੱਥੇ ਕਿ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੂੰ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ। ਤੇ ਇੱਥੇ ਸੰਗਤ ਹੈ ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ, ਬਜ਼ੁਰਗ, ਔਰਤਾਂ ਪਹੁੰਚੇ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ, ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਹੈ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ। ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲ ਰਹੀਆਂ ਹਰ ਪਾਸੇ ਹੀ ਸਮਰਥਨ ਉਹਨੂੰ ਮਿਲ ਰਿਹਾ ਹੈ। ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ, ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ ਚੋਂ। ਤੋ ਉਹ ਸਾਰੇ ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ ਚੋਂ ਕੋਨੇ-ਕੋਨੇ ਚੋਂ ਆ ਰਹੇ ਆ, ਵੱਡੇ ਵੱਡੇ ਕਾਫਲੇ ਆਪਾਂ ਦੇਖ ਰਹੇ ਆ। ਬਹੁਤ ਭਾਰੀ ਮਤਲਬ ਕਿ ਇਕੱਠ ਹੈ। ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ, ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ, ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਕਿਤੇ ਉਹਦੇ ਸ਼ਬਦਾਂ ਤੇ ਉਹਦੇ ਫਲਸਫੇ ਤੇ ਸ਼ੰਕਾ ਜਿਹੜੀ ਜ਼ਾਹਰ ਕੀਤੀ ਜਾਂਦੀ ਸੀ। ਕਿਤੇ ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ ਗਏ, ਕਦੇ ਉਹਨੂੰ ਆਰਐਸਐਸ ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ? ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ। ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ ਤੇ ਸ਼ੱਕ ਕੀਤੇ ਜਾਂਦੇ ਆ ਵੀ ਇਹ ਕੁਛ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ, ਕਿਸਾਨ ਮੂਵਮੈਂਟ। ਹਾਂਜੀ, ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ, ਕਿਉਂਕਿ ਜਿਹੜੀਆਂ ਸਥਾਪਤਾਂ ਸੀ, ਸਟੇਜਾਂ ਦੇ ਕਾਬਜ ਸੀਗੀਆਂ, ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਇਹ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜ੍ਹੀ ਜਿਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਮਤਲਬ ਕਿ ਨੰਗਿਆ ਚਿੱਟੇ ਰੂਪ 'ਚ ਜ਼ਾਹਰ ਸੀ, ਉਹ ਕਦੇ ਉਹਨੇ ਗੱਲ ਲੁਕੋਈ ਨਹੀਂ ਸੀ। ਉਹ ਸਭ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਉਹ ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ। ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਵੀ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ। ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। ਤਾਂ ਜਦੋਂ ਇੱਕ ਵਾਰੀ ਜਿਉਂਦਾ ਹੁੰਦਾ ਬੰਦਾ, ਲੋਕਾਂ 'ਚ ਫਿਰ ਕੁਛ ਤਬਕੇ 'ਚ
ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ ਚੋਂ। ਤਾਂ ਇਹਦਾ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ? ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ। ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਹੈ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ 'ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ, ਜਿਹਦੇ 'ਚ ਇੱਕ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ 'ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲਿਆਂ ਨੂੰ ਲੱਗਿਆ ਹੈ ਨਾ। ਉਹਦੇ ਚਾਹੁਣ ਵਾਲੇ ਕੌਣ ਸੀ? ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ, ਇਹਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ ਹੈ ਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਵੀ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ ਨਾ। ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ ਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਜਿਹੜੀ ਮਤਲਬ ਜਿਹੜਾ ਸੰਘੀ ਢਾਂਚਾ ਹੈ ਉਹ ਮਤਲਬ ਮਜ਼ਬੂਤ ਹੋਵੇ ਹੈ ਨਾ। ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ। ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ, ਜਿਵੇਂ ਮਤਲਬ ਆਪਾਂ ਹੁਣ ਵਾਲੇ ਸੰਦਰਭ ਵਿੱਚ ਵੀ ਗੱਲ ਕਰੀਏ ਜੀ, ਤਾਂ ਇਹ ਸੀਗਾ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ, ਇਹ ਸਟੇਟ ਸੂਚੀ ਦਾ ਵਿਸ਼ਾ ਹੈ। ਬਿਲਕੁਲ, ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ ਜੀ ਜੀ ਜੀ। ਪਰ ਸੈਂਟਰ ਨੇ ਧੱਕੇ ਨਾਲ ਇਹਦੇ ਤੇ ਕਾਨੂੰਨ ਬਣਾਇਆ ਜੀ, ਸੰਵਿਧਾਨਕ ਉਲੰਘਣਾ ਕੀਤੀ ਜੀ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ ਨਾ। ਤਾਂ ਇਹ ਵੀ ਗੱਲ ਉੱਪਰ ਕੀ ਆ ਗਈ ਵੀ ਯਾਰ ਵੀ ਜਿਹੜਾ ਮੰਡੀਕਰਨ ਹੈ, ਇਹ ਵੀ ਜਿਹੜਾ ਮੰਡੀਕਰਨ ਹੈ ਟ੍ਰੇਡ 'ਚ ਨਹੀਂ ਆਉਂਦਾ, ਤੇ ਜਿਹੜਾ ਮੰਡੀਕਰਨ ਹੈ ਇਹ ਵੀ ਸਟੇਟ ਦੀ ਸੂਚੀ 'ਚ ਆਉਂਦਾ। ਤਾਂ ਜਦੋਂ ਇਹ ਗੱਲ ਸਿੱਧੀ ਆ ਗਈ ਕਿ ਯਾਰ ਜਿਹੜੇ ਸਾਡੇ ਕੋਲੇ ਮਾੜੇ ਮੋਟੇ ਹੱਕ ਹਕੂਕ ਸਟੇਟਾਂ ਕੋਲ ਹੈਗੇ ਵੀ ਹੈ, ਉਹਨਾਂ ਨੂੰ ਵੀ ਉਹ ਜਿਹੜੀ ਕੇਂਦਰੀਕਰਨ ਦੀ ਪਾਲਿਸੀ ਦੇ ਨਾਲ ਸੈਂਟਰ ਸਟੇਟਾਂ ਦੇ ਇਹ ਹੱਕ ਖੋ ਰਹੀ ਹੈ। ਤੇ ਜਦੋਂ ਇਹ ਸਟੇਟਾਂ ਜਿਹੜੀਆਂ ਬਣੀਆਂ ਨੇ ਜਿਹੜੀਆਂ ਹਨਾ, ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ। ਤਾਂ ਇਹ ਸਾਰੀਆਂ ਸਟੇਟਾਂ ਇੱਕ ਭਾਸ਼ਾ ਨਾਲ ਜੁੜੀਆਂ ਹੋਈਆਂ, ਦੂਜੀਆਂ ਨਾਲ ਕੌਮੀ ਪਛਾਣਾਂ ਨਾਲ ਵੀ ਜੁੜੀਆਂ ਹੋਈਆਂ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਸਾਰੀ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਹੈ, ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ। ਮਤਲਬ ਗੱਲ ਅਸਲ 'ਚ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ, ਜਿਹਨੂੰ ਐਡਰੈਸ ਕਰ ਰਿਹਾ ਸੀ, ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ ਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ, ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ ਹੈ ਨਾ। ਤਾਂ ਉਹ ਸਾਰੀਆਂ ਗੱਲਾਂ ਬਾਤਾਂ, ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ, ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ? ਉਹ ਕੌਣ ਹੈ? ਦੇਖੋ, ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ, ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ ਇੱਕ ਆਪਣਾ। ਉਹਦੇ 'ਚੋਂ ਪੰਥ ਅਕਾਲ ਪੁਰਖ ਦੇ ਉੱਤੇ ਅਟੱਲ ਵਿਸ਼ਵਾਸ ਰੱਖਦਾ। ਠੀਕ ਹੈ, ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ ਹੈ ਨਾ ਚੱਲ ਰਿਹਾ ਨਾ। ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁੱਝ ਗਿਆ ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਦੇ ਵਿੱਚ ਮੰਨ ਲਈਏ ਆਪਾਂ ਹੈ ਨਾ, ਤਾਂ ਜਿਹੜਾ ਦੀਪ ਬੁੱਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ, ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚਦੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨਾ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ, ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ।
ਹਾਂਜੀ ਹਾਂ, ਉਹ ਤਾਂ ਹੈ। ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ। ਜਿੱਦਾਂ ਦੀਪ ਬਾਈ ਨੇ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ ਕੈਮਰਾ ਅੱਗੇ ਬੋਲਦਾ ਰਿਹਾ। ਇੱਕ ਸਾਡੇ ਲਈ ਇੱਕ ਆਈਕਨ ਬਣਿਆ ਸੀ ਯੂਥ ਲਈ। ਤੇ ਹੁਣ ਅੱਜ ਉਹਦੀ ਅੰਤਮ ਅਰਦਾਸ ਤੇ ਪਹੁੰਚੇ ਹਾਂ ਤਾਂ ਸਾਰੇ ਮੇਰੇ ਜਿੰਨੇ ਨੌਜਵਾਨ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਉਹਦੀ ਸ਼ਹਾਦਤ ਦਾ ਮੁੱਲ ਪਾਇਆਗਾ, ਇਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ। ਆਪਾਂ ਸਾਰਾ ਕੁਝ ਆਪਣੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ ਤੁਸੀਂ ਦੱਸੋ। ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਨੇ ਬਣਾਇਆ ਨਹੀਂ ਸੀ, ਕਿਸੇ ਕੌਮ ਦਾ ਲੀਡਰ ਜਾਂ ਕੋਈ ਦੰਦ 20 ਸਾਲ ਦਾ ਮੁਖੀ। ਅਸੀਂ ਤਾਂ ਕਹਿੰਦਾ ਅੱਜ ਦੰਦ 60 ਖੁਦ ਮੁਖੀ ਹੈ ਧੂਮਾ। ਜੱਜ ਉਹ ਮਰ ਜਾਂਦਾ ਹੈ ਤਾਂ ਕੌਮ ਕਹੂਗੀ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ। ਜੇ ਅੱਜ ਉਹ ਧੂਮਾ ਮਰ ਜਾਂਦਾ, ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ ਉਹਨਾਂ ਹਾਂ ਜੀ, ਕੀ ਇਤਰਾਜ਼ ਆ ਤੁਹਾਨੂੰ? ਕਿਤੇ ਦੀ ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿੱਥੇ ਖੜੀ ਹੈ ਜਾ ਕੇ। ਹਾਂਜੀ, ਅਸੀਂ ਤਾਂ ਕਹਿੰਦੇ ਆ ਵੀ ਸੰਤਾਂ ਦੀ ਸੋਚ ਦਾ ਪਹਿਲਾਂ ਕਿਹੜਾ ਲੋਕਾਂ ਨੂੰ ਪਤਾ ਨਹੀਂ ਸੀ। ਹਾਂਜੀ, ਹੁਣ ਜਿਹੜੀਆਂ ਸਾਡੇ ਚੀਜ਼ਾਂ ਦੇ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਅਖਬਾਰ ਨਹੀਂ ਸੱਚ ਦੱਸਦੇ, ਟੀਵੀ ਨਹੀਂ ਸੱਚ ਦੱਸਦੇ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੰਮ ਜਗਾਤੀ। ਅੱਗੇ ਹੁਣ ਆ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ 10 ਸਾਲਾਂ 'ਚ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਾਈ ਜੀ ਇੱਥੇ ਝੂਠ ਵੀ ਬਹੁਤ ਹੈ, ਤੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕਾਂ ਨੂੰ ਉਲਝਾਉਣ ਵਾਸਤੇ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਉਲਝਾ, ਮੈਂ ਆਪਦੇ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ। ਨਹੀਂ ਬਿਲਕੁਲ, ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ। ਹਾਂਜੀ, ਉਲਝਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਸ਼ੁਰੂ ਆਪਣਾ, ਜਦੋਂ ਆਪਣਾ ਇਹਨੂੰ ਸੱਦਿਆ, ਜਦੋਂ ਗੱਦੀ ਤੇ ਭਾਇਆ ਹੈ। ਕਹਿੰਦਾ ਮੈਨੂੰ ਸੰਤ ਤੂੰ ਮਨਾ ਕਹਿ, ਉਹਨੂੰ ਸੰਤ ਭਿੰਡਰਾਂ ਵਾਲੀ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ, ਆ ਜਿਹੜਾ 12 ਦਿਨ ਪਹਿਲਾਂ ਆਪਾਂ ਮਨਾਉਣਾ ਸੀ ਸ਼ਹੀਦੀ ਅੱਜ ਜਨਮ ਦਿਨ, ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਪਾਈ ਨਾ, ਮੁੜ ਕੇ ਇੱਥੇ ਆਏ ਹੀ ਨਹੀਂ। ਕੀ ਬਾਦਲ ਨੇ ਸ਼ੋਸ਼ਾ ਛੱਡਤਾ ਨਾਲ ਦੀ ਨਾਲ, ਜੱਟ ਪਾਸ ਕੁਰਤੀਆਂ ਦਿੱਤੀਆਂ, ਤੇ ਕਦੀ ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਕਦੀ ਮਰਗੋਲੀ ਮਰਵਾਉਂਦੇ ਬਾਬੇ ਦੀ ਸਿੱਖਿਆ ਡਿਓਰੀ। ਇਹ ਤੁਸੀਂ ਆਪ ਹੀ ਦੇਖ ਲਓ ਜੀ। ਕੌਮ ਅੱਜ ਤੋਂ ਆਰਐਸਐਸ ਦਾ ਬੰਦਾ ਕਹਿੰਦੇ ਸੀ ਯਾਰ ਸਾ ਬੰਦੇ ਨਹੀਂ ਕੰਮ ਆਉਂਦੀ ਇੱਥੇ। ਹਾਂਜੀ, ਮੇਰੇ ਤਾਂ ਜੋ ਕੁਝ ਮਰਜ਼ੀ ਪੁੱਛ ਲਓ ਜੀ, ਪਰ ਸੰਤਾਂ ਦੀ ਸੋਚ ਭਾਰਾਂਗੇ। ਅਸੀਂ ਅੱਗੇ ਲੈ ਕੇ ਜਾਵਾਂਗੇ। ਅਸੀਂ ਦੀਪ ਸਿੱਧੂ 100 ਤਿਆਰ ਕਰਾਂਗੇ। ਸਾਰੀ ਦੀਪ ਸਿੱਧੂ ਨੇ ਸਮਝ ਜਿਹੜੇ ਆਏ ਨੇ, ਤੁਸੀਂ ਚਲੋ ਤੀਜੇ ਸਾਹ ਕੱਟ ਦਿਓ ਜੀ, ਬਾਕੀ ਲਾ ਲਓ, ਅੱਧੇ ਕੱਟ ਲਓ, ਅੱਧੀ ਲਾ ਲਓ, ਚਲੋ ਅੱਧੀ ਬਣ ਜਾਣਾ। ਤੇ ਕੌਮ ਕਿੱਥੇ ਜਾਊਗੀ? ਕਿੱਥੇ ਇਕੱਲੇ ਮਗਰ ਇੰਨੀ ਦੁਨੀਆ ਹੋਊਗੀ? ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਵੀ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ, ਬਿਲਕੁਲ। ਦੇਖੋ ਬਾਈ, ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਵੱਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਿੰਨੀ ਸੰਗਤ ਪਹੁੰਚੇ, ਠੀਕ ਹੈ ਜੀ। ਦੇਖੋ ਨੌਜਵਾਨ ਵੱਧ ਤੋਂ ਪਹੁੰਚੇ ਰਹੀ, ਸਲੈਰੀ ਹੈ, ਠੀਕ ਹੈ। ਉਹ ਕਿਉਂ ਸਲੈਰੀ ਹੈ? ਉਹ ਬਣਨਾ ਚਾਹੁੰਦੇ, ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ, ਆਪ ਚਲੇ ਗਏ, ਸੋਚ ਨਹੀਂ ਅੱਜ ਵੀ ਜਿੰਦਾ, ਠੀਕ ਹੈ ਜੀ। ਜੇ ਅਸੀਂ ਪੜਾਂਗੇ, ਦੇਖੀ ਮੈਂ ਕਿਤਾਬ ਲੈ ਕੇ ਆਇਆ, ਠੀਕ ਹੈ। ਹੁਣ ਮੈਂ ਜਿਹੜਾ ਹਰ ਇੱਕ ਨੌਜਵਾਨ, ਠੀਕ ਹੈ, ਕਿਤਾਬ ਪੜ੍ਹੇ, ਠੀਕ ਹੈ, ਉਹਨਾਂ ਕੋਈ ਸੇਧ ਲਵੇ ਜੀ। ਆਪਦੀ ਜ਼ਿੰਦਗੀ ਨੂੰ ਸੌਖਾ ਸਵਾਰੇ, ਹੈ ਨਾ, ਵੀ ਪੰਥ ਦੀ ਗੱਲ ਕਰੇ, ਆਪਦੀ ਕੌਮੀਅਤ ਦੀ ਗੱਲ ਕਰੇ, ਹੱਕ ਮੰਗੇ ਜੀ ਉਹਦਾ। ਮੈਂ ਤਾਂ ਬੇਨਤੀ ਕਰਦਾ ਨੌਜਵਾਨ ਭਾਈ ਨੂੰ, ਠੀਕ ਹੈ, ਵੀ ਵੱਧ ਤੋਂ ਵੱਧ ਬਾਈ ਸੋਚਦੇ ਪਹਿਲਾਂ ਦੇਵਾਂਗੇ, ਠੀਕ ਹੈ, ਡਟ ਕੇ ਖੜਾਂਗੇ ਆਪਾਂ। ਆਪਣਾ ਹੱਕ ਬਣਦਾ ਜੀ, ਉਹ ਆਪਣੇ ਵਾਸਤੇ ਨੇ, ਉਸ ਕਰਕੇ, ਠੀਕ ਹੈ, ਆਪਣਾ ਵੀ ਹੱਕ ਬਣਦਾ ਵੀ ਭਾਈ ਕੋਈ ਨਾ ਸਟੈਂਡ ਲਈ ਨਾ ਖਾਤਰ ਉਸ ਆਪਾਂ। ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਇਕੱਠ ਹੋਇਆ, ਦੀਪ ਸਿੱਧੂ ਦੀ ਅੰਤਿਮ ਅਰਦਾਸ ਹੈ, ਇਸ ਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਹੜ ਉਮੜਿਆ, ਕੀ ਕਹਿਣਾ ਇਹਦੇ ਬਾਰੇ? ਦੇਖੋ, ਕਿਸੇ ਸਮੇਂ ਦੀਪ ਸਿੱਧੂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਗਦਾਰ ਐਲਾਨਿਆ ਸੀ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਬਹੁਤ ਛੇਤੀ ਸੱਚ ਅਤੇ ਝੂਠ ਦਾ ਜਿਹੜਾ ਨਿਤਾਰਾ ਆ ਉਹ ਹੋ ਜਾਵੇਗਾ। ਕਾਮਰੇਡਾਂ ਦੇ ਮੂੰਹ ਦੇ ਉੱਤੇ ਜਿਹੜੀ ਚਪੇੜ ਆ ਉਹ ਵੱਜੇਗੀ। ਤੇ ਅੱਜ ਦੀਪ ਸਿੱਧੂ ਨੂੰ ਪੰਜਾਬ ਦੀ ਨੌਜਵਾਨੀ, ਸਿੱਖ ਜਵਾਨੀ ਕਿੰਨਾ ਪਿਆਰ ਕਰਦੀ ਏ, ਆ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ, ਉਹ ਹਿੰਦ ਸਰਕਾਰ ਵੱਲੋਂ, ਏਜੰਸੀਆਂ ਵੱਲੋਂ, ਬੀਜੇਪੀ ਵੱਲੋਂ, ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਹੈ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ, ਜਿਸ ਤਹਿਤ ਉਹ ਵੀਰ ਸਾਡੇ ਤੋਂ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਵੀਰ ਦਾ ਜਿਹੜਾ ਸਾਨੂੰ ਘਾਟਾ ਪਿਆ ਆ, ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ
ਕਿ ਅਸੀਂ ਬਾਣੇ ਦੇ ਧਾਰਨੀ ਹੋਈਏ, ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਜਿਹੜਾ ਡਟ ਕੇ ਪਹਿਰਾ ਦਈਏ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਹੋਰ ਵੀਰ ਉਹ ਕੱਲੇ 3 ਬਿੱਲਾਂ ਤੱਕ ਹੀ ਆਪਣੀ ਲੜਾਈ ਰੱਖ ਰਹੇ ਸਨ, ਸੰਘਰਸ਼ ਰੱਖ ਰਹੇ ਸਨ, ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ, ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ, ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ, ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ, ਸ਼ੰਭੂ ਮੋਰਚਾ ਵੀ ਲਾਇਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਆਜ਼ਾਦੀ ਦੀ ਗੱਲ ਕੀਤੀ, ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ, ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਆ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ, ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ, ਸੋਚ ਰੱਖਦਾ ਸੀ, ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ, ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ? ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ, ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ, ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ, ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਿਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ, ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ ਜਿਹੜੀ ਹੈਗੀ ਹੈ ਸ਼ਮੂਲੀਅਤ ਹੈ। ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ, ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਜਿਹੜੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਇਕੱਲਾ ਪੰਜਾਬ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧ
ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ ਤੇ ਇੱਥੇ ਵੀ ਸਾਡੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰ ਗੱਡੀਆਂ ਆਈਆਂ ਨੇ। ਸਵੇਰੇ ਅਸੀਂ ਸੰਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਜਿਨ੍ਹਾਂ ਦੀ ਸੋਚ ਹੈ, ਜਿਹੜੀ ਕੱਟੜਵਾਦੀ ਸੋਚ ਹੈ, ਉਹ ਸਾਡੇ ਵੀ ਖਿਲਾਫ ਨੇ, ਪਰ ਕਦੀ ਇਹਨਾਂ ਦੀ ਪਰਵਾਹ ਨਹੀਂ ਕੀਤੀ। ਤੇ ਅਸੀਂ ਆਉਣ ਵਾਲੇ ਟਾਈਮ ਇੱਕ ਇਹ ਵੀ ਆਨੇ ਆ ਵੀ ਆ ਨੋਟ ਆ, ਜਿਹਨੇ ਨੋਟ ਤੇ ਸਾਡੀ ਪੰਜਾਬੀ ਭਾਸ਼ਾ ਲਿਖੀ ਹੈ ਜਿਹੜਾ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ, ਨੋਟਾਂ ਦੇ ਉੱਤੋਂ ਵੀ ਇਹਨਾਂ ਪੰਜਾਬੀ ਮਿਟਾ ਦੇਣੀ। ਦੀਪ ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ, ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਉਹਨੂੰ ਦਿੱਤਾ ਗਿਆ ਹੈ ਰੋਲ, ਵੀ ਐਕਸੀਡੈਂਟ ਹੋਇਆ ਹੈ, ਤੇ ਉਹਦੇ ਤੋਂ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ, ਮੇਰੇ ਕੋਲ ਡੰਪਰ ਨੇ ਜਾਂ ਜੀਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਬਚ ਜਾਂਦੀ ਹੈ, ਸੱਟਾ ਜਾਂ ਕੋਈ ਬੰਦਾ ਹੋ ਰਿਹਾ ਹੈ, ਇਸ ਤਰ੍ਹਾਂ ਕਦੀ ਬਚੇ ਨੇ। ਉਹਦੇ ਮੱਥੇ ਦੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੋਈ ਸ਼ੈ, ਪਰ ਉਹਨੂੰ ਤੇ ਸੱਟ ਹੀ ਕੋਈ ਨਹੀਂ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ, ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ, ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਇਸ ਜ਼ੋਰ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਈ ਨਹੀਂ ਇਸ ਦੇਸ਼ ਦੇ ਵਿੱਚੋਂ। ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਹਨ, ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਕਿਸਾਨ ਸਿੱਖ ਜਿਹੜੇ ਨੇ, ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਨੌਜਵਾਨੋ, ਜਾਗੋ ਨੌਜਵਾਨੋ, ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ, ਨਹੀਂ ਤਾਂ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ? ਤੇ ਸਾਨੂੰ ਮੈਂ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਹੈ, ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਹੈ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ। ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਦੋਂ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵਿਚਾਰ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ, ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ, ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ। ਤੇ ਤੁਹਾਡਾ ਕੀ ਕਹਿਣਾ ਹੈ ਕਿ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀਗੀ, ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ। ਔਰ ਬਿਲਕੁਲ ਹੀ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆ ਹੈਗਾ, ਬਾਈ ਦੇ ਨਾਲ ਕੰਮ ਵੀ ਕੀਤਾ ਹੈਗਾ, ਰੰਗ ਪੰਜਾਬ ਫਿਲਮ ਵੀ ਕੀਤੀ ਆ ਬਾਈ ਨਾਲ, ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ। ਔਰ ਲੱਗਦੇ ਨਹੀਂ ਸੀ ਵੀ ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ? ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ, ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ, ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ, ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ, ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾਗਾ। ਔਰ ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ, ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐ ਸੀ ਵੀ ਸਾਡੇ ਨੌਜਵਾਨ ਉੱਧਰ ਹੀ ਤੁਰ ਪਏ, ਪਰ ਤੁਸੀਂ ਅੱਜ ਇੱਥੇ ਮਤਲਬ ਦੇਖ ਕੇ ਦੇਖੋ, ਇੱਕ ਆਵਾਜ਼ ਜਿਹੜੀ ਜਾਗੀ ਸੀਗੀ, ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਨਹੀਂ ਵੀਰ, ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ? ਕਿਉਂਕਿ ਜਦੋਂ ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ ਆ, ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ, ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਇਹ ਮਤਲਬ ਵਾਕਈ ਕੌਮ ਦਾ ਰਹਿਨੁਮਾ ਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਗਾ, ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਜਾਂਦਾ। ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ।
ਜਿਹੜੀ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਗਾ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ ਗਾ। ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂ ਪਤੀ ਹੋ ਕੇ ਉਹ ਮਤਲਬ ਕਿ ਆ ਕੇ ਸਾਡੇ ਵਿੱਚ ਮਿਲ ਗਿਆ, ਕਿਉਂਕਿ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ। ਉਸ ਟਾਈਮ ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗ ਗਏ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ। ਫਿਰ ਉਸ ਟਾਈਮ ਜਦੋਂ ਇਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਆ, ਮੇਰੀ ਮੌਤ ਕਰਾਈ ਜਾ ਸਕਦੀ ਆ। ਮਤਲਬ ਕਿ ਉਸ ਟਾਈਮ ਸੰਚੇਤ ਰਹਿਣ ਦੀ ਲੋੜ ਸੀਗੀ। ਉਹ ਬਹੁਤ ਹੀਰਾ ਆ ਕੌਮ ਦਾ, ਔਰ ਕੌਮ ਨੂੰ ਜਗਾ ਕੇ ਗਿਆ ਆ। ਸੰਤ ਬਾਬਾ ਜਰਨੈਲ ਸਿੰਘ ਤੋਂ ਬਾਅਦ 84 ਤੋਂ ਬਾਅਦ ਦੇ ਵਿੱਚ, ਜਦ ਕਿ ਅਸੀਂ 47 ਤੋਂ ਲੈ ਕੇ ਅਸੀਂ ਉਜੜਦੇ ਆ ਰਹੇ ਆ, ਅੱਜ ਤੱਕ ਸਾਡਾ ਭਵਿੱਖ ਦੱਸ ਦਿਓ। 47 ਤੋਂ ਬਾਅਦ ਦੇ ਵਿੱਚ 47 'ਚ ਅਸੀਂ ਮਾਰੇ ਗਏ, 65 'ਚ ਅਸੀਂ ਮਾਰੇ ਗਏ, 71 'ਚ ਅਸੀਂ ਮਾਰੇ ਗਏ, 78 'ਚ ਅਸੀਂ ਮਾਰੇ ਗਏ, 78 ਤੋਂ ਲੈ ਕੇ 93 ਤੱਕ ਅਸੀਂ ਮਾਰੇ ਗਏ। ਬਾਅਦ 'ਚ ਸਾਨੂੰ ਨਸ਼ੇ ਨਾਲ ਮਾਰਿਆ ਗਿਆ, ਬਾਅਦ 'ਚ ਸਾਨੂੰ ਸਿਆਸਤ ਨਾਲ ਮਾਰਿਆ ਗਿਆ। ਮਰਦੇ ਹੀ ਆ ਰਹੇ ਆ, ਕੋਈ ਚੱਜ ਦਾ ਕੰਮ ਤੇ ਸਾਡੇ ਨਾਲ ਹੋਇਆ ਹੀ ਨਹੀਂ। ਜਿਹੜੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਸਾਡੇ ਗੁਰੂ ਸਾਨੂੰ ਜਿਸ ਰਸਤੇ ਦੇ ਮਾਰਗ ਤੇ ਤੋਰ ਕੇ ਗਏ, ਉਹ ਦੀਪ ਸਿੱਧੂ ਮੁੜ ਉਸ ਲਈ ਤੇ ਸਾਨੂੰ ਲੈ ਕੇ ਆਇਆ। ਇਹ ਨਵੀਂ ਪੀੜ੍ਹੀ ਅੱਗੇ ਗੁਜ਼ਾਰਿਸ਼ ਆ ਕਿ ਉਹਦੀ ਸੋਚ ਨੂੰ ਪੜੋ, ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਰਾਤ ਦਿਨ ਪੜੋ। ਸੰਤ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਆ, ਉਹ ਇੱਕ ਦਿਨ ਉਹਨਾਂ ਕਹਿ ਗਿਆ ਇੱਕ ਦਿਨ ਖਾਲਿਸਤਾਨ ਬਣੇਗਾ ਔਰ ਬਣੇਗਾ ਔਰ ਬਣੇਗਾ, ਔਰ ਇਹਦੇ ਵਿੱਚ ਕੋਈ ਕਿੰਤੂ ਤੇ ਪਰੰਤੂ ਨਹੀਂ ਆ, ਕਿਉਂਕਿ ਸਾਡੀ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਉਹ ਬਾਹਰ ਜਾ ਰਹੀ ਆ, ਔਰ ਸਾਨੂੰ ਜਿਹੜਾ ਦਿਨੋਂ ਦਿਨ ਸਾਡਾ ਨੁਕਸਾਨ ਕੀਤਾ ਜਾ ਰਿਹਾ ਆ। ਨਸ਼ਾ ਇੰਨਾ ਜ਼ਿਆਦਾ ਸਾਡੇ ਪੰਜਾਬ 'ਚ ਲੈ ਕੇ ਆਏ ਨੇ ਵੀ ਨਹੀਂ ਲੈ ਕੇ ਆਏ ਆ, ਲੇਕਿਨ ਸਾਡੀਆਂ ਉਧਰੋਂ ਸਾਡੇ ਜਿਹੜੇ ਬੱਚੇ ਆ ਉਹ ਕੱਲੇ ਇੱਕ ਦੋ ਬੱਚੇ ਰਹਿ ਗਏ ਆ। ਉਹ ਬਹੁਤ ਤਰਸ ਦੀ ਗੱਲ ਆ, ਮਤਲਬ ਕਿ ਸਾਨੂੰ ਬਹੁਤ ਸੰਚੇਤ ਹੋਣ ਦੀ ਲੋੜ ਆ। ਉਹ ਦੀਪ ਸਿੱਧੂ ਦੀ ਜਿਹੜੀ ਇਹ ਅਮਰ ਰਹੇਗਾ, ਸਦਾ ਅਮਰ ਰਹੇਗਾ, ਲੇਕਿਨ ਉਹ ਬਹੁਤ ਵੱਡੀ ਸ਼ਹਾਦਤ ਦੇ ਗਿਆ ਕੌਮ ਵਾਸਤੇ, ਕੌਮ ਨੂੰ ਜਗਾ ਕੇ ਗਿਆ, ਔਰ ਸਿਮਰਜੀਤ ਸਿੰਘ ਮਾਨ ਦੇ ਲੜ ਲਾ ਕੇ ਗਿਆ। ਔਰ ਅੱਜ ਦੀਆਂ 4-5 ਸਾਲ ਨਿਕਲ ਜਾਣਗੇ ਜੋ ਹੁਣ ਸਿਆਸਤ ਹੋਈ ਆ, ਅਗਲੇ ਆਉਣ ਵਾਲੇ 5 ਸਾਲਾਂ ਬਾਅਦ ਸਿਰਫ ਮਾਨ ਹੀ ਮਾਨ ਹੋਵੇਗਾ। ਮਾਨ ਸਾਹਿਬ ਦੀ ਪ੍ਰਮਾਤਮਾ ਲੰਮੀ ਉਮਰ ਕਰੇ, ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਉਹਨਾਂ ਵੀ DIG ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਨਾਲ ਪੰਜਾਬ ਦੇ ਲੋਕਾਂ ਨੂੰ ਜੋੜ ਕੇ ਗਿਆ, ਪਰ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਆ, ਇਹ ਇੱਕ ਵੱਖਰਾ ਵਿਸ਼ਾ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਦੱਸੇਗਾ। ਜੁੜੇ ਰਹੋ ਇੰਡੋਜ਼ TV ਆਸਟ੍ਰੇਲੀਆ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਨੌਜਵਾਨ, ਬਜ਼ੁਰਗ, ਔਰਤਾਂ, ਮਤਲਬ ਹਰ ਇੱਕ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਾ ਉਹ ਸ਼ਖਸ ਹੈ ਜਿਹੜਾ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਹੋਇਆ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇੰਡੋਜ਼ TV ਆਸਟ੍ਰੇਲੀਆ ਤੇ। ਖਾਲਿਸਤਾਨ ਜ਼ਰੂਰੀ ਆ, ਖਾਲਿਸਤਾਨ ਜ਼ਰੂਰੀ ਆ। ਬੋਲੇ ਦੀਪ ਸਿੱਧੂ ਦੇ ਪੋਸਟਰ ਹਰ ਇੱਕ ਵਿਅਕਤੀ ਦੇ ਹੱਥ ਵਿੱਚ ਖੜੇ ਹੋਏ ਆ, ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਪੋਸਟਰ ਖੜੇ ਹੋਏ ਆ, ਨਾਅਰੇ ਲਗਾਏ ਜਾ ਰਹੇ ਆ। ਕੀ ਕਹਿਣਾ ਤੁਹਾਡਾ ਦੀਪ ਸਿੱਧੂ ਬਾਰੇ, ਕੀ ਕਹਿਣਾ? ਦੀਪ ਸਿੱਧੂ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ,
ਜੋ ਕਿ ਸੁੱਤੀ ਕੌਮ ਨੂੰ ਜਗਾ ਗਿਆ। ਨੌਜਵਾਨ ਉਸ ਦੇ ਭੋਗ ਉੱਤੇ ਬਹੁਤ ਹੀ ਸ਼ਰਧਾਪੂਰਵਕ ਨਾਲ ਆਏ ਹਨ ਤੇ ਨਮਸਤਕ ਹੋਣ ਲਈ ਉਸ ਨੂੰ ਸ਼ਰਧਾਂਜਲੀ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਦੀਪ ਸਿੱਧੂ ਖਾਲੀ ਸਿੱਧੂ ਜਿੰਦਾਬਾਦ। ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨੌਜਵਾਨ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ, ਜੋ ਖਾਲਸਾ ਪੰਥ ਦੇ ਜੋ ਨਿਸ਼ਾਨ ਨੇ, ਨਿਸ਼ਾਨ ਸਾਹਿਬ ਆ, ਉਹ ਸੰਗਤਾਂ ਦੇ ਹੱਥ ਵਿੱਚ ਫੜੇ ਹੋਏ ਨੇ। ਖਾਲਿਸਤਾਨ ਜ਼ਰੂਰੀ ਆ ਪੈਰਾਂ ਦੇ ਅੱਗੇ ਠੋਕ ਕੇ ਵਾਈਟ ਬੈਲੈਂਸ ਘੱਟ ਕਰ, ਹੋਰ ਘੱਟ। ਪੈਰਾਂ ਦੇ ਅੱਗੇ ਠੋਕ ਕੇ ਪੈਰਾਂ ਦੇ ਅੱਗੇ ਠੋਕ ਕੇ ਫਤਿਹਗੜ੍ਹ ਸਾਹਿਬ ਮੌਜੂਦ ਆ, ਜਿੱਥੇ ਕਿ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੂੰ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ। ਤੇ ਇੱਥੇ ਸੰਗਤ ਹੈ, ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ, ਬਜ਼ੁਰਗ, ਔਰਤਾਂ ਪਹੁੰਚੇ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ, ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ। ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲ ਰਹੀਆਂ ਹਰ ਪਾਸੇ ਹੀ ਸਮਰਥਨ ਉਹਨੂੰ ਮਿਲ ਰਿਹਾ, ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ, ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ ਚੋਂ। ਤੋ ਉਹ ਸਾਰੇ ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ ਚੋਂ ਕੋਨੇ-ਕੋਨੇ ਚੋਂ ਆ ਰਹੇ ਆ, ਵੱਡੇ ਵੱਡੇ ਕਾਫਲੇ ਆਪਾਂ ਦੇਖ ਰਹੇ ਆ। ਬਹੁਤ ਭਾਰੀ ਮਤਲਬ ਕਿ ਇਕੱਠ ਹੈ। ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ, ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ, ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਕਿਤੇ ਉਹਦੇ ਸ਼ਬਦਾਂ ਤੇ ਉਹਦੇ ਫਲਸਫੇ ਤੇ ਸ਼ੰਕਾ ਜਿਹੜੀ ਜ਼ਾਹਰ ਕੀਤੀ ਜਾਂਦੀ ਸੀ। ਕਿਤੇ ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ ਗਏ, ਕਦੇ ਉਹਨੂੰ RSS ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ? ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ। ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ ਤੇ ਸ਼ੱਕ ਕੀਤੇ ਜਾਂਦੇ ਆ ਵੀ ਇਹ ਕੁਛ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ, ਕਿਸਾਨ ਮੂਵਮੈਂਟ। ਹਾਂਜੀ, ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ, ਕਿਉਂਕਿ ਜਿਹੜੀਆਂ ਸਥਾਪਤਾਂ ਸੀ, ਸਟੇਜਾਂ ਦੇ ਕਾਬਜ ਸੀਗੀਆਂ, ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜ੍ਹੀ ਜਿਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਮਤਲਬ ਕਿ ਨੰਗਿਆ ਚਿੱਟੇ ਰੂਪ 'ਚ ਜ਼ਾਹਰ ਸੀ, ਉਹ ਕਦੇ ਉਹਨੇ ਗੱਲ ਲੁਕੋਈ ਨਹੀਂ ਸੀ। ਉਹ ਸਭ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਉਹ ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ। ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ। ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। ਤਾਂ ਜਦੋਂ ਇੱਕ ਵਾਰੀ ਬਦਨਾਮ ਜਿਉਂਦਾ ਹੁੰਦਾ ਬੰਦਾ, ਲੋਕਾਂ 'ਚ ਫਿਰ ਕੁਛ ਤਬਕੇ 'ਚ ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ 'ਚੋਂ। ਤਾਂ ਇਹ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ। ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਹੈ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ 'ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ, ਜਿਹਦੇ 'ਚ ਇੱਕ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ 'ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲੇ ਨੂੰ ਲੱਗਿਆ ਹੈ ਨਾ। ਉਹਦੇ ਚਾਹੁਣ ਵਾਲੇ ਕੌਣ ਸੀ? ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ, ਇਹਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ, ਹੈ ਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਵੀ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ ਨਾ। ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ
ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ ਹਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਜਿਹੜੀ ਮਤਲਬ ਜਿਹੜਾ ਸੰਘੀ ਢਾਂਚਾ ਹੈ ਉਹ ਮਤਲਬ ਮਜ਼ਬੂਤ ਹੋਵੇ ਹਨਾ, ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ, ਜਿਵੇਂ ਮਤਲਬ ਆਪਾਂ ਹੁਣ ਵਾਲੇ ਸੰਦਰਭ ਵਿੱਚ ਵੀ ਗੱਲ ਕਰੀਏ ਜੀ ਤਾਂ ਇਹ ਸੀਗਾ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ, ਇਹ ਸਟੇਟ ਸੂਚੀ ਦਾ ਵਿਸ਼ਾ ਹੈ। ਬਿਲਕੁਲ ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ, ਜੀ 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 ਪਰ ਸੈਂਟਰ ਨੇ ਧੱਕੇ ਨਾਲ ਇਹਦੇ ਤੇ ਕਾਨੂੰਨ ਬਣਾਇਆ, ਜੀ ਸੰਵਿਧਾਨਕ ਉਲੰਘਣਾ ਕੀਤੀ ਜੀ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ ਹਨਾ, ਕੋਲੇ ਮਾੜੇ ਮੋਟੇ ਹੱਕ ਹਕੂਕ ਸਟੇਟਾਂ ਕੋਲੇ ਹੈਗੇ ਵੀ ਹੈ, ਜੀ ਉਹਨਾਂ ਨੂੰ ਵੀ ਉਹ ਜਿਹੜੀ ਕੇਂਦਰੀਕਰਨ ਦੀ ਪਾਲਿਸੀ ਦੇ ਨਾਲ ਸੈਂਟਰ ਸਟੇਟਾਂ ਦੇ ਹੱਕ ਖੋ ਰਹੀ ਹੈ। ਤੇ ਜਦੋਂ ਇਹ ਸਟੇਟਾਂ ਜਿਹੜੀਆਂ ਬਣੀਆਂ ਨੇ ਜਿਹੜੀਆਂ ਹਨਾ, ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ ਤਾਂ ਇਹ ਸਾਰੀਆਂ ਸਟੇਟਾਂ ਇੱਕ ਪਾਸੇ ਤਾਂ ਭਾਸ਼ਾਈ ਪਛਾਣ ਨਾਲ ਜੁੜੀਆਂ ਹੋਈਆਂ, ਦੂਜੀਆਂ ਨਾਲ ਕੌਮੀ ਪਛਾਣਾਂ ਨਾਲ ਵੀ ਜੁੜੀਆਂ ਹੋਈਆਂ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਸਾਰੀ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਹੈ ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ ਮਤਲਬ ਗੱਲ ਅਸਲ 'ਚ ਸਵਾਲ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ, ਜਿਹਨੂੰ ਐਡਰੈਸ ਕਰ ਰਿਹਾ ਸੀ, ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ ਹੈਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ, ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ ਹੈਨਾ, ਤਾਂ ਉਹ ਸਾਰੀਆਂ ਗੱਲਾਂ ਬਾਤਾਂ, ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ, ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ, ਉਹ ਕੌਣ ਹੈ? ਦੇਖੋ ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ, ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ ਇੱਕ ਆਪਣਾ, ਉਹਦੇ ਚੋਂ ਪੰਥ ਅਕਾਲ ਪੁਰਖ ਦੇ ਉੱਤੇ ਅਟੱਲ ਵਿਸ਼ਵਾਸ ਰੱਖਦਾ। ਠੀਕ ਹੈ, ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ ਹੈ ਨਾ ਚੱਲ ਰਿਹਾ ਨਾ, ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁੱਝ ਗਿਆ ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਦੇ ਵਿੱਚੋਂ ਮੰਨ ਲਈਏ ਆਪਾਂ ਹੈ ਨਾ, ਤਾਂ ਜਿਹੜਾ ਦੀਪ ਬੁੱਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਹੈ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚਦੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨਾ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ, ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ। ਹਾਂਜੀ ਹਾਂ, ਉਹ ਤਾਂ ਹੈ। ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ, ਜਿੱਦਾਂ ਦੀਪ ਬਾਈ ਨੇ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ ਕੈਮਰਾ ਅੱਗੇ ਬੋਲਦਾ ਰਿਹਾ, ਇੱਕ ਸਾਡੇ ਲਈ ਇੱਕ ਆਈਕਨ ਬਣਿਆ ਸੀ ਯੂਥ ਲਈ, ਤੇ ਹੁਣ ਅੱਜ ਉਹਦੀ ਅੰਤਿਮ ਅਰਦਾਸ ਤੇ ਪਹੁੰਚੇ ਹਾਂ। ਤਾਂ ਸਾਰੇ ਮੇਰੇ ਜਿੰਨੇ ਨੌਜਵਾਨ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਉਹਦੀ ਸ਼ਹਾਦਤ ਦਾ ਮੁੱਲ ਪਾਇਆਗਾ, ਇਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ ਆਪਾਂ ਸਾਰਾ ਕੁਝ ਆਪਣੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ ਤੁਸੀਂ ਦੱਸੋ। ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਨੇ ਬਣਾਇਆ ਨਹੀਂ ਸੀ, ਕਿਸੇ ਕੌਮ ਦਾ ਲੀਡਰ ਜਾਂ ਕੋਈ ਦੰਦ 20 ਸਾਲ ਦਾ ਮੁਖੀ। ਅਜੇ ਤੱਕ ਕਹਿੰਦਾ ਅੱਜ ਦੰਦ ਟਕਸਾਲਾ ਖੁਦ ਮੁਖੀ ਹੈ ਧੂਮਾ। ਜੱਜ ਉਹ ਮਰ ਜਾਂਦਾ ਹੈ ਤਾਂ ਕੌਮ ਕਹੂਗੀ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ। ਜੇ ਅੱਜ ਉਹ ਧੂਮਾ ਮਰ ਜਾਂਦਾ, ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ? ਉਹਨਾਂ ਹਾਂਜੀ ਕੀ ਇਤਰਾਜ਼ ਆ ਤੁਹਾਨੂੰ? ਕਿਤੇ ਦੀ ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿਤੇ ਖੜੀ ਹੈ ਜਾ ਕੇ। ਹਾਂਜੀ, ਅਸੀਂ ਤਾਂ ਕਹਿੰਦੇ ਆ ਵੀ ਸੰਤਾਂ ਦੀ ਸੋਚ ਦਾ ਪਹਿਲਾਂ ਕਿਹੜਾ ਲੋਕਾਂ ਨੂੰ ਪਤਾ ਨਹੀਂ ਸੀ। ਹਾਂਜੀ, ਹੁਣ ਜਿਹੜੀਆਂ ਸਾਡੇ ਚੀਜ਼ਾਂ ਦੇ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਅਖਬਾਰ ਨਹੀਂ ਸੱਚ ਦੱਸਦੇ, TV ਨਹੀਂ ਸੱਚ ਦੱਸਦੇ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੌਮ ਜਗਾਤੀ। ਅੱਗੇ ਹੁਣ ਆ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ 10 ਸਾਲਾਂ 'ਚ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਾਈ ਜੀ ਇੱਥੇ ਝੂਠ ਵੀ ਬਹੁਤ ਹੈ ਤੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕਾਂ ਨੂੰ ਉਲਝਾਉਣ ਵਾਸਤੇ ਇਹ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਉਲਝਾ, ਮੈਂ ਆਪਦੇ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ।
ਨਹੀਂ ਬਿਲਕੁਲ ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ ਹਾਂਜੀ ਉਲਝਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਸ਼ੁਰੂ ਆਪਣਾ ਜਦੋਂ ਆਪਣਾ ਇਹਨੂੰ ਸੱਦਿਆ ਜਦੋਂ ਗੱਦੀ ਤੇ ਭਾਇਆ ਹੈ ਕਹਿੰਦਾ ਮੈਨੂੰ ਤੂੰ ਮਨਾ ਕਹਿ ਮੈਨੂੰ ਸੰਤ ਪਿੰਡ ਵਾਲੀ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ ਆ ਜਿਹੜਾ 12 ਦਿਨ ਪਹਿਲਾਂ ਆਪਾਂ ਮਨਾਉਣਾ ਸੀ ਸ਼ਹੀਦੀ ਅੱਜ ਜਨਮ ਦਿਨ ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਪਾਈ ਨਾ ਮੁੜ ਕੇ ਇੱਥੇ ਆਏ ਹੀ ਨਹੀਂ। ਕੀ ਬਾਦਲ ਨੇ ਸ਼ੋਸ਼ਾ ਛੱਡਤਾ ਨਾਲ ਦੀ ਨਾਲ ਜੱਟ ਪਾਸ ਕੁਰਤੀਆਂ ਦਿੱਤੀਆਂ ਤੇ ਕਦੀ ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਕਦੀ ਮਰਗੋਲੀ ਮਰਵਾਉਂਦੇ ਬਾਬੇ ਦੀ ਸਿੱਖਿਆ ਡੋਰੀ। ਇਹ ਤੁਸੀਂ ਆਪ ਹੀ ਦੇਖ ਲਓ ਜੀ ਕੌਮ ਅੱਜ ਤੋਂ ਆਰਐਸ ਦਾ ਬੰਦਾ ਕਹਿੰਦੇ ਸੀ ਯਾਰ ਪਤਾ ਨਹੀਂ ਕੰਮ ਆਉਂਦੀ ਇੱਥੇ। ਹਾਂਜੀ ਮੇਰੇ ਤਾਂ ਜੋ ਕੁਝ ਮਰਜ਼ੀ ਪੁੱਛ ਲਓ ਜੀ ਪਰ ਸੰਤਾਂ ਦੀ ਸੋਚ ਭਾਰਾਂਗੇ ਅਸੀਂ ਅੱਗੇ ਲੈ ਕੇ ਜਾਵਾਂਗੇ। ਅਸੀਂ ਦੀਪ ਸਿੱਧੂ 100 ਤਿਆਰ ਕਰਾਂਗੇ। ਸਾਰੀ ਦੀਪ ਸਿੱਧੂ ਨੇ ਸਮਝ ਆਏ ਨੇ। ਤੁਸੀਂ ਚੱਲੋ ਤੀਜੇ ਸਾਹ ਕੱਟ ਦਿਓ ਜੀ ਬਾਕੀ ਲਾ ਲਓ ਅੱਧੇ ਕੱਟ ਲਓ ਅੱਧੀ ਲਾ ਲਓ ਚੱਲੋ ਅੱਧੀ ਬਣ ਜਾਣਾ ਤੇ ਕੌਮ ਕਿੱਥੇ ਜਾਊਗੀ ਕਿੱਥੇ ਇਕੱਲੇ ਮਗਰ ਇੰਨੀ ਦੁਨੀਆ ਹੋਊਗੀ। ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਵੀ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ ਬਿਲਕੁਲ। ਦੇਖੋ ਬਾਈ ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਵੱਡਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਿੰਨੀ ਸੰਗਤ ਪਹੁੰਚੇ ਠੀਕ ਹੈ ਜੀ। ਦੇਖੋ ਨੌਜਵਾਨ ਵੱਧ ਤੋਂ ਪਹੁੰਚੇ ਰਹੀ ਸਲੈਰੀ ਹੈ ਠੀਕ ਹੈ। ਉਹ ਕਿਉਂ ਸਲੈਰੀ ਹੈ? ਉਹ ਬਣਨਾ ਚਾਹੁੰਦੇ ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ ਆਪ ਚਲੇ ਗਏ ਸੋਚ ਨਹੀਂ ਅੱਜ ਵੀ ਜਿੰਦਾ ਠੀਕ ਹੈ ਜੀ। ਜੇ ਅਸੀਂ ਪੜਾਂਗੇ ਦੇਖੀ ਮੈਂ ਕਿਤਾਬ ਲੈ ਕੇ ਆਇਆ ਠੀਕ ਹੈ। ਹੁਣ ਮੈਂ ਜਿਹੜਾ ਹਰ ਇੱਕ ਨੌਜਵਾਨ ਠੀਕ ਹੈ ਕਿਤਾਬ ਪੜ੍ਹੇ ਠੀਕ ਹੈ ਉਹਨਾਂ ਕੋਈ ਸੇਧ ਲਵੇ ਜੀ ਆਪਦੀ ਜ਼ਿੰਦਗੀ ਨੂੰ ਸੌਖਾ ਸਵਾਰੇ ਹੈ ਨਾ ਵੀ ਪੰਥ ਦੀ ਗੱਲ ਕਰੇ ਆਪਦੀ ਕੌਮੀਅਤ ਦੀ ਗੱਲ ਕਰੇ ਹੱਕ ਮੰਗੇ ਜੀ ਉਹਦਾ। ਮੈਂ ਤਾਂ ਬੇਨਤੀ ਕਰਦਾ ਨਾ ਨੌਜਵਾਨ ਭਾਈ ਨੂੰ ਠੀਕ ਹੈ ਵੀ ਵੱਧ ਤੋਂ ਬਾਈ ਸੋਚਦੇ ਪਰ ਦੇਵਾਂਗੇ ਠੀਕ ਹੈ ਡਟ ਕੇ ਖੜਾਂਗੇ ਆਪਾਂ ਆਪਣਾ ਹੱਕ ਬਣਦਾ ਜੀ। ਉਹ ਆਪਣੇ ਵਾਸਤੇ ਨੇ ਉਸ ਕਰਕੇ ਠੀਕ ਹੈ ਆਪਣਾ ਵੀ ਹੱਕ ਬਣਦਾ ਵੀ ਭਾਈ ਕੋਈ ਨਾ ਸਟੈਂਡ ਲਈ ਨਾ ਖਾਤਰ ਉਸ ਆਪਾਂ। ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਇਕੱਠ ਹੋਇਆ ਦੀਪ ਸਿੱਧੂ ਦੀ ਅੰਤਿਮ ਅਰਦਾਸ ਹੈ ਇਸ ਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਹੜ ਉਮੜਿਆ ਕੀ ਕਹਿਣਾ ਇਹਦੇ ਬਾਰੇ? ਦੇਖੋ ਕਿਸੇ ਸਮੇਂ ਦੀਪ ਸਿੱਧੂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਗਦਾਰ ਐਲਾਨਿਆ ਸੀ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਬਹੁਤ ਛੇਤੀ ਸੱਚ ਅਤੇ ਝੂਠ ਦਾ ਜਿਹੜਾ ਨਿਤਾਰਾ ਆ ਉਹ ਹੋ ਜਾਵੇਗਾ। ਕਾਮਰੇਡਾਂ ਦੇ ਮੂੰਹ ਦੇ ਉੱਤੇ ਜਿਹੜੀ ਚਪੇੜ ਆ ਉਹ ਵੱਜੇਗੀ। ਤੇ ਅੱਜ ਦੀਪ ਸਿੱਧੂ ਨੂੰ ਪੰਜਾਬ ਦੀ ਨੌਜਵਾਨੀ ਸਿੱਖ ਜਵਾਨੀ ਕਿੰਨਾ ਪਿਆਰ ਕਰਦੀ ਏ ਆ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ ਉਹ ਹਿੰਦ ਸਰਕਾਰ ਵੱਲੋਂ ਏਜੰਸੀਆਂ ਵੱਲੋਂ ਬੀਜੇਪੀ ਵੱਲੋਂ ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਆ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ ਇਹ ਇੱਕ ਸੋਚੀ ਸਾਜ਼ਿਸ਼ ਸੀ ਜਿਸ ਤਹਿਤ ਉਹ ਵੀਰ ਸਾਡੇ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਸਾਨੂੰ ਘਾਟਾ ਪਿਆ ਆ ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਅਸੀਂ ਬਾਣੇ ਦੇ ਧਾਰਨੀ ਹੋਈਏ ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਡਟ ਪੈ ਦੇਈਏ ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਵੀਰ ਉਹ ਇਕੱਲੇ 3 ਬਿੱਲਾਂ ਆਪਣੀ ਸੰਘਰਸ਼ ਰੱਖ ਰਹੇ ਸਨ ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ ਸ਼ੰਭੂ ਮੋਰਚਾ ਵੀ ਲਾਇਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆਜ਼ਾਦੀ ਦੀ ਗੱਲ ਕੀਤੀ ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਆ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ ਸੋਚ ਰੱਖਦਾ ਸੀ ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ। ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ, ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ ਜਿਹੜੀ ਹੈਗੀ ਹੈ ਸ਼ਮੂਲੀਅਤ ਹੈ। ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ, ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਜਿਹੜੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਕੱਲਾ ਪੰਜਾਬ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ, ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧ, ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ ਤੇ ਇੱਥੇ ਵੀ ਸਾਡੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰੋ ਗੱਡੀਆਂ ਆਈਆਂ ਨੇ। ਸਵੇਰੇ ਅਸੀਂ ਸੰਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਜਿਨ੍ਹਾਂ ਦੀ ਸੋਚ ਹੈ, ਜਿਹੜੀ ਕੱਟੜਵਾਦੀ ਸੋਚ ਹੈ, ਉਹ ਸਾਡੇ ਵੀ ਖਿਲਾਫ ਨੇ, ਪਰ ਕਦੀ ਇਹਨਾਂ ਦੀ ਪਰਵਾਹ ਨਹੀਂ ਕੀਤੀ। ਤੇ ਅਸੀਂ ਆਉਣ ਵਾਲੇ ਟਾਈਮ ਇੱਕ ਇਹ ਵੀ ਆਨੇ ਆ ਵੀ ਆ ਨੋਟ ਆ, ਜਿਹਨੇ ਨੋਟ ਤੇ ਸਾਡੀ ਪੰਜਾਬੀ ਭਾਸ਼ਾ ਲਿਖੀ ਹੈ ਜਿਹੜਾ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ, ਨੋਟਾਂ ਦੇ ਉੱਤੋਂ ਵੀ ਇਹਨਾਂ ਪੰਜਾਬੀ ਮਿਟਾ ਦੇਣੀ। ਦੀਪ ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਉਹਨੂੰ ਦਿੱਤਾ ਗਿਆ ਹੈ ਰੋਲ ਵੀ ਐਕਸੀਡੈਂਟ ਹੋਇਆ ਹੈ, ਤੇ ਉਹਦੇ ਤੋਂ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ ਮੇਰੇ ਕੋਲ ਡੰਪਰ ਨੇ ਜਾਂ ਜੀਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਬਚ ਜਾਂਦੀ ਹੈ, ਸੱਟਾ ਜਾਂ ਕੋਈ ਬੰਦਾ ਹੋ ਰਿਹਾ ਹੈ, ਇਸ ਤਰ੍ਹਾਂ ਕਦੀ ਬਚੇ ਨੇ। ਉਹਦੇ ਮੱਥੇ ਦੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੋਈ ਸ਼ੈ, ਪਰ ਉਹਨੂੰ ਤੇ ਸੱਟ ਹੀ ਕੋਈ ਨਹੀਂ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ, ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਇਸ ਜ਼ੋਰ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਈ ਨਹੀਂ ਇਸ ਦੇਸ਼ ਦੇ ਵਿੱਚੋਂ, ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਹਨ ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਕਿਸਾਨ ਸਿੱਖ ਜਿਹੜੇ ਨੇ, ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਨੌਜਵਾਨੋ, ਜਾਗੋ ਨੌਜਵਾਨੋ,
ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ। ਨਹੀਂ ਤਾਂ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ। ਤੇ ਸਾਨੂੰ ਮੈਂ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਏ, ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਏ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ। ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਦੋਂ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵਿਚਾਰ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ। ਤੇ ਤੁਹਾਡਾ ਕੀ ਕਹਿਣਾ ਹੈ ਕਿ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀਗੀ। ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ, ਔਰ ਇਹ ਬਿਲਕੁਲ ਨਹੀਂ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆ ਹੈਗਾ, ਬਾਈ ਦੇ ਨਾਲ ਕੰਮ ਵੀ ਕੀਤਾ ਹੈਗਾ, ਰੰਗ ਪੰਜਾਬ ਫਿਲਮ ਵੀ ਕੀਤੀ ਆ ਬਾਈ ਨਾਲ, ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ। ਔਰ ਲੱਗਦੇ ਨਹੀਂ ਸੀ ਵੀ ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ। ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ, ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ। ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾ ਗਾ। ਔਰ ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ, ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐਂ ਸੀ ਵੀ ਸਾਡੇ ਨੌਜਵਾਨ ਉੱਧਰ ਹੀ ਤੁਰ ਪਏ। ਪਰ ਤੁਸੀਂ ਅੱਜ ਇੱਥੇ ਮਤਲਬ ਦੇਖ ਕੇ ਦੇਖੋ, ਇੱਕ ਆਵਾਜ਼ ਜਿਹੜੀ ਜਾਗੀ ਸੀਗੀ ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਇਹ ਵੀਰ ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ? ਕਿਉਂਕਿ ਜਦੋਂ ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ ਆ, ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਇਹ ਮਤਲਬ ਵਾਕਈ ਕੌਮ ਦਾ ਰਹਿਨੁਮਾ ਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਗਾ। ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਜਾਂਦਾ, ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ। ਜਿਹੜੇ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਗਾ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ ਗਾ। ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂ ਪਤੀ ਉਹ ਮਿਲ ਕੇ ਆ ਕੇ ਸਾਡੇ ਵਿੱਚ ਮਿਲ ਗਿਆ, ਕਿਉਂਕਿ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ। ਉਸ ਟਾਈਮ ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗ ਗਏ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ। ਫਿਰ ਉਸ ਟਾਈਮ ਜਦੋਂ ਇਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਆ, ਮੇਰੀ ਮੌਤ ਕਰਾਈ ਜਾ ਸਕਦੀ ਆ। ਮਤਲਬ ਕਿ ਉਸ ਟਾਈਮ ਸੰਚੇਤ ਰਹਿਣ ਦੀ ਲੋੜ ਸੀਗੀ। ਉਹ ਬਹੁਤ ਹੀਰਾ ਆ ਕੌਮ ਦਾ, ਔਰ ਕੌਮ ਨੂੰ ਜਗਾ ਕੇ ਗਿਆ। ਸੰਤ ਬਾਬਾ ਜਰਨੈਲ ਸਿੰਘ ਤੋਂ ਬਾਅਦ 84 ਤੋਂ ਬਾਅਦ ਦੇ ਵਿੱਚ, ਜਦ ਕਿ ਅਸੀਂ 47 ਤੋਂ ਲੈ ਕੇ ਅਸੀਂ ਉਜੜਦੇ ਆ ਰਹੇ ਹਾਂ, ਅੱਜ ਤੱਕ ਸਾਡਾ ਭਵਿੱਖ ਦੱਸ ਦਿਓ। 47 ਤੋਂ ਬਾਅਦ ਦੇ ਵਿੱਚ 47 'ਚ ਅਸੀਂ ਮਾਰੇ ਗਏ, 65 'ਚ ਅਸੀਂ ਮਾਰੇ ਗਏ, 71 'ਚ ਅਸੀਂ ਮਾਰੇ ਗਏ, 78 'ਚ ਅਸੀਂ ਮਾਰੇ ਗਏ, 78 ਤੋਂ ਲੈ ਕੇ 93 ਤੱਕ ਅਸੀਂ ਮਾਰੇ ਗਏ। ਬਾਅਦ 'ਚ ਸਾਨੂੰ ਨਸ਼ੇ ਨਾਲ ਮਾਰਿਆ ਗਿਆ, ਬਾਅਦ 'ਚ ਸਾਨੂੰ ਸਿਆਸਤ ਨਾਲ ਮਾਰਿਆ ਗਿਆ। ਮਰਦੇ ਹੀ ਆ ਰਹੇ ਆ, ਕੋਈ ਚੱਜ ਦਾ ਕੰਮ ਤੇ ਸਾਡੇ ਨਾਲ ਹੋਇਆ ਹੀ ਨਹੀਂ। ਜਿਹੜੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਸਾਡੇ ਗੁਰੂ ਸਾਨੂੰ ਜਿਸ ਰਸਤੇ ਦੇ ਮਾਰਗ ਤੇ ਤੋਰ ਕੇ ਗਏ, ਉਹ ਦੀਪ ਸਿੱਧੂ ਮੁੜ ਉਸ ਲਈ ਤੇ ਸਾਨੂੰ ਲੈ ਕੇ ਆਇਆ। ਇਹ ਨਵੀਂ ਪੀੜ੍ਹੀ ਅੱਗੇ ਗੁਜ਼ਾਰਿਸ਼ ਆ ਕਿ ਉਹਦੀ ਸੋਚ ਨੂੰ ਪੜੋ, ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਰਾਤ ਦਿਨ ਪੜੋ। ਸੰਤ
ਸੰਤ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਆ ਉਹ ਇੱਕ ਦਿਨ ਉਹਨਾਂ ਕਹਿ ਗਿਆ ਇੱਕ ਦਿਨ ਖਾਲਿਸਤਾਨ ਬਣੇਗਾ ਔਰ ਬਣੇਗਾ ਔਰ ਬਣੇਗਾ ਔਰ ਇਹਦੇ ਵਿੱਚ ਕੋਈ ਕਿੰਤੂ ਤੇ ਪਰੰਤੂ ਨਹੀਂ ਆ ਕਿਉਂਕਿ ਸਾਡੀ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਉਹ ਬਾਹਰ ਜਾ ਰਹੀ ਆ ਔਰ ਸਾਨੂੰ ਜਿਹੜਾ ਦਿਨੋਂ ਦਿਨ ਸਾਡਾ ਨੁਕਸਾਨ ਕੀਤਾ ਜਾ ਰਿਹਾ ਆ ਨਸ਼ਾ ਇੰਨਾ ਜ਼ਿਆਦਾ ਸਾਡੇ ਪੰਜਾਬ 'ਚ ਲੈ ਕੇ ਆਏ ਨੇ ਵੀ ਨਹੀਂ ਲੈ ਕੇ ਆਏ ਆ ਲੇਕਿਨ ਸਾਡੀਆਂ ਉਧਰੋਂ ਸਾਡੇ ਜਿਹੜੇ ਬੱਚੇ ਆ ਉਹ ਕੱਲੇ ਇੱਕ ਦੋ ਬੱਚੇ ਰਹਿ ਗਏ ਆ ਉਹ ਬਹੁਤ ਤਰਸ ਦੀ ਗੱਲ ਆ ਮਤਲਬ ਕਿ ਸਾਨੂੰ ਬਹੁਤ ਸੰਚੇਤ ਹੋਣ ਦੀ ਲੋੜ ਆ ਉਹ ਦੀਪ ਸਿੱਧੂ ਦੀ ਜਿਹੜੀ ਇਹ ਅਮਰ ਰਹੇਗਾ ਸਦਾ ਅਮਰ ਰਹੇਗਾ ਲੇਕਿਨ ਉਹ ਬਹੁਤ ਵੱਡੀ ਸ਼ਹਾਦਤ ਦੇ ਗਿਆ ਕੌਮ ਵਾਸਤੇ ਕੌਮ ਨੂੰ ਜਗਾ ਕੇ ਗਿਆ ਔਰ ਸਿਮਰਜੀਤ ਸਿੰਘ ਮਾਨ ਦੇ ਲੜ ਲਾ ਕੇ ਗਿਆ ਔਰ ਅੱਜ ਦੀਆਂ 4-5 ਸਾਲ ਨਿਕਲ ਜਾਣਗੇ ਜੋ ਹੁਣ ਸਿਆਸਤ ਹੋਈ ਆ ਅਗਲੇ ਆਉਣ ਵਾਲੇ 5 ਸਾਲਾਂ ਬਾਅਦ ਸਿਰਫ ਮਾਨ ਹੀ ਮਾਨ ਹੋਵੇਗਾ ਮਾਨ ਸਾਹਿਬ ਦੀ ਪ੍ਰਮਾਤਮਾ ਲੰਮੀ ਉਮਰ ਕਰੇ ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ ਉਹਨਾਂ ਵੀ DIG ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਨਾਲ ਪੰਜਾਬ ਦੇ ਲੋਕਾਂ ਨੂੰ ਜੋੜ ਕੇ ਗਿਆ ਪਰ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਆ ਇਹ ਇੱਕ ਵੱਖਰਾ ਵਿਸ਼ਾ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਦੱਸੇਗਾ। ਜੁੜੇ ਰਹੋ ਇੰਡੋਸ TV ਆਸਟ੍ਰੇਲੀਆ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ TV ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਨੌਜਵਾਨ ਬਜ਼ੁਰਗ ਔਰਤਾਂ ਮਤਲਬ ਹਰ ਇੱਕ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਾ ਉਹ ਸ਼ਖਸ ਹੈ ਜਿਹੜਾ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਹੋਇਆ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇੰਡੋਸ TV ਆਸਟ੍ਰੇਲੀਆ ਤੇ। ਖਾਲਿਸਤਾਨ ਜ਼ਰੂਰੀ ਆ ਖਾਲਿਸਤਾਨ ਜ਼ਰੂਰੀ ਆ ਬੋਲੇ ਦੀਪ ਸਿੱਧੂ ਦੇ ਪੋਸਟਰ ਹਰ ਇੱਕ ਵਿਅਕਤੀ ਦੇ ਹੱਥ ਵਿੱਚ ਖੜੇ ਹੋਏ ਆ। ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਪੋਸਟਰ ਖੜੇ ਹੋਏ ਆ, ਨਾਅਰੇ ਲਗਾਏ ਜਾ ਰਹੇ ਆ। ਕੀ ਕਹਿਣਾ ਤੁਹਾਡਾ ਦੀਪ ਸਿੱਧੂ ਬਾਰੇ, ਕੀ ਕਹਿਣਾ? ਦੀਪ ਸਿੱਧੂ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ ਜੋ ਕਿ ਸੁੱਤੀ ਕੌਮ ਨੂੰ ਜਗਾ ਗਿਆ। ਨੌਜਵਾਨ ਉਸ ਦੇ ਭੋਗ ਉੱਤੇ ਬਹੁਤ ਹੀ ਸ਼ਰਧਾ ਪੂਰਵਕ ਨਾਲ ਆਏ ਹਨ ਤੇ ਨਮਸਤਕ ਹੋਣ ਲਈ ਉਸ ਨੂੰ ਸ਼ਰਧਾਂਜਲੀ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਦੀਪ ਸਿੱਧੂ ਖਾਲੀ ਸਿੱਧੂ ਜਿੰਦਾਬਾਦ। ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨੌਜਵਾਨ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ ਜੋ ਖਾਲਸਾ ਪੰਥ ਦੇ ਜੋ ਨਿਸ਼ਾਨ ਨੇ, ਨਿਸ਼ਾਨ ਸਾਹਿਬ ਆ ਉਹ ਸੰਗਤਾਂ ਦੇ ਹੱਥ ਵਿੱਚ ਫੜੇ ਹੋਏ ਨੇ। ਖਾਲਿਸਤਾਨ ਜ਼ਰੂਰੀ ਆ ਪੈਰਾਂ ਦੇ ਅੱਗੇ ਠੋਕ ਕੇ ਵਾਈਟ ਬੈਲੈਂਸ ਘੱਟ ਕਰ ਹੋਰ ਘੱਟ। ਪੈਰਾਂ ਦੇ ਅੱਗੇ ਠੋਕ ਕੇ ਪੈਰਾਂ ਦੇ ਅੱਗੇ ਠੋਕ ਕੇ ਫਤਿਹਗੜ੍ਹ ਸਾਹਿਬ ਮੌਜੂਦ ਆ ਜਿੱਥੇ ਕਿ ਸੰਦੀਪ ਸਿੰਘ ਸਿੱਧੂ ਦੀਪ ਸਿੱਧੂ ਨੂੰ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ ਤੇ ਇੱਥੇ ਸੰਗਤ ਹੈ ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ ਬਜ਼ੁਰਗ ਔਰਤਾਂ ਪਹੁੰਚੇ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ। ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲ ਰਹੀਆਂ ਹਰ ਪਾਸੇ ਹੀ ਸਮਰਥਨ ਉਹਨੂੰ ਮਿਲ ਰਿਹਾ। ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ, ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ 'ਚੋਂ। ਤੋ ਉਹ ਸਾਰੇ ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ 'ਚੋਂ ਕੋਨੇ-ਕੋਨੇ 'ਚੋਂ ਆ ਰਹੇ ਆ, ਵੱਡੇ ਕਾਫਲੇ ਆਪਾਂ ਦੇਖ ਰਹੇ ਆ। ਬਹੁਤ ਭਾਰੀ ਮਤਲਬ ਕਿ ਇਕੱਠ ਹੈ। ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ, ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ, ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਕਿਤੇ ਉਹਦੇ ਸ਼ਬਦਾਂ ਤੇ ਉਹਦੇ ਫਲਸਫੇ ਤੇ ਸ਼ੰਕਾ ਜਿਹੜੀ ਜ਼ਾਹਰ ਕੀਤੀ ਜਾਂਦੀ ਸੀ
ਕਿਤੇ ਉਹਨੂੰ ਗਦਾਰ ਦੇ ਸਰਟੀਫਿਕੇਟ ਦਿੱਤੇ ਗਏ, ਕਦੇ ਉਹਨੂੰ ਆਰਐਸਐਸ ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ? ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ। ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ ਤੇ ਸ਼ੱਕ ਕੀਤੇ ਜਾਂਦੇ ਆ ਵੀ ਇਹ ਕੁਝ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ, ਕਿਸਾਨ ਮੂਵਮੈਂਟ। ਹਾਂਜੀ। ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ, ਕਿਉਂਕਿ ਜਿਹੜੀਆਂ ਸਥਾਪਤਾਂ ਸੀ, ਸਟੇਜਾਂ ਤੇ ਕਾਬਜ ਸੀਗੀਆਂ, ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜੀ ਜਿਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਮਤਲਬ ਕਿ ਨੰਗਿਆ ਚਿੱਟੇ ਰੂਪ 'ਚ ਜ਼ਾਹਰ ਸੀ, ਉਹ ਕਦੇ ਉਹਨੇ ਗੱਲ ਲੁਕੋਈ ਨਹੀਂ ਸੀ। ਉਹ ਸਭ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ। ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ। ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। ਤਾਂ ਜਦੋਂ ਇੱਕ ਵਾਰੀ ਬਦਨਾਮ ਜਿਉਂਦਾ ਹੁੰਦਾ ਬੰਦਾ, ਲੋਕਾਂ 'ਚ ਫਿਰ ਕੁਛ ਤਬਕੇ 'ਚ ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ 'ਚੋਂ। ਤਾਂ ਇਹ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ? ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ। ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਹੈ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ 'ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ, ਜਿਹਦੇ 'ਚ ਇੱਕ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ 'ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲਿਆਂ ਨੂੰ ਲੱਗਿਆ ਹੈ ਨਾ। ਉਹਦੇ ਚਾਹੁਣ ਵਾਲੇ ਕੌਣ ਸੀ? ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ, ਇਹਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ, ਹੈ ਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਵੀ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ ਨਾ। ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ ਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਜਿਹੜੀ ਮਤਲਬ ਜਿਹੜਾ ਸੰਘੀ ਢਾਂਚਾ ਹੈ ਉਹ ਮਤਲਬ ਮਜ਼ਬੂਤ ਹੋਵੇ, ਹੈ ਨਾ। ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ। ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ, ਜਿਵੇਂ ਮਤਲਬ ਆਪਾਂ ਹੁਣ ਵਾਲੇ ਸੰਦਰਭ ਵਿੱਚ ਵੀ ਗੱਲ ਕਰੀਏ ਜੀ, ਤਾਂ ਇਹ ਸੀਗਾ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ, ਇਹ ਸਟੇਟ ਸੂਚੀ ਦਾ ਵਿਸ਼ਾ। ਬਿਲਕੁਲ, ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ ਜੀ ਜੀ ਜੀ। ਪਰ ਸੈਂਟਰ ਨੇ ਧੱਕੇ ਨਾਲ ਇਹਦੇ ਤੇ ਕਾਨੂੰਨ ਬਣਾਇਆ ਜੀ, ਸੰਵਿਧਾਨਕ ਉਲੰਘਣਾ ਕੀਤੀ ਜੀ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ ਨਾ। ਤਾਂ ਇਹ ਵੀ ਗੱਲ ਉੱਪਰ ਕੀ ਆ ਗਈ ਵੀ ਯਾਰ ਵੀ ਜਿਹੜਾ ਮੰਡੀਕਰਨ ਹੈ, ਇਹ ਵੀ ਜਿਹੜਾ ਮੰਡੀਕਰਨ ਹੈ ਟ੍ਰੇਡ 'ਚ ਨਹੀਂ ਆਉਂਦਾ, ਤੇ ਜਿਹੜਾ ਮੰਡੀਕਰਨ ਹੈ ਇਹ ਵੀ ਸਟੇਟ ਦੀ ਸੂਚੀ 'ਚ ਆਉਂਦਾ। ਤਾਂ ਜਦੋਂ ਇਹ ਗੱਲ ਸਿੱਧੀ ਆ ਗਈ ਕਿ ਯਾਰ ਜਿਹੜੇ ਸਾਡੇ ਕੋਲੇ ਮਾੜੇ ਮੋਟੇ ਹੱਕ ਹਕੂਕ ਸਟੇਟਾਂ ਕੋਲ ਹੈਗੇ ਵੀ ਹੈ, ਉਹਨਾਂ ਨੂੰ ਵੀ ਉਹ ਜਿਹੜੀ ਕੇਂਦਰੀਕਰਨ ਦੀ ਪਾਲਿਸੀ ਦੇ ਨਾਲ ਸੈਂਟਰ ਸਟੇਟਾਂ ਦੇ ਹੱਕ ਖੋ ਰਹੀ ਹੈ। ਤੇ ਜਦੋਂ ਇਹ ਸਟੇਟਾਂ ਜਿਹੜੀਆਂ ਬਣੀਆਂ ਨੇ ਜਿਹੜੀਆਂ ਹਨਾ, ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ। ਤਾਂ ਇਹ ਸਾਰੀਆਂ ਸਟੇਟਾਂ ਇੱਕ ਪਾਸੇ ਤਾਂ ਭਾਸ਼ਾਈ ਪਛਾਣ ਨਾਲ ਜੁੜੀਆਂ ਹੋਈਆਂ, ਦੂਜੀਆਂ ਨਾਲ ਕੌਮੀ ਪਛਾਣਾਂ ਨਾਲ ਵੀ ਜੁੜੀਆਂ ਹੋਈਆਂ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਸਾਰੀ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਹੈ, ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ। ਮਤਲਬ ਗੱਲ ਅਸਲ 'ਚ ਸਵਾਲ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ, ਜਿਹਨੂੰ ਐਡਰੈਸ ਕਰ ਰਿਹਾ ਸੀ, ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ ਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ, ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ, ਹੈ ਨਾ। ਤਾਂ ਉਹ ਸਾਰੀਆਂ ਗੱਲਾਂ ਬਾਤਾਂ, ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ, ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ
ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ, ਉਹ ਕੌਣ ਹੈ? ਦੇਖੋ ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ, ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ ਇੱਕ ਆਪਣਾ, ਉਹਦੇ ਚੋਂ ਪੰਥ ਅਕਾਲ ਪੁਰਖ ਦੇ ਉੱਤੇ ਅਟੱਲ ਵਿਸ਼ਵਾਸ ਰੱਖਦਾ, ਠੀਕ ਹੈ। ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ ਹੈ ਨਾ ਚੱਲ ਰਿਹਾ ਨਾ, ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁਝ ਗਿਆ ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਦੇ ਵਿੱਚੋਂ ਮੰਨ ਲਈਏ ਆਪਾਂ ਹੈ ਨਾ, ਤਾਂ ਜਿਹੜਾ ਦੀਪ ਬੁਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਹੈ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ ਹੈ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚਦੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨਾ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ, ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ। ਹਾਂਜੀ ਹਾਂ, ਉਹ ਤਾਂ ਹੈ। ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ, ਜਿੱਦਾਂ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ। ਕੈਮਰਾ ਅੱਗੇ ਬੋਲਦਾ ਰਿਹਾ, ਇੱਕ ਆਈਕਨ ਬਣਿਆ ਸੀ ਯੂਥ ਲਈ, ਤੇ ਹੁਣ ਅੱਜ ਉਹਦੀ ਅੰਤਮ ਦਾ ਤਾਂ ਸਾਰੇ ਮੇਰੇ ਜਿੰਨੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਦਾ ਮੁੱਲ ਪਾਇਆ ਹੈਗਾ, ਇੱਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ ਆਪਾਂ ਸਾਰਾ ਆਪਣੇ ਵਾਹਿਗੁਰੂ ਦੀ ਕਿਰਪਾ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ, ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਨੇ ਬਣਾਇਆ ਨਹੀਂ, ਸਾਲ ਦਾ ਮੁਖੀ ਕੋਈ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ। ਜੇ ਅੱਜ ਉਹ ਧੁੰਮਾ ਮਰ ਜਾਂਦਾ, ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ ਉਹਨਾਂ ਮਗਰੋਂ ਲੈ। ਹਾਂਜੀ, ਕੀ ਇਤਰਾਜ਼ ਆ ਤੁਹਾਨੂੰ? ਕਿਤੇ ਦੀ ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿਤੇ ਜੀ। ਅਸੀਂ ਤਾਂ ਕਹਿੰਦੇ ਆ ਵੀ ਸੋਚ ਸੰਤਾਂ ਸੋਚਦਾ ਪਹਿਲਾਂ ਸੀ। ਹੁਣ ਜਿਹੜੀਆਂ ਸਾਡੇ ਚੀਜ਼ਾਂ ਦੇ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੌਮ ਜਗਾਤੀ। ਅੱਗੇ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ ਸਾਲਾਂ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਾਈ ਜੀ ਇੱਥੇ ਝੂਠ ਵੀ ਬਹੁਤ ਹੈ ਤੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕ ਹੁਣ ਵਾਸਤੇ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਨੂਰ ਜਬ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ। ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ, ਉਹਨਾਂ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਆਪਣਾ, ਇਹਨੂੰ ਸੱਦਿਆ ਜਦੋਂ ਦੀਦੀ ਭਾਇਆ ਹੈ, ਕਹਿੰਦਾ ਮੈਨੂੰ ਸੰਤ ਨਾਲ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ, ਆ ਜਿਹੜਾ 12 ਸੀ ਸ਼ਹੀਦੀ ਜਨਮ ਦਿਨ ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਭਾਈ ਨਾ ਮੁੜ ਕੇ ਇੱਥੇ ਆਏ। ਕੀ ਬਾਦਲ ਨੇ ਸ਼ੋਸ਼ਾ ਛੱਡਤਾ ਨਾਲ ਦੀ ਨਾਲ, ਜਿਹੜੇ ਸੱਚ ਗੋਲੀ ਮਰਵਾਉਂਦੇ ਬਾਬੇ ਜੀ ਸਾਡੇ। ਇਹ ਤੁਸੀਂ ਆਪ ਹੀ ਦੇਖ ਲਓ ਕੌਮ ਅੱਜ ਜਦੋਂ ਆਰਐਸ ਦਾ ਬੰਦਾ ਕਹਿੰਦੇ ਸੀ ਯਾਰ ਤਾਂ ਪਤਾ ਨਹੀਂ ਕੰਮ ਆਉਂਦੀ ਇੱਥੇ। ਹਾਂਜੀ, ਤਾਂ ਜੋ ਕੁਝ ਮਰਜ਼ੀ ਪੁੱਛ ਲਓ ਜੀ, ਪਰ ਸੰਤਾਂ ਦੀ ਕਰਾਂਗੇ ਅਸੀਂ, ਅੱਗੇ ਲੈ ਕੇ ਜਾਵਾਂਗੇ। ਅਸੀਂ ਦੀਪ 100 ਤਿਆਰ ਕਰਾਂਗੇ, ਸਾਰੀ ਦੀਪ ਸਿੱਧੂ। ਤੁਸੀਂ ਚਲੋ ਤੀਜੇ ਸਾਹ ਕੱਢ ਦਿਓ ਜੀ, ਬਾਕੀ ਲਾ ਲਓ, ਅੱਧੇ ਕੱਟ ਲਓ, ਅੱਧੀ ਲਾ ਲਓ, ਚਲੋ ਅੱਧੀ ਬਣ ਜਾਣਾ ਤੇ ਕੌਮ ਕਿੱਥੇ ਜਾਊਗੀ, ਦੁਨੀਆ ਹੋਊਗੀ। ਕਹਿੰਦੇ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ, ਬਿਲਕੁਲ। ਦੇਖੋ ਬਾਈ, ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਿੰਨੀ ਸੰਗਤ ਪਹੁੰਚੇ, ਠੀਕ ਹੈ ਜੀ। ਦੇਖੋ ਨੌਜਵਾਨ ਬਹੁਤ ਤੋਂ ਪਾ ਰਹੀ ਹੈ, ਠੀਕ ਹੈ। ਉਹ ਕਿਉਂ ਸਲੈਰੀ ਹੈ, ਉਹ ਬਣਨਾ ਚਾਹੁੰਦੇ, ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ, ਸੋਚਣ ਅੱਜ ਵੀ ਜਿੰਦਾ, ਠੀਕ ਹੈ ਜੀ। ਜਿਸ ਤਰ੍ਹਾਂ ਮੈਂ ਠੀਕ ਹੈ, ਕੋਈ ਸੇਧ ਲਵੇ ਜੀ ਆਹੀ ਜ਼ਿੰਦਗੀ ਹੈ ਨਾ, ਵੀ ਪੰਥ ਦੀ ਗੱਲ ਕਰੇ, ਆਪਦੀ ਕੌਮ
ਮਤਲਬ ਭਾਈ ਨੂੰ ਠੀਕ ਆ ਬੀਬੀ ਵੱਧ ਤੋਂ ਵੱਧ ਬਾਈ ਸੋਚਦੇ ਪਰ ਡਟ ਕੇ ਖੜਾਂਗੇ ਆਪਾਂ ਆਪਣਾ ਹੱਕ ਬਣਦਾ ਜੀ ਉਹ ਆਪਣੇ ਸਟੈਂਡ ਲਈ ਅੱਜ ਹੋਇਆ ਮਰਦਾਨਾ ਦਾ ਦੀਪ ਸਟੇਜ ਸੀ ਉਹਦੇ ਕਹਿ ਕਰਦੀ ਸੀ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ ਉਹ ਹਿੰਦ ਸਰਕਾਰ ਵੱਲੋਂ, ਏਜੰਸੀਆਂ ਵੱਲੋਂ, ਬੀਜੇਪੀ ਵੱਲੋਂ, ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਆ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਜਿਸ ਤਹਿਤ ਉਹ ਵੀਰ ਸਾਡੇ ਤੋਂ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਵੀਰ ਦਾ ਜਿਹੜਾ ਸਾਨੂੰ ਘਾਟਾ ਪਿਆ ਆ ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਅਸੀਂ ਬਾਣੇ ਦੇ ਧਾਰਨੀ ਹੋਈਏ, ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਜਿਹੜਾ ਡਟ ਕੇ ਪਹਿਰਾ ਦਈਏ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਹੋਰ ਵੀਰ ਉਹ ਕੱਲੇ 3 ਬਿੱਲਾਂ ਤੱਕ ਹੀ ਆਪਣੀ ਲੜਾਈ ਰੱਖ ਰਹੇ ਸਨ, ਸੰਘਰਸ਼ ਰੱਖ ਰਹੇ ਸਨ, ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ, ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ, ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ, ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ, ਸ਼ੰਭੂ ਮੋਰਚਾ ਵੀ ਲਾਇਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਆਜ਼ਾਦੀ ਦੀ ਗੱਲ ਕੀਤੀ, ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ, ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਆ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ? ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ, ਸੋਚ ਰੱਖਦਾ ਸੀ, ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ, ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ। ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ, ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ, ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ,
ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ ਜਿਹੜੀ ਹੈਗੀ ਹੈ ਸ਼ਮੂਲੀਅਤ ਹੈ। ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ, ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਕੱਲਾ ਪੰਜਾਬ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧ, ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ ਤੇ ਇੱਥੇ ਵੀ ਸਾਡੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰੋ ਗੱਡੀਆਂ ਆਈਆਂ ਨੇ। ਸਵੇਰੇ ਅਸੀਂ ਸੰਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਜਿਨ੍ਹਾਂ ਦੀ ਸੋਚ ਹੈ, ਜਿਹੜੀ ਕੱਟੜਵਾਦੀ ਸੋਚ ਹੈ, ਉਹ ਸਾਡੇ ਵੀ ਖਿਲਾਫ ਨੇ, ਪਰ ਕਦੀ ਇਹਨਾਂ ਦੀ ਪਰਵਾਹ ਨਹੀਂ ਕੀਤੀ। ਤੇ ਅਸੀਂ ਆਉਣ ਵਾਲੇ ਟਾਈਮ ਇੱਕ ਇਹ ਵੀ ਆਨੇ ਆ ਵੀ ਆ ਨੋਟ ਆ, ਜਿਹਨੇ ਨੋਟ ਤੇ ਸਾਡੀ ਪੰਜਾਬੀ ਭਾਸ਼ਾ ਲਿਖੀ ਹੈ ਜਿਹੜਾ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ, ਨੋਟਾਂ ਦੇ ਉੱਤੋਂ ਵੀ ਇਹਨਾਂ ਪੰਜਾਬੀ ਮਿਟਾ ਦੇਣੀ। ਦੀਪ ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਹੈ ਉਹਨੂੰ ਦਿੱਤਾ ਗਿਆ ਹੈ ਰੋਲ ਵੀ ਐਕਸੀਡੈਂਟ ਹੋਇਆ ਹੈ, ਤੇ ਉਹਦੇ ਤੇ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ ਮੇਰੇ ਕੋਲ ਡੰਪਰ ਨੇ ਜਾਂ ਜੀਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਵੱਜ ਜਾਂਦੀ ਹੋਵੇ ਸੱਟਾ ਜਾਂ ਕੋਈ ਬੰਦਾ ਹੋ ਰਿਹਾ ਹੋਏ, ਇਸ ਤਰ੍ਹਾਂ ਕਦੀ ਬਚੇ ਨੇ। ਉਹਦੇ ਮੱਥੇ ਦੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੋਈ ਸ਼ੈ, ਪਰ ਉਹਨੂੰ ਤੇ ਸੱਟ ਹੀ ਕੋਨੀ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ, ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਇਸ ਜ਼ੋਰ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਨੀ ਇਸ ਦੇਸ਼ ਦੇ ਵਿੱਚੋਂ। ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਨੇ ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਕਿਸਾਨ ਸਿੱਖ ਜਿਹੜੇ ਨੇ, ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਨੌਜਵਾਨੋ, ਜਾਗੋ ਨੌਜਵਾਨੋ, ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ, ਨਹੀਂ ਤਾਂ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ? ਤੇ ਸਾਨੂੰ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਏ, ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਏ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ। ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਦੋਂ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵਿਚਾਰ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ, ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ, ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ। ਤੇ ਤੁਹਾਡਾ ਕੀ ਕਹਿਣਾ ਹੈ ਕਿ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀ ਗੀ, ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ। ਔਰ ਇਹ ਬਿਲਕੁਲ ਨਹੀਂ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆਗਾ, ਬਾਈ ਦੇ ਨਾਲ ਕੰਮ ਵੀ ਕੀਤਾਗਾ, ਰੰਗ ਪੰਜਾਬ ਫਿਲਮ ਵੀ ਕੀਤੀ ਆ ਬਾਈ ਨਾਲ, ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ। ਔਰ ਲੱਗਦੇ ਨਹੀਂ ਸੀ ਵੀ ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ? ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ, ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ, ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾਗਾ। ਔਰ ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ, ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐਂ ਸੀ ਵੀ ਸਾਡੇ ਨੌਜਵਾਨ ਉੱਧਰ ਹੀ ਤੁਰ ਪਏ, ਪਰ ਤੁਸੀਂ ਅੱਜ ਇੱਥੇ
ਮਤਲਬ ਦੇਖ ਕੇ ਦੇਖੋ, ਇੱਕ ਆਵਾਜ਼ ਜਿਹੜੀ ਜਾਗੀ ਸੀਗੀ ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਨਹੀਂ ਵੀਰ, ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ? ਕਿਉਂਕਿ ਜਦੋਂ ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ ਆ, ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਇਹ ਮਤਲਬ ਵਾਕਈ ਕੌਮ ਦਾ ਰਹਿਨੁਮਾ ਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਹੈਗਾ, ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਜਾਂਦਾ। ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ। ਜਿਹੜੀ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਹੈਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਹੈਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਹੈਗਾ, ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ। ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ਾ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂ ਪਤੀ ਹੋ ਕੇ ਉਹ ਮਤਲਬ ਕਿ ਆ ਕੇ ਸਾਡੇ ਵਿੱਚ ਮਿਲ ਗਿਆ, ਕਿਉਂਕਿ ਉਹ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ। ਉਸ ਟਾਈਮ ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗ ਗਏ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ। ਫਿਰ ਉਸ ਟਾਈਮ ਜਦੋਂ ਉਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਆ, ਮੇਰੀ ਮੌਤ ਕਰਾਈ ਜਾ ਸਕਦੀ ਆ। ਮਤਲਬ ਕਿ ਉਸ ਟਾਈਮ ਸੰਚੇਤ ਰਹਿਣ ਦੀ ਲੋੜ ਸੀਗੀ। ਉਹ ਬਹੁਤ ਹੀਰਾ ਆ ਕੌਮ ਦਾ, ਔਰ ਕੌਮ ਨੂੰ ਜਗਾ ਕੇ ਗਿਆ। ਸੰਤ ਬਾਬਾ ਜਰਨੈਲ ਸਿੰਘ ਤੋਂ ਬਾਅਦ 84 ਤੋਂ ਬਾਅਦ ਦੇ ਵਿੱਚ, ਜਦ ਕਿ ਅਸੀਂ 47 ਤੋਂ ਲੈ ਕੇ ਅਸੀਂ ਉਜੜਦੇ ਆ ਰਹੇ ਹਾਂ, ਅੱਜ ਤੱਕ ਸਾਡਾ ਭਵਿੱਖ ਦੱਸ ਦਿਓ। 47 ਤੋਂ ਬਾਅਦ ਦੇ ਵਿੱਚ 47 'ਚ ਅਸੀਂ ਮਾਰੇ ਗਏ, 65 'ਚ ਅਸੀਂ ਮਾਰੇ ਗਏ, 71 'ਚ ਅਸੀਂ ਮਾਰੇ ਗਏ, 78 'ਚ ਅਸੀਂ ਮਾਰੇ ਗਏ, 78 ਤੋਂ ਲੈ ਕੇ 93 ਤੱਕ ਅਸੀਂ ਮਾਰੇ ਗਏ। ਬਾਅਦ 'ਚ ਸਾਨੂੰ ਨਸ਼ੇ ਨਾਲ ਮਾਰਿਆ ਗਿਆ, ਬਾਅਦ 'ਚ ਸਾਨੂੰ ਸਿਆਸਤ ਨਾਲ ਮਾਰਿਆ ਗਿਆ। ਮਰਦੇ ਹੀ ਆ ਰਹੇ ਆ, ਕੋਈ ਚੱਜ ਦਾ ਕੰਮ ਤੇ ਸਾਡੇ ਨਾਲ ਹੋਇਆ ਹੀ ਨਹੀਂ। ਜਿਹੜੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਸਾਡੇ ਗੁਰੂ ਸਾਨੂੰ ਜਿਸ ਰਸਤੇ ਦੇ ਮਾਰਗ ਤੇ ਤੋਰ ਕੇ ਗਏ, ਉਹ ਦੀਪ ਸਿੱਧੂ ਮੁੜ ਹਲੀ ਤੇ ਸਾਨੂੰ ਲੈ ਕੇ ਆਇਆ। ਇਹ ਨਵੀਂ ਪੀੜ੍ਹੀ ਅੱਗੇ ਗੁਜ਼ਾਰਿਸ਼ ਆ ਕਿ ਉਹਦੀ ਸੋਚ ਨੂੰ ਪੜ੍ਹੋ, ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਨੂੰ ਰਾਤ ਦਿਨ ਪੜ੍ਹੋ। ਸੰਤ ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਆ, ਉਹ ਇੱਕ ਦਿਨ ਉਹਨਾਂ ਕਹਿ ਗਿਆ ਇੱਕ ਦਿਨ ਖਾਲਿਸਤਾਨ ਬਣੇਗਾ ਔਰ ਬਣੇਗਾ ਔਰ ਬਣੇਗਾ, ਔਰ ਇਹਦੇ ਵਿੱਚ ਕੋਈ ਕਿੰਤੂ ਤੇ ਪਰੰਤੂ ਨਹੀਂ ਆ, ਕਿਉਂਕਿ ਸਾਡੀ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ ਉਹ ਬਾਹਰ ਜਾ ਰਹੀ ਆ, ਔਰ ਸਾਨੂੰ ਜਿਹੜਾ ਦਿਨੋਂ ਦਿਨ ਸਾਡਾ ਨੁਕਸਾਨ ਕੀਤਾ ਜਾ ਰਿਹਾ ਆ। ਨਸ਼ਾ ਇੰਨਾ ਜ਼ਿਆਦਾ ਸਾਡੇ ਪੰਜਾਬ 'ਚ ਲੈ ਕੇ ਆਏ ਨੇ ਵੀ ਨਹੀਂ ਲੈ ਕੇ ਆਏ ਆ, ਲੇਕਿਨ ਸਾਡੀਆਂ ਉਧਰੋਂ ਸਾਡੇ ਜਿਹੜੇ ਬੱਚੇ ਆ ਉਹ ਕੱਲੇ ਇੱਕ ਦੋ ਬੱਚੇ ਰਹਿ ਗਏ ਆ। ਉਹ ਬਹੁਤ ਤਰਸ ਦੀ ਗੱਲ ਆ, ਮਤਲਬ ਕਿ ਸਾਨੂੰ ਬਹੁਤ ਸੰਚੇਤ ਹੋਣ ਦੀ ਲੋੜ ਆ। ਉਹ ਦੀਪ ਸਿੱਧੂ ਦੀ ਜਿਹੜੀ ਇਹ ਅਮਰ ਰਹੇਗਾ, ਸਦਾ ਅਮਰ ਰਹੇਗਾ, ਲੇਕਿਨ ਉਹ ਬਹੁਤ ਵੱਡੀ ਸ਼ਹਾਦਤ ਦੇ ਗਿਆ ਕੌਮ ਵਾਸਤੇ, ਕੌਮ ਨੂੰ ਜਗਾ ਕੇ ਗਿਆ, ਔਰ ਸਿਮਰਜੀਤ ਸਿੰਘ ਮਾਨ ਦੇ ਲੜ ਲਾ ਕੇ ਗਿਆ। ਔਰ ਅੱਜ ਦੀਆਂ 4-5 ਸਾਲ ਨਿਕਲ ਜਾਣਗੇ ਜੋ ਹੁਣ ਸਿਆਸਤ ਹੋਈ ਆ, ਅਗਲੇ ਆਉਣ ਵਾਲੇ 5 ਸਾਲਾਂ ਬਾਅਦ ਸਿਰਫ ਮਾਨ ਹੀ ਮਾਨ ਹੋਵੇਗਾ। ਮਾਨ ਸਾਹਿਬ ਦੀ ਪ੍ਰਮਾਤਮਾ ਲੰਮੀ ਉਮਰ ਕਰੇ, ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਉਹਨਾਂ ਵੀ DIG ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਨਾਲ ਪੰਜਾਬ ਦੇ ਲੋਕਾਂ ਨੂੰ ਜੋੜ ਕੇ ਗਿਆ, ਪਰ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਆ ਇਹ ਇੱਕ ਵੱਖਰਾ ਵਿਸ਼ਾ ਆਉਣ ਵਾਲਾ ਸਮਾਂ ਇਸ ਚੀਜ਼ ਨੂੰ ਦੱਸੇਗਾ। ਜੁੜੇ ਰਹੋ ਇੰਡੋਜ਼ TV ਆਸਟ੍ਰੇਲੀਆ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ। ਅਸੀਂ ਅੱਜ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦੀਪ ਸਿੱਧੂ ਦੀ ਜੋ ਅੰਤਿਮ ਅਰਦਾਸ ਹੈ ਕੀਤੀ ਜਾਣੀ ਹੈ। ਤੁਸੀਂ ਦੇਖੋ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਪਹੁੰਚੇ ਹੋਏ ਆ। ਪਿੱਛੇ ਵੀ ਮੈਂ ਇੱਕ ਵਾਰੀ ਦਿਖਾਊਂਗਾ ਕਿ ਇੱਕ ਵਾਰੀ ਪਿੱਛੇ ਜ਼ਰੂਰ ਦਿਖਾ ਦੇਣ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਨੌਜਵਾਨ, ਬਜ਼ੁਰਗ, ਔਰਤਾਂ, ਮਤਲਬ ਹਰ ਇੱਕ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਾ ਉਹ ਸ਼ਖਸ ਹੈ ਜਿਹੜਾ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਹੋਇਆ। ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਦੀਪ ਸਿੱਧੂ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਲਗਾਤਾਰ
ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਇੰਡੋਸ ਟੀਵੀ ਆਸਟ੍ਰੇਲੀਆ ਤੇ। ਖਾਲਿਸਤਾਨ ਜ਼ਰੂਰੀ ਆ, ਖਾਲਿਸਤਾਨ ਜ਼ਰੂਰੀ ਆ। ਦੀਪ ਸਿੱਧੂ ਦੇ ਪੋਸਟਰ ਹਰ ਇੱਕ ਵਿਅਕਤੀ ਦੇ ਹੱਥ ਵਿੱਚ ਖੜੇ ਹੋਏ ਆ, ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਪੋਸਟਰ ਖੜੇ ਹੋਏ ਆ, ਨਾਅਰੇ ਲਗਾਏ ਜਾ ਰਹੇ ਆ। ਕੀ ਕਹਿਣਾ ਤੁਹਾਡਾ ਦੀਪ ਸਿੱਧੂ ਬਾਰੇ, ਕੀ ਕਹਿਣਾ? ਦੀਪ ਸਿੱਧੂ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ ਜੋ ਕਿ ਸੁੱਤੀ ਕੌਮ ਨੂੰ ਜਗਾ ਗਿਆ। ਨੌਜਵਾਨ ਉਸ ਦੇ ਭੋਗ ਉੱਤੇ ਬਹੁਤ ਹੀ ਸ਼ਰਧਾ ਪੂਰਵਕ ਨਾਲ ਆਏ ਹਨ ਤੇ ਨਮਸਤਕ ਹੋਣ ਲਈ ਉਸ ਨੂੰ ਸ਼ਰਧਾਂਜਲੀ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਦੀਪ ਸਿੱਧੂ ਖਾਲੀ ਸਿੱਧੂ ਜਿੰਦਾਬਾਦ। ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨੌਜਵਾਨ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਪਹੁੰਚੇ ਹੋਏ ਆ, ਜੋ ਖਾਲਸਾ ਪੰਥ ਦੇ ਜੋ ਨਿਸ਼ਾਨ ਨੇ, ਨਿਸ਼ਾਨ ਸਾਹਿਬ ਆ, ਉਹ ਸੰਗਤਾਂ ਦੇ ਹੱਥ ਵਿੱਚ ਫੜੇ ਹੋਏ ਨੇ। ਖਾਲਿਸਤਾਨ ਜ਼ਰੂਰੀ ਆ, ਪਹਿਰਾ ਦੇਾਂਗੇ ਠੋਕ ਕੇ, ਵਾਈਟ ਬੈਲੈਂਸ ਘੱਟ ਕਰ, ਹੋਰ ਕਰ। ਪਹਿਰਾ ਦੇਾਂਗੇ ਠੋਕ ਕੇ, ਪਹਿਰਾ ਦੇਾਂਗੇ ਠੋਕ ਕੇ। ਫਤਿਹਗੜ੍ਹ ਸਾਹਿਬ ਮੌਜੂਦ ਆ, ਜਿੱਥੇ ਕਿ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੂੰ ਜਿਹੜੀ ਅੰਤਿਮ ਅਰਦਾਸ ਹੈ ਉਹਨਾਂ ਦੀ ਇੱਥੇ ਹੋਣ ਜਾ ਰਹੀ ਹੈ ਤੇ ਇੱਥੇ ਸੰਗਤ ਹੈ, ਜਿਹੜੀ ਵੱਡੀ ਇਕੱਠ ਹੈ ਜਿਹੜਾ ਸੰਗਤ ਦਾ ਇੱਥੇ ਹੋਇਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹਦੇ ਵਿੱਚ ਨੌਜਵਾਨ, ਬਜ਼ੁਰਗ, ਔਰਤਾਂ ਪਹੁੰਚੇ ਹੋਏ ਨੇ। ਉਹਨਾਂ ਦੇ ਵਿਚਾਰ ਲੈਣੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸੇਵਕ ਸਿੰਘ ਚਹਿਲ ਜੀ, ਮੈਂ ਬਠਿੰਡੇ ਤੋਂ ਆ। ਤੇ ਵਿਚਾਰ ਤਾਂ ਇਹੀ ਹੈ ਵੀ ਬਹੁਤ ਸੰਗਤਾਂ ਦਾ ਇੱਥੇ ਜੋ ਸ਼ਰਧਾਂਜਲੀ ਦੇਣ ਆਇਆ ਦੀਪ ਸਿੱਧੂ ਨੂੰ, ਤੇ ਪੰਥ ਦਾ ਮਤਲਬ ਕਿ ਬਹੁਤ ਜ਼ਿਆਦਾ ਇਸ ਨੂੰ ਸਮਰਥਨ ਮਿਲਿਆ ਦੀਪ ਸਿੱਧੂ ਦੀ ਸਟੈਂਡ ਨੂੰ, ਸੋਚ ਨੂੰ। ਤੇ ਜਿੰਨਾ ਇਹ ਦੀਪ ਸਿੱਧੂ ਦਾ ਜੋ ਪੰਜਾਬ ਦੇ ਵਿੱਚ ਚੱਲ ਰਹੀਆਂ ਹਰ ਪਾਸੇ ਹੀ ਸਮਰਥਨ ਉਹਨੂੰ ਮਿਲ ਰਿਹਾ, ਜੋ ਲੋਕਾਂ ਦੀ ਆਵਾਜ਼ ਇੱਕ ਤਰ੍ਹਾਂ ਦਾ ਬਣ ਗਿਆ, ਆਵਾਮ ਦਾ ਇੱਕ ਤਰ੍ਹਾਂ ਦਾ ਹੀਰੋ ਬਣ ਕੇ ਨਿਕਲਿਆ ਉਹ ਇਹ ਸਾਰੇ ਪਿਛਲੇ ਐਪੀਸੋਡ ਚੋਂ। ਤੋ ਉਹ ਸਾਰੇ ਜਿਹੜੇ ਇੰਨੇ ਦੂਰੋਂ ਸਿੱਖ ਸੰਗਤਾਂ ਜਿੰਨੇ ਵੀ ਪੰਜਾਬ ਚੋਂ ਕੋਨੇ-ਕੋਨੇ ਚੋਂ ਆ ਰਹੇ ਆ, ਵੱਡੇ ਵੱਡੇ ਕਾਫਲੇ ਆਪਾਂ ਦੇਖਦੇ ਆ। ਜੀ। ਬਹੁਤ ਭਾਰੀ ਮਤਲਬ ਕਿ ਇਕੱਠ ਹੈ। ਇਸ ਤਰ੍ਹਾਂ ਦਾ ਕਿਸੇ ਦੇ ਨੇੜੇ ਕਿਤੇ ਅਸੀਂ ਦੇਖਿਆ ਨਹੀਂਗਾ, ਕਿਸੇ ਦੇ ਇਸ ਤਰ੍ਹਾਂ ਦਾ ਭੋਗ ਤੇ ਵੀ ਮਤਲਬ ਕਿ ਇੰਨਾ ਸ਼ਰਧਾਂਜਲੀ ਦੇਣਾ, ਇੰਨੀ ਵੱਡਾ ਸੰਗਤ ਇਕੱਤਰ ਹੋਈ ਹੋਵੇ। ਬਾਈ ਜੀ, ਇੱਕ ਜਿਹੜਾ ਚੀਜ਼ ਦਾ ਕਿਤੇ ਦੁੱਖ ਵੀ ਜ਼ਰੂਰ ਹੁੰਦਾ ਹੈ ਕਿ ਜਦੋਂ ਦੀਪ ਸਿੱਧੂ ਮੌਜੂਦ ਸੀ, ਜਿਹੜੇ ਫਲਸਫੇ ਨੂੰ ਲੈ ਕੇ ਦੀਪ ਸਿੱਧੂ ਚੱਲ ਰਿਹਾ ਸੀ, ਕਿਤੇ ਨਾ ਉਹਦੇ ਸ਼ਬਦਾਂ ਤੇ ਸ਼ੰਕ ਤੇ ਕਦੇ ਦਾ ਏਜੰਟ ਕਿਹਾ ਗਿਆ, ਸਰਕਾਰਾਂ ਦਾ ਨੁਮਾਇੰਦਾ ਤੱਕ ਕਹਿ ਕੇ ਉਹਨੂੰ ਸੰਬੋਧਨ ਕੀਤਾ ਗਿਆ। ਕੀ ਕਹਿਣਾ ਉਹਦੇ ਬਾਰੇ? ਹਾਂਜੀ, ਉਹ ਤਾਂ ਫਿਰ ਦੁਨੀਆ ਦਾ ਦਸਤੂਰ ਹੈ। ਜਦੋਂ ਬੰਦਾ ਜਿਉਂਦਾ ਹੁੰਦਾ ਹੈ ਉਹ ਤਾਂ ਦੇ ਉਹਦੇ ਤੇ ਸ਼ੱਕ ਕੀਤੇ ਜਾਂਦੇ ਆ ਵੀ ਇਹ ਕੁਛ ਜਿਵੇਂ ਇੱਕ ਮੂਵਮੈਂਟ ਚੱਲ ਰਹੀ ਸੀ, ਕਿਸਾਨ ਮੂਵਮੈਂਟ। ਹਾਂਜੀ, ਤੇ ਉਹਦੇ ਵਿੱਚ ਜਦੋਂ ਆਪਦਾ ਅਲੱਗ ਸਟੈਂਡ ਰੱਖ ਰਿਹਾ ਸੀਗਾ ਤਾਂ ਉਹਨੂੰ ਬਦਨਾਮ ਕੀਤਾ ਗਿਆ, ਕਿਉਂਕਿ ਜਿਹੜੀਆਂ ਸਥਾਪਤਾਂ ਸੀ, ਸਟੇਜਾਂ ਦੇ ਕਾਬਜ ਸੀਗੀਆਂ, ਉਹ ਉਹਨਾਂ ਨੂੰ ਇੱਕ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਇਹ ਸਾਡੇ ਜਿਹੜੀ ਸਪੇਸ ਹੈ ਇਹ ਕਵਰ ਨਾ ਕਰ ਲੇ। ਤਾਂ ਉਹ ਇੱਕ ਤਰ੍ਹਾਂ ਦਾ ਜਦੋਂ ਇੱਕ ਪਬਲਿਕ 'ਚ ਥੋੜ੍ਹੀ ਇਹ ਸ਼ੰਕਾ ਵੀ ਕਿਵੇਂ ਖੜੀ ਹੋ ਜਾਂਦੀ ਹੈ। ਫੋਟੋਆਂ ਵਾਇਰਲ ਕੀਤੀਆਂ ਗਈਆਂ ਉਹਦੀਆਂ, ਤੇ ਹਾਲਾਂਕਿ ਉਹ ਰੂਪ 'ਚ ਕਦੇ ਉਹਨੇ ਗੱਲ ਨੂੰ ਪਤਾ ਸੀਗਾ ਵੀ ਉਹ ਪਹਿਲਾਂ ਉਹਦਾ ਜਿਹੜਾ ਕੀ ਸੀਗਾ, ਕਿਹਦੇ ਨਾਲ ਬੰਦਿਆਂ ਨਾਲ ਸਪੋਰਟ ਕਰਦਾ ਰਿਹਾ ਸੀ। ਤੇ ਉਹਦਾ ਹਰੇਕ ਬੰਦੇ ਦਾ ਇਹ ਸਟੈਂਡ ਵੀ ਮਤਲਬ ਕਿ ਆਪਦੀ ਵਿਚਾਰਧਾਰਾ ਸਮੇਂ-ਸਮੇਂ ਤੇ ਬਦਲਦੀ ਵੀ ਰਹਿੰਦੀ ਹੈ। ਪਰ ਜਦੋਂ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਲੈ ਕੇ ਨਵਾਂ ਗੱਲ ਆਇਆ ਤਾਂ ਫਿਰ ਉਹਦੇ ਵਿਰੋਧੀ ਵੀ ਪੈਦਾ ਹੋਏ, ਉਹਨਾਂ ਨੇ ਬਦਨਾਮ ਵੀ ਕੀਤਾ। ਤਾਂ ਜਦੋਂ ਇੱਕ ਵਾਰੀ ਬਦਨਾਮ ਜਿਉਂਦਾ ਹੁੰਦਾ ਬੰਦਾ, ਲੋਕਾਂ 'ਚ ਫਿਰ ਕੁਛ ਤਬਕੇ 'ਚ ਸ਼ੰਕਾ ਵੀ ਖੜੀ ਹੋ ਜਾਂਦੀ ਹੈ ਵੀ ਕੀ ਪਤਾ ਇਹ ਕੀ ਗੱਲ ਨਿਕਲੇ ਇਹਦੇ 'ਚੋਂ। ਤਾਂ ਇਹ ਦੁਨੀਆ ਦਾ ਦਸਤੂਰ ਹੈ ਵੀ ਜਾਣ ਤੋਂ ਬਾਅਦ ਫਿਰ ਜ਼ਿਆਦਾ, ਕਿਉਂਕਿ ਕਲੀਅਰ ਹੋ ਜਾਂਦਾ ਵੀ ਬੰਦਾ ਆਪਦੇ ਸਟੈਂਡ ਤੇ ਰਿਹਾ। ਹੁਣ ਇਹ ਕਲੀਅਰ ਹੋ ਗਿਆ, ਦੁਨੀਆ ਨੂੰ ਨਿਭ ਗਿਆ। ਤਾਂ ਉਹ ਇਸ ਤਰ੍ਹਾਂ ਦਾ ਇਹ ਦੁਨੀਆ ਦਾ ਦਸਤੂਰ ਚੱਲਦਾ ਉਵੇਂ ਹੀ। ਤੁਹਾਡਾ ਕੀ ਕਹਿਣਾ ਹੈ ਵੀ ਆਹੀ ਇਕੱਠ ਜੇ ਕਿਤੇ ਦੀਪ ਦੇ ਜਿਉਂਦੇ ਮਗਰ ਚੱਲਦਾ, ਜਿਉਂਦੇ ਨਾਲ ਖੜਦਾ, ਤਾਂ ਜਿਹੜੇ ਹਾਲਾਤ ਹੈ ਜਾਂ ਹੋਰ ਵੀ ਜਿਹੜੀ ਕੌਮ ਹੈ ਉਹ ਅੱਗੇ ਵੱਧ ਸਕਦੀ ਸੀ? ਦੇਖੋ ਜੀ, ਜੇ ਤਾਂ ਕਿਸੇ ਦੇ ਹੱਥ ਆਉਂਦੀ ਨਹੀਂ, ਜੋ ਪਿੱਛੇ ਵਾਪਰ ਗਿਆ ਉਹ ਤਾਂ ਵਾਪਰ ਗਿਆ। ਪਰ ਗੱਲ ਇਹ ਹੈ ਕਿ ਉਹਦੀ ਸ਼ਹਾਦਤ ਨੇ ਜੋ ਇੱਥੇ ਪੈਦਾ ਕਰਤਾ, ਸ਼ਹਾਦਤ ਸ਼ਬਦ ਮੈਂ ਵਰਤ ਗਿਆ ਕਿਉਂਕਿ ਇਹ ਵੀ ਸ਼ੰਕਾ ਹੈ ਨਾ ਵੀ ਉਹਦਾ ਕਤਲ ਕੀਤਾ ਗਿਆ। ਉਹਦੇ 'ਚ ਮਤਲਬ ਇਹ ਗੱਲ ਆ ਰਹੀ ਹੈ ਵੀ ਯਾਰ ਵੀ ਉਹਨੂੰ ਸਟੇਟ ਨੇ ਮਾਰਿਆ,
ਜਿਹਦੇ 'ਚ ਇੱਕ ਗੱਲ ਮਤਲਬ ਵੱਡਾ ਹਿੱਸਾ ਇਹ ਗੱਲ ਮਤਲਬ ਮੰਨ ਰਿਹਾ ਹੈ। ਪਰ ਜੇ ਆਪਾਂ ਉਹਦਾ ਐਕਸੀਡੈਂਟ ਵੀ ਮੰਨ ਲਈਏ ਤਾਂ ਇਹਦੇ 'ਚੋਂ ਮਤਲਬ ਉਹਦੀ ਜਿਹੜੀ ਮਤਲਬ ਮੌਤ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਮਤਲਬ ਇੱਕ ਸਦਮਾ ਹੁਣ ਉਹਦੇ ਚਾਹੁਣ ਵਾਲਿਆਂ ਨੂੰ ਲੱਗਿਆ ਹੈ ਨਾ, ਉਹਦੇ ਚਾਹੁਣ ਵਾਲੇ ਕੌਣ ਸੀ? ਉਹਦੇ ਚਾਹੁਣ ਵਾਲੇ ਇਸ ਧਰਤੀ ਦੇ ਉਹੀ ਪੁੱਤ ਨੇ ਜਿਨ੍ਹਾਂ ਨੇ ਮਤਲਬ ਇਸ ਧਰਤੀ ਦੇ ਜਿਹੜੇ ਮਤਲਬ ਦੇਖਦੇ ਨੇ ਇਹਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਜਿਹੜੇ ਇਸ ਧਰਤੀ ਦੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਅਸਲ ਕੌਮੀ ਹੱਕ ਹਕੂਕ ਨੇ ਹੈ ਨਾ, ਜਿਨ੍ਹਾਂ ਦੇ ਉੱਤੇ ਸੈਂਟਰ ਸਟੇਟ ਮਤਲਬ ਪਿਛਲੇ 1947 ਤੋਂ ਲੈ ਕੇ ਵੀ ਲਗਾਤਾਰ ਧੱਕੇਸ਼ਾਹੀ ਕਰ ਰਹੀ ਹੈ ਨਾ, ਉਹਨਾਂ ਗੱਲਾਂ ਨੂੰ ਉਹ ਉਭਾਰ ਰਿਹਾ ਸੀ ਵੀ ਜਿਹੜੇ ਇੱਥੋਂ ਦੇ ਲੋਕ ਹੈ, ਪੰਥ ਹੈ ਨਾ, ਉਹਦਾ ਅਸਲ ਦੇ ਵਿੱਚ ਹੱਲ ਕਿੱਥੇ ਪਿਆ ਜੀ। ਠੀਕ ਹੈ, ਉਹਦਾ ਹੱਲ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ ਵੀ ਇੱਥੇ ਜਿਹੜੀ ਮਤਲਬ ਜਿਹੜਾ ਸੰਘੀ ਢਾਂਚਾ ਹੈ ਉਹ ਮਤਲਬ ਮਜ਼ਬੂਤ ਹੋਵੇ ਹੈ ਨਾ, ਜਿਹੜੀਆਂ ਸਟੇਟਾਂ ਨੇ ਉਹਨਾਂ ਕੋਲੇ ਵੱਧ ਅਧਿਕਾਰ ਹੋਣ ਜੀ। ਜੇ ਸਟੇਟਾਂ ਕੋਲੇ ਅਧਿਕਾਰ ਹੁੰਦੇ, ਜਿਵੇਂ ਮਤਲਬ ਆਪਾਂ ਹੁਣ ਵਾਲੇ ਸੰਦਰਭ ਵਿੱਚ ਵੀ ਗੱਲ ਕਰੀਏ ਜੀ, ਤਾਂ ਇਹ ਸੀਗਾ ਕਲੀਅਰ ਸੀ ਕਿ ਜਿਹੜਾ ਖੇਤੀ ਹੈ ਵਿਸ਼ਾ ਇਹ ਸਟੇਟ ਸੂਚੀ ਦਾ ਵਿਸ਼ਾ ਬਿਲਕੁਲ, ਇਹਦੇ ਤੇ ਸੈਂਟਰ ਕਾਨੂੰਨ ਨਹੀਂ ਬਣਾ ਸਕਦਾ ਜੀ ਜੀ ਜੀ, ਪਰ ਸੈਂਟਰ ਨੇ ਧੱਕੇ ਨਾਲ ਇਹਦੇ ਤੇ ਕਾਨੂੰਨ ਬਣਾਇਆ ਜੀ, ਸੰਵਿਧਾਨਕ ਉਲੰਘਣਾ ਕੀਤੀ ਜੀ ਸੈਂਟਰ ਨੇ। ਦੂਜੀ ਗੱਲ ਜਿਹੜਾ ਇਹ ਕਿਹਾ ਗਿਆ ਯਾਰ ਵੀ ਉਹਨਾਂ ਨੇ ਟ੍ਰੇਡ ਦਾ ਜਿਹੜਾ ਵਿਸ਼ਾ ਲਿਆ, ਟ੍ਰੇਡ ਦੇ ਵਿਸ਼ੇ ਦੇ ਰਾਹੀਂ ਉਹਨਾਂ ਨੇ ਮਤਲਬ ਇੰਟਰਫੇਰੈਂਸ ਕੀਤੀ ਹੈ ਨਾ, ਤਾਂ ਇਹ ਵੀ ਗੱਲ ਉੱਪਰ ਕੀ ਆ ਗਈ ਵੀ ਯਾਰ ਵੀ ਜਿਹੜਾ ਮੰਡੀਕਰਨ ਹੈ ਇਹ ਵੀ ਜਿਹੜਾ ਮੰਡੀਕਰਨ ਹੈ ਟ੍ਰੇਡ 'ਚ ਨਹੀਂ ਆਉਂਦਾ, ਤੇ ਜਿਹੜਾ ਮੰਡੀਕਰਨ ਹੈ ਇਹ ਵੀ ਸਟੇਟ ਦੀ ਸੂਚੀ 'ਚ ਆਉਂਦਾ। ਤਾਂ ਜਦੋਂ ਇਹ ਗੱਲ ਸਿੱਧੀ ਆ ਗਈ ਕਿ ਯਾਰ ਜਿਹੜੇ ਸਾਡੇ ਕੋਲੇ ਮਾੜੇ ਮੋਟੇ ਹੱਕ ਹਕੂਕ ਸਟੇਟਾਂ ਕੋਲੇ ਹੈਗੇ ਵੀ ਹੈ, ਉਹਨਾਂ ਨੂੰ ਵੀ ਉਹ ਜਿਹੜੀ ਕੇਂਦਰੀਕਰਨ ਦੀ ਪਾਲਿਸੀ ਦੇ ਨਾਲ ਸੈਂਟਰ ਸਟੇਟਾਂ ਦੇ ਇਹ ਹੱਕ ਖੋ ਰਹੀ ਹੈ। ਤੇ ਜਦੋਂ ਇਹ ਸਟੇਟਾਂ ਜਿਹੜੀਆਂ ਬਣੀਆਂ ਨੇ ਜਿਹੜੀਆਂ ਹਨਾ, ਇਹ ਸਾਰੀਆਂ ਦੀਆਂ ਸਾਰੀਆਂ ਸਟੇਟਾਂ ਭਾਸ਼ਾਈ ਆਧਾਰ ਦੇ ਉੱਤੇ ਬਣੀਆਂ, ਭਾਸ਼ਾਈ ਸੱਭਿਆਚਾਰ ਦੇ ਆਧਾਰ ਤੇ, ਤਾਂ ਇਹ ਸਾਰੀਆਂ ਸਟੇਟਾਂ ਇੱਕ ਪਾਸੇ ਤਾਂ ਭਾਸ਼ਾਈ ਪਛਾਣ ਨਾਲ ਜੁੜੀਆਂ ਹੋਈਆਂ, ਦੂਜੀਆਂ ਨਾਲ ਕੌਮੀ ਪਛਾਣਾਂ ਨਾਲ ਵੀ ਜੁੜੀਆਂ ਹੋਈਆਂ। ਤਾਂ ਜਦੋਂ ਇਸ ਤਰ੍ਹਾਂ ਸੈਂਟਰ ਸਾਰੀ ਤਾਕਤ ਨੂੰ ਹੱਥ ਦੇ ਵਿੱਚ ਲੈਂਦਾ ਹੈ, ਤਾਂ ਉਹ ਇੱਕ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਕੌਮੀ ਪਛਾਣਾਂ ਨੇ ਉਹਨਾਂ ਨੂੰ ਵੀ ਦਰੜਦਾ ਨਾਲ ਮਤਲਬ ਗੱਲ ਅਸਲ 'ਚ ਸਵਾਲ ਦੀਪ ਦਾ ਜਿਹੜਾ ਕੁਐਸਚਨ ਸੀਗਾ ਨਾ ਜਿਹਨੂੰ ਐਡਰੈਸ ਕਰ ਰਿਹਾ ਸੀ, ਉਹ ਇਸੇ ਕੁਐਸਚਨ ਨੂੰ ਐਡਰੈਸ ਕਰ ਰਿਹਾ ਸੀ ਵੀ ਸਾਡਾ ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਖੇਤੀ ਦਾ ਸੰਕਟ ਹੈ, ਚਾਹੇ ਸਾਡੇ ਵਪਾਰ ਦਾ ਸੰਕਟ ਹੈ ਨਾ, ਚਾਹੇ ਇੱਥੋਂ ਦਾ ਜਿਹੜਾ ਮਤਲਬ ਸਾਡਾ ਜਿਹੜਾ GST ਕਰਕੇ ਜਿਹੜਾ ਸੈਂਟਰਲਾਈਜੇਸ਼ਨ ਕਰਤਾ, ਸਾਰੇ ਟੈਕਸ ਨੂੰ ਹੁੰਝ ਕੇ ਲੈ ਗਏ ਹੈ ਨਾ, ਤਾਂ ਉਹ ਸਾਰੀਆਂ ਗੱਲਾਂ ਬਾਤਾਂ ਸਾਡਾ ਆਰਥਿਕ ਸੰਕਟ ਵੀ ਇਹਦੇ ਨਾਲ ਜੁੜਿਆ ਹੋਇਆ। ਹੁਣ ਇਹ ਗੱਲਾਂ ਦੱਸੂ ਕੌਣ? ਜਿਸ ਤਰੀਕੇ ਨਾਲ ਦੀਪ ਸਮਝਾ ਸਕਦਾ ਸੀ, ਜਿਸ ਤਰੀਕੇ ਨਾਲ ਦੀਪ ਆਮ ਲੋਕਾਂ ਤੱਕ, ਇਹਨਾਂ ਨੌਜਵਾਨਾਂ ਤੱਕ ਉਹ ਗੱਲਾਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ, ਤਾਂ ਉਹ ਹੁਣ ਸਮਰੱਥਾ ਦਾ ਵਾਲਾ ਕੋਈ ਆਗੂ ਦਿਸਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰ ਸਕੇ, ਇਹਨਾਂ ਚੀਜ਼ਾਂ ਨੂੰ ਨੌਜਵਾਨੀ ਤੱਕ ਇਹਨਾਂ ਗੱਲਾਂ ਨੂੰ ਪਹੁੰਚਾ ਸਕੇ? ਉਹ ਕੌਣ ਹੈ? ਦੇਖੋ, ਜਿਹੜਾ ਪੰਥ ਹੈ ਨਾ, ਪੰਥ ਦੀਆਂ ਆਪਣੀਆਂ ਰਵਾਇਤਾਂ ਨੇ, ਪੰਥ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ ਇੱਕ ਆਪਣਾ, ਉਹਦੇ 'ਚੋਂ ਪੰਥ ਅਕਾਲ ਪੁਰਖ ਦੇ ਉੱਤੇ ਅਟੱਲ ਵਿਸ਼ਵਾਸ ਰੱਖਦਾ। ਠੀਕ ਹੈ, ਜਦੋਂ ਦੀਪ ਹੈ ਨਹੀਂ ਸੀ ਤਾਂ ਉਦੋਂ ਵੀ ਤਾਂ ਇੱਥੇ ਸਾਰਾ ਕੁਝ ਸਰਵਾਈਵ ਚੱਲ ਰਿਹਾ ਸੀ, ਸਾਰਾ ਕੁਝ ਹੈ ਨਾ ਚੱਲ ਰਿਹਾ ਨਾ, ਤਾਂ ਪੰਥ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਦੀਪ ਨੂੰ ਵੀ ਉਹਨੇ ਪੈਦਾ ਕੀਤਾ ਸੀ ਜੀ। ਜੇ ਅੱਜ ਇੱਕ ਦੀਪ ਬੁੱਝ ਗਿਆ ਹੈ ਨਾ, ਸਟੇਟ ਨੇ ਧੱਕੇਸ਼ਾਹੀ ਕਰਤੀ ਜਾਂ ਮਤਲਬ ਉਹ ਕੁਦਰਤੀ ਐਕਸੀਡੈਂਟ ਹੋ ਗਿਆ, ਦੋਨੇ ਗੱਲਾਂ ਦੇ ਵਿੱਚੋਂ ਮੰਨ ਲਈਏ ਆਪਾਂ ਹੈ ਨਾ, ਤਾਂ ਜਿਹੜਾ ਦੀਪ ਬੁੱਝ ਗਿਆ ਤੇ ਲੱਖਾਂ ਅੱਗੇ ਦੀਪ ਜਗਣਗੇ। ਪੰਥ ਇਸ ਗੱਲ ਦੀ ਸਮਰੱਥਾ ਰੱਖਦਾ ਤੇ ਅਕਾਲ ਪੁਰਖ ਦਾ ਪੰਥ ਦੇ ਉੱਤੇ ਹੱਥ ਹੈ। ਤੁਹਾਡਾ ਕੀ ਕਹਿਣਾ? ਸਾਡਾ ਤਾਂ ਇਹੀ ਕਹਿਣਾ ਜੀ, ਨੌਜਵਾਨ ਜਿੰਨੇ ਵੀ ਹੁਣ ਆਏ ਨੇ ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਕੋਈ ਵੀ ਪੰਥ ਆਪਣਾ ਸੋਚ ਤੇ ਵਿਚਾਰ ਦਿੰਦਾ ਤਾਂ ਵੱਧ ਤੋਂ ਵੱਧ ਉੱਥੇ ਸ਼ਮੂਲੀਅਤ ਕਰਨਾ। ਅਸਲ ਗੱਲ ਇਹ ਹੈ ਵੀ ਜਿਹੜੀ ਨੌਲੇਜ ਹੈ, ਜਿਹੜੀ ਦੀਪ ਵੱਲੋਂ ਜਿਹੜੀ ਵਿਚਾਰਧਾਰਾ ਦੱਸੀ ਜਾ ਰਹੀ ਸੀ, ਉਹ ਵਿਚਾਰਧਾਰਾ ਅਸੀਂ ਕਿੱਥੋਂ ਪ੍ਰਾਪਤ ਕਰਾਂਗੇ? ਉਹਦੇ ਵਾਸਤੇ ਕਿਤਾਬਾਂ ਪੜ੍ਹਨਾ, ਗਿਆਨ ਲੈਣਾ ਜ਼ਰੂਰੀ ਹੋ ਜਾਂਦਾ। ਹਾਂਜੀ ਹਾਂ, ਉਹ ਤਾਂ ਹੈ। ਵੱਧ ਤੋਂ ਵੱਧ ਜੀ ਆਪਾਂ ਨੂੰ ਪੰਥ ਬਾਰੇ ਪੜ੍ਹਨਾ ਪੈਣਾ, ਜਿੱਦਾਂ ਦੀਪ ਬਾਈ ਨੇ ਆਪਦੇ ਪੰਥ ਬਾਰੇ ਨੌਲੇਜ ਇਕੱਠੀ ਕਰਕੇ ਕੈਮਰਾ ਅੱਗੇ ਬੋਲਦਾ ਰਿਹਾ, ਇੱਕ ਸਾਡੇ ਲਈ ਇੱਕ ਆਈਕਨ ਬਣਿਆ ਸੀ ਯੂਥ ਲਈ, ਤੇ ਹੁਣ ਅੱਜ ਉਹਦੀ ਅੰਤਿਮ ਅਰਦਾਸ ਤੇ ਪਹੁੰਚੇ ਹਾਂ। ਤਾਂ ਸਾਰੇ ਮੇਰੇ ਜਿੰਨੇ ਨੌਜਵਾਨ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਦਾਂ ਅੱਜ ਉਹਦੀ ਸ਼ਹਾਦਤ ਦਾ ਮੁੱਲ ਪਾਇਆਗਾ, ਇਦਾਂ ਹੀ ਉਹਦੀ ਸੋਚ ਤੇ ਪਹਿਰਾ ਦੇਣਾ ਆਪਾਂ ਸਾਰਾ ਕੁਝ ਆਪਣੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਕਰਨਾ। ਤੁਹਾਡਾ ਕੀ ਕਹਿਣਾ ਜੀ? ਹਾਂਜੀ, ਤੁਸੀਂ ਦੱਸੋ। ਜਿਸ ਤਰ੍ਹਾਂ ਕਹਿੰਦੇ ਆ ਜੀ, ਸਿੱਧੂ ਨੂੰ ਤਾਂ ਕਿਸੇ ਕੌਮ ਨੇ ਬਣਾਇਆ ਨਹੀਂ ਸੀ, ਕਿਸੇ ਕੌਮ ਦਾ ਲੀਡਰ ਜਾਂ ਕੋਈ ਦੰਦਮੀ ਟਕਸਾਲ ਦਾ ਮੁਖੀ। ਅਜੇ ਤੱਕ ਕਹਿੰਦਾ ਅੱਜ ਦੰਦਮੀ ਟਕਸਾਲ ਖੁਦ ਮੁਖੀ ਹੈ। ਧੂਮਾ ਜੱਜ ਉਹ ਮਰ ਜਾਂਦਾ ਹੈ ਤਾਂ ਕੌਮ ਕਹੂਗੀ ਮਗਰੋਂ ਲੈ ਗਿਆ। ਇਹ ਕੌਮ ਦੇ ਹੀਰੇ ਦੇਖੋ ਕਿੰਨਾ ਇਕੱਠ ਹੈ।
ਜੇ ਅੱਜ ਉਹ ਧੁੰਮਾ ਮਰ ਜਾਂਦਾ ਜਿਹੜਾ ਖੁਦ ਸੰਤ ਭਿੰਡਰਾਂ ਦੀਪ ਸਿੰਘ ਦੀ ਬਾਬਾ ਦੀਪ ਸਿੰਘ ਦੀ ਗੱਦੀ ਬੈਠਾ ਹੈ, ਉਹਨੂੰ ਲੋਕ ਕਹਿਣਗੇ ਤੁਹਾਨੂੰ ਕੀ ਇਤਰਾਜ਼ ਆ ਉਹਨਾਂ ਨੂੰ? ਹਾਂਜੀ ਕੀ ਇਤਰਾਜ਼ ਆ ਤੁਹਾਨੂੰ? ਕਿਤੇ ਦੀ ਉਹ ਵੇਖ ਚੁੱਕੇ ਨੇ, ਬਾਦਲਾਂ ਦੇ ਬਣ ਚੁੱਕੇ ਨੇ ਜੀ। ਸ਼ਰੇਆਮ ਨੂੰ ਪਤਾ ਨਹੀਂ ਬਾਦਲ ਬਾਰੇ ਵੀ ਕੀ ਕੌਮ ਕਿੱਥੇ ਖੜੀ ਹੈ ਜਾ ਕੇ। ਹਾਂਜੀ ਅਸੀਂ ਤਾਂ ਕਹਿੰਦੇ ਆ ਵੀ ਸੰਤਾਂ ਦੀ ਸੋਚ ਦਾ ਪਹਿਲਾਂ ਕਹਿੰਦਾ ਲੋਕਾਂ ਨੂੰ ਪਤਾ ਨਹੀਂ ਸੀ। ਹਾਂਜੀ ਹੁਣ ਜਿਹੜੀਆਂ ਸਾਡੇ ਚੀਜ਼ਾਂ ਦੇ ਮੋਬਾਈਲ ਅੱਜ ਤੋਂ 25 ਸਾਲ ਪਹਿਲਾਂ ਆ ਜਾਂਦੇ ਤਾਂ ਲੋਕ ਜਾਗ ਪੈਣੇ ਸੀ। ਅਖਬਾਰ ਨਹੀਂ ਸੱਚ ਦੱਸਦੇ, ਟੀਵੀ ਨਹੀਂ ਸੱਚ ਦੱਸਦੇ। ਜੇ ਆ ਮੋਬਾਈਲ ਮੀਡੀਆ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਤਾਂ ਅੱਜ ਨੂੰ ਕੁਛ ਦਾ ਕੁਛ ਬਣ ਜਾਂਦਾ। ਆ ਮੀਡੀਆ ਨੇ ਕੰਮ ਜਗਾਤੀ। ਅੱਗੇ ਹੁਣ ਆ ਹੱਥ ਦੇ ਵਿੱਚ ਜਿਹੜੀ ਚੀਜ਼ ਦਾ ਲੋਕਾਂ ਨੂੰ 10 ਸਾਲਾਂ 'ਚ ਪਤਾ ਲੱਗਦਾ ਸੀ ਨਾ, 10 ਦਿਨਾਂ 'ਚ ਪਤਾ ਲੱਗ ਜਾਂਦਾ। ਬਾਈ ਜੀ ਇੱਥੇ ਝੂਠ ਵੀ ਬਹੁਤ ਹੈ, ਤੇ ਤਾਂ ਫਰੇਬ ਵੀ ਬਹੁਤ ਹੈ, ਗੱਲਾਂ ਬਣਾ ਕੇ ਵੀ ਬਹੁਤ ਦੱਸੀਆਂ ਜਾਂਦੀਆਂ। ਕਈ ਵਾਰੀ ਲੋਕਾਂ ਨੂੰ ਉਲਝਾਉਣ ਵਾਸਤੇ ਗੱਲਾਂ ਤਿਆਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਜਾਂਦੀਆਂ। ਮੈਂ ਉਲਝਾ, ਮੈਂ ਆਪਦੇ ਦਿਮਾਗ 'ਚੋਂ ਗੱਲ ਕਰ ਰਿਹਾ, ਮੈਨੂੰ ਸਮਝਾਇਆ ਨਹੀਂ ਕਿਸੇ ਨੇ ਵੀ ਤੂੰ ਗੱਲ ਕਰੀ। ਨਹੀਂ ਬਿਲਕੁਲ, ਮੈਂ ਵੀ ਇਹੀ ਕਹਿ ਰਿਹਾ ਕਿ ਕਈ ਵਾਰੀ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਬਣਾਈਆਂ ਵੀ ਜਾਂਦੀਆਂ, ਹਾਂਜੀ ਉਲਝਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ। ਮਾਨ ਸਾਹਿਬ ਨੇ ਇੱਥੇ ਪਹਿਲੇ ਸਾਲ ਦਿਹਾੜਾ ਕਰਿਆ ਸ਼ੁਰੂ ਆਪਣਾ, ਜਦੋਂ ਆਪਣਾ ਇਹਨੂੰ ਸੱਦਿਆ, ਜਦੋਂ ਗੱਦੀ ਦੇ ਭਾਇਆ ਹੈ, ਕਹਿੰਦਾ ਮੈਨੂੰ ਸੰਤ ਤੂੰ ਮਨਾ ਕਹਿ, ਉਹਨੂੰ ਸੰਤ ਭਿੰਡਰਾਂ ਵਾਲੀ ਆਖਿਆ ਕਰੋ। ਪਹਿਲੇ ਸਾਲ ਆਇਆ ਇੱਥੇ, ਆ ਜਿਹੜਾ 12 ਦਿਨ ਪਹਿਲਾਂ ਆਪਾਂ ਮਨਾਉਣਾ ਸੀ ਸ਼ਹੀਦੀ ਅੱਜ ਜਨਮ ਦਿਨ, ਤੇ ਉਦੋਂ ਬਾਅਦ ਨਹੀਂ ਆਇਆ। ਬਾਦਲ ਨੇ ਪਤਾ ਨਹੀਂ ਕੀ ਬੁਰਕੀ ਪਾਈ ਨਾ, ਮੁੜ ਕੇ ਇੱਥੇ ਆਏ ਹੀ ਨਹੀਂ। ਕੀ ਬਾਦਲ ਨੇ ਸ਼ੋਸ਼ਾ ਛੱਡਤਾ ਨਾਲ ਦੀ ਨਾਲ, ਜੱਟ ਪਾਸ ਸਕਿਉਰਟੀਆਂ ਦਿੱਤੀਆਂ, ਤੇ ਕਦੀ ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਕਦੀ ਮਰਗੋਲੀ ਮਰਵਾਉਂਦੇ। ਬਾਬੇ ਜੀ ਸਾਡੇ ਹੋਰੀ ਇਹ ਤੁਸੀਂ ਆਪ ਹੀ ਦੇਖ ਲਓ ਜੀ। ਕੌਮ ਅੱਜ ਤੋਂ ਆਰਐਸ ਦਾ ਬੰਦਾ ਕਹਿੰਦੇ ਸੀ ਯਾਰ ਸਾ ਬੰਦਾ ਨਹੀਂ ਕੰਮ ਆਉਂਦੀ ਇੱਥੇ। ਹਾਂਜੀ ਮੇਰੇ ਤਾਂ ਜੋ ਕੁਝ ਮਰਜ਼ੀ ਪੁੱਛ ਲਓ ਜੀ, ਪਰ ਸੰਤਾਂ ਦੀ ਸੋਚ ਭਾਰਾਂਗੇ, ਅਸੀਂ ਅੱਗੇ ਲੈ ਕੇ ਜਾਵਾਂਗੇ। ਅਸੀਂ ਦੀਪ ਸਿੱਧੂ 100 ਤਿਆਰ ਕਰਾਂਗੇ। ਸਾਰੀ ਦੀਪ ਸਿੱਧੂ ਨੇ ਸਮਝ ਜਿਹੜੇ ਆਏ ਨੇ, ਤੁਸੀਂ ਚਲੋ ਤੀਜੇ ਸਾਹ ਕੱਟ ਦਿਓ ਜੀ, ਬਾਕੀ ਲਾ ਲਓ, ਅੱਧੇ ਕੱਟ ਲਓ, ਅੱਧੀ ਲਾ ਲਓ, ਚਲੋ ਅੱਧੀ ਬਣ ਜਾਣਾ, ਤੇ ਕੌਮ ਕਿੱਥੇ ਜਾਊਗੀ? ਕਿੱਥੇ ਇਕੱਲੇ ਮਗਰ ਇੰਨੀ ਦੁਨੀਆ ਹੋਊਗੀ? ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਵੀ ਸਾਰੇ ਦੀਪ ਸਿੱਧੂ ਹੀ ਹੈ। ਹਾਂਜੀ ਹਾਂ ਬਿਲਕੁਲ। ਦੇਖੋ ਬਾਈ ਜਿਹੜਾ ਵਾਹਿਗੁਰੂ ਜੀ ਦਾ ਸਭ ਤੋਂ ਵੱਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਿੰਨੀ ਸੰਗਤ ਪਹੁੰਚੇ, ਠੀਕ ਹੈ ਜੀ। ਦੇਖੋ ਨੌਜਵਾਨ ਬਹੁਤ ਤੋਂ ਪਹੁੰਚੇ ਰਹੀ ਸਲੈਰੀ, ਠੀਕ ਹੈ। ਉਹ ਕਿਉਂ ਸਲੈਰੀ ਹੈ? ਉਹ ਬਣਨਾ ਚਾਹੁੰਦੇ, ਠੀਕ ਹੈ ਜੀ। ਦੀਪ ਸਿੱਧੂ ਬਾਈ ਦੀ ਕੋਈ ਸੋਚ ਸੀਗੀ, ਆਪ ਚਲੇ ਗਏ, ਸੋਚ ਨਹੀਂ ਅੱਜ ਵੀ ਜਿੰਦਾ, ਠੀਕ ਹੈ ਜੀ। ਜੇ ਅਸੀਂ ਪੜਾਂਗੇ, ਦੇਖੀ ਮੈਂ ਕਿਤਾਬ ਲੈ ਕੇ ਆਇਆ, ਠੀਕ ਹੈ। ਹੁਣ ਮੈਂ ਜਿਹੜਾ ਹਰ ਇੱਕ ਨੌਜਵਾਨ, ਠੀਕ ਹੈ, ਕਿਤਾਬ ਪੜ੍ਹੇ, ਠੀਕ ਹੈ, ਉਹਨਾਂ ਕੋਈ ਸੇਧ ਲਵੇ ਜੀ, ਆਪਦੀ ਜ਼ਿੰਦਗੀ ਨੂੰ ਸੌਖਾ ਸਵਾਰੇ, ਹੈ ਨਾ। ਵੀ ਪੰਥ ਦੀ ਗੱਲ ਕਰੇ, ਆਪਦੀ ਕੌਮੀਅਤ ਦੀ ਗੱਲ ਕਰੇ, ਹੱਕ ਮੰਗੇ ਜੀ ਉਹਦਾ। ਮੈਂ ਤਾਂ ਬੇਨਤੀ ਕਰਦਾ ਨੌਜਵਾਨ ਭਾਈ ਨੂੰ, ਠੀਕ ਹੈ, ਬੀਬੀ ਵੱਧ ਬਾਈ ਸੋਚ ਦੇ ਪਹਿਲਾਂ ਦੇਵਾਂਗੇ, ਠੀਕ ਹੈ, ਡਟ ਕੇ ਖੜਾਂਗੇ ਆਪਾਂ, ਆਪਣਾ ਹੱਕ ਬਣਦਾ ਜੀ। ਉਹ ਆਪਣੇ ਵਾਸਤੇ ਨੇ ਉਸ ਕਰਕੇ, ਠੀਕ ਹੈ, ਆਪਣਾ ਵੀ ਹੱਕ ਬਣਦਾ ਵੀ ਭਾਈ ਕੋਈ ਨਾ ਸਟੈਂਡ ਲਈ ਨਾ ਖਾਤਰ ਕੁਛ ਆਪਾਂ। ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਇਕੱਠ ਹੋਇਆ, ਦੀਪ ਸਿੱਧੂ ਦੀ ਅੰਤਿਮ ਅਰਦਾਸ ਹੈ, ਇਸ ਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਹੜ ਉਮੜਿਆ, ਕੀ ਕਹਿਣਾ ਇਹਦੇ ਬਾਰੇ? ਦੇਖੋ ਕਿਸੇ ਸਮੇਂ ਦੀਪ ਸਿੱਧੂ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਗਦਾਰ ਐਲਾਨਿਆ ਸੀ। ਅਸੀਂ ਉਦੋਂ ਹੀ ਕਹਿ ਦਿੱਤਾ ਸੀ ਕਿ ਬਹੁਤ ਛੇਤੀ ਸੱਚ ਅਤੇ ਝੂਠ ਦਾ ਜਿਹੜਾ ਨਿਤਾਰਾ ਆ ਉਹ ਹੋ ਜਾਵੇਗਾ, ਕਾਮਰੇਡਾਂ ਦੇ ਮੂੰਹ ਦੇ ਉੱਤੇ ਜਿਹੜੀ ਚਪੇੜ ਆ ਉਹ ਵੱਜੇਗੀ। ਤੇ ਅੱਜ ਦੀਪ ਸਿੱਧੂ ਨੂੰ ਪੰਜਾਬ ਦੀ ਨੌਜਵਾਨੀ, ਸਿੱਖ ਜਵਾਨੀ ਕਿੰਨਾ ਪਿਆਰ ਕਰਦੀ ਏ, ਆ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਵੀਰ ਨੂੰ ਲੰਬੇ ਸਮੇਂ ਤੋਂ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਸੀ, ਉਹ ਹਿੰਦ ਸਰਕਾਰ ਵੱਲੋਂ, ਏਜੰਸੀਆਂ ਵੱਲੋਂ, ਬੀਜੇਪੀ ਵੱਲੋਂ, ਕਾਮਰੇਡ ਲਾਣੇ ਵੱਲੋਂ ਅਤੇ ਕੁਝ ਕਿਸਾਨ ਲੀਡਰਾਂ ਵੱਲੋਂ ਵੀ ਰਚੀਆਂ ਜਾ ਰਹੀਆਂ ਸਨ। ਪਰ ਉਹ ਵੀਰ ਨੂੰ ਇੱਕ ਸਾਜ਼ਿਸ਼ ਤਹਿਤ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ। ਐਕਸੀਡੈਂਟ ਦਾ ਜਿਹੜਾ ਬਹਾਨਾ ਆ ਉਹ ਬਣਾਇਆ ਗਿਆ। ਇਹ ਕੋਈ ਕੁਦਰਤੀ ਹਾਦਸਾ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ, ਜਿਸ ਤਹਿਤ ਉਹ ਵੀਰ ਸਾਡੇ ਤੋਂ ਜਿਹੜਾ ਇਹਨਾਂ ਨੇ ਖੋਹ ਲਿਆ। ਪਰ ਉਹ ਵੀਰ ਦਾ ਜਿਹੜਾ ਸਾਨੂੰ ਘਾਟਾ ਪਿਆ ਆ, ਉਹ ਨਾ ਪੂਰਾ ਹੋਣ ਵਾਲਾ ਘਾਟਾ ਆ। ਅੱਜ ਹਜ਼ਾਰਾਂ ਲੱਖਾਂ ਸੰਗਤਾਂ ਉਸ ਵੀਰ ਦੀ ਯਾਦ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀਆਂ। ਪਰ ਉਸ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਅਸੀਂ ਬਾਣੇ ਦੇ ਧਾਰਨੀ ਹੋਈਏ, ਗੁਰੂ ਸਾਹਿਬਾਂ ਦੀ ਵਿਚਾਰਧਾਰਾ ਉੱਤੇ ਜਿਹੜਾ ਡਟ ਕੇ ਪਹਿਰਾ ਦਈਏ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣੀਏ ਅਤੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹੋਈਏ। ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸੋ ਉਹ ਵੀਰ ਦੀ ਥੋੜੇ ਸਮੇਂ ਦੇ ਵਿੱਚ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਜਦੋਂ ਬਹੁਤ ਸਾਰੇ ਕਿਸਾਨ ਆਗੂ ਜਾਂ ਹੋਰ ਵੀਰ ਉਹ ਕੱਲੇ 3 ਬਿੱਲਾਂ ਤੱਕ ਹੀ ਆਪਣੀ ਲੜਾਈ ਰੱਖ ਰਹੇ ਸਨ, ਸੰਘਰਸ਼ ਰੱਖ ਰਹੇ ਸਨ, ਤਾਂ ਉਹ ਵੀਰ ਨੇ ਆਖਿਆ ਕਿ ਗੱਲ ਕੱਲੀ 3 ਬਿੱਲਾਂ ਤੱਕ ਸੀਮਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਉਹ ਵੀਰ ਨੇ ਆਖਿਆ ਕਿ ਗੱਲ ਕੱਲੀ ਜ਼ਮੀਨਾਂ ਤੱਕ ਨਹੀਂ ਆ, ਇਹ ਸਾਡੀ ਜ਼ਮੀਰਾਂ ਦੀ ਲੜਾਈ ਆ। ਦੀਪ ਸਿੱਧੂ ਨੇ ਇਹ ਗੱਲ ਜਿਹੜਾ ਬਿਰਤਾਂਤ ਉਹ ਸਾਹਮਣੇ ਲਿਆਂਦਾ ਸੀ ਕਿ ਗੱਲ ਕੱਲੀ ਫਸਲਾਂ ਦੀ ਨਹੀਂ, ਗੱਲ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਆ। ਦੀਪ ਸਿੱਧੂ ਵੀਰ ਨੇ ਹੀ ਆਖਿਆ ਸੀ ਕਿ ਗੱਲ ਕੱਲੀ ਕਣਕਾਂ ਦੀ ਥੋੜੀ ਆ, ਇੱਥੇ ਗੱਲ ਤਾਂ ਅਣਖਾਂ ਦੀ ਬਣ ਚੁੱਕੀ ਹੈ। ਹਿੰਦ ਸਰਕਾਰ
ਸਾਡੀ ਅਣਖ ਨੂੰ ਮਾਰਨਾ ਚਾਹੁੰਦੀ ਹੈ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਉਸ ਵੀਰ ਨੇ ਪੰਥ ਅਤੇ ਪੰਜਾਬ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਉਹ ਕੀਤਾ, ਸ਼ੰਭੂ ਮੋਰਚਾ ਵੀ ਲਾਇਆ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਆਜ਼ਾਦੀ ਦੀ ਗੱਲ ਕੀਤੀ, ਖੁਦ ਮੁਖਤਿਆਰੀ ਦੀ ਗੱਲ ਕੀਤੀ। ਸੋ ਹੁਣ ਉਹ ਵੀਰ ਦਾ ਘਾਟਾ ਤਾਂ ਨਾ ਪੂਰਾ ਹੋਣ ਵਾਲਾ ਆ, ਪਰ ਉਹਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ ਕਿ ਉਹਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਜਿਹੜਾ ਡਟ ਕੇ ਪਹਿਰਾ ਆ ਉਹ ਦਈਏ। ਤੁਹਾਨੂੰ ਕੀ ਲੱਗਦਾ ਸੀਗਾ ਕਿ ਕੌਮ ਦੀ ਅਗਵਾਈ ਆ ਜਿਹੜਾ ਦੀਪ ਸਿੱਧੂ ਕਰ ਸਕਦਾ ਸੀਗਾ, ਜਿਸ ਤਰੀਕੇ ਨਾਲ ਉਹ ਇੰਟੈਲੈਕਚੁਅਲ ਪਰਸਨੈਲਿਟੀ ਸੀ, ਸੋਚ ਰੱਖਦਾ ਸੀ, ਸਮਝ ਰੱਖਦਾ ਸੀ ਹਰ ਇੱਕ ਪਹਿਲੂ ਦੀ, ਤਾਂ ਵੀ ਕੌਮ ਨੂੰ ਅਗਵਾਈ ਵੀ ਦੇ ਸਕਦਾ ਸੀ? ਅੱਜ ਫਿਰ ਉਹ ਕਿਹੜਾ ਆਗੂ ਪਿੱਛੇ ਬਚਦਾ ਜਿਹੜਾ ਕਿ ਹੁਣ ਅੱਗੇ ਕੌਮ ਨੂੰ ਅਗਵਾਈ ਦੇ ਕੇ ਉਸ ਤਰੀਕੇ ਨਾਲ ਚਲਾ ਸਕਦਾ ਜਿਸ ਤਰੀਕੇ ਨਾਲ ਦੀਪ ਚਲਾ ਸਕਦਾ? ਦੇਖੋ, ਜੇ ਕੋਈ ਹੋਰ ਆਗੂ ਹੁੰਦਾ ਨਾ ਦੀਪ ਦੇ ਕੱਦ ਦਾ, ਤਾਂ ਫਿਰ ਅਸੀਂ ਸ਼ਾਇਦ ਇਹ ਗੱਲ ਨਾ ਕਹਿੰਦੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਇਹੋ ਜਿਹਾ ਪੈ ਗਿਆ ਕਿ ਜਿਹਦਾ ਖਲਾ ਲੱਗਦਾ ਨਹੀਂ ਹੈ ਕਿ ਪੂਰਾ ਹੋਏਗਾ। ਉਹ ਬੰਦਾ ਜਿੰਨਾ ਤੇਜ਼ ਤਰਾਰ ਸੀ, ਜਿੰਨਾ ਦਿਮਾਗੀ ਸੀ, ਜਿੰਨੀ ਸੋਚ ਸਮਝ ਰੱਖਦਾ ਸੀ, ਸਟੇਟ ਨੂੰ ਜਿਸ ਤਰੀਕੇ ਦੇ ਨਾਲ ਉਹ ਦੀਪ ਸਿੱਧੂ ਸਮਝਦਾ ਸੀ, ਹਾਂ, ਸੋ ਉਸ ਵੀਰ ਨੇ ਪੰਜਾਬ ਦੀ ਨੌਜਵਾਨੀ ਨੂੰ ਜਾਗਰਤ ਕਰ ਦਿੱਤਾ ਸੀ ਤੇ ਬਹੁਤ ਅਗਾਂਹ ਜਿਹੜਾ ਲੜਾਈ ਸੀ ਉਹਨੇ ਲੈ ਜਾਣੀ ਸੀ, ਬਹੁਤ ਅਗਾਂਹ ਇਸ ਸੰਘਰਸ਼ ਨੂੰ ਲੈ ਜਾਣਾ ਸੀ। ਹਿੰਦ ਸਰਕਾਰ ਤੋਂ ਜਾਂ ਏਜੰਸੀਆਂ ਨੂੰ ਦੀਪ ਸਿੱਧੂ ਤੋਂ ਜਿਹੜਾ ਖਤਰਾ ਸੀ ਉਹ ਪੈਦਾ ਹੋ ਚੁੱਕਾ ਸੀ, ਉਹਨੂੰ ਪਾਸੇ ਲਾਉਣਾ ਚਾਹੁੰਦੇ ਸੀ। 25 ਜਨਵਰੀ ਦੀ ਰਾਤ ਦਿੱਲੀ ਦੀ ਸਿੰਘੂ ਬਾਰਡਰ ਦੇ ਉੱਤੇ ਵੀ ਉਹਦੇ ਤੇ ਹਮਲਾ ਜਿਹੜਾ ਰਾਤ ਨੂੰ ਕਰਵਾਉਣਾ ਚਾਹਿਆ, ਮੈਂ ਵੀ ਉੱਥੇ ਸੀ। 26 ਜਨਵਰੀ ਨੂੰ ਵੀ ਕੁਝ ਅਖੌਤੀ ਕਿਸਾਨਾਂ ਨੇ ਉਹਦੇ ਉੱਤੇ ਜਿਹੜਾ ਹਮਲਾ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀ। ਉਹਨੇ ਸਿੱਖੀ ਦਾ ਬੋਲਬਾਲਾ ਕੀਤਾ, ਕਿਉਂਕਿ ਜਿਹੜੀ ਹਿੰਦ ਸਰਕਾਰ ਸੀ ਉਹ ਸਾਨੂੰ ਦਬਾਉਣਾ ਚਾਹੁੰਦੀ ਸੀ, ਪਰ ਉਹਨੇ ਲਾਲ ਕਿਲੇ ਦੇ ਉੱਤੇ ਜਿਹੜਾ ਝੰਡਾ ਝੁਲਾ ਕੇ, ਖਾਲਸਾਈ ਝੰਡਾ ਝੁਲਾ ਕੇ ਦੱਸ ਦਿੱਤਾ ਕਿ ਅਸੀਂ ਦੱਬਣ ਵਾਲੇ ਨਹੀਂ ਆ। ਤਿਰੰਗੇ ਝੰਡੇ ਦੀ ਛਾਂ ਹੇਠ ਸਾਡੀਆਂ ਜ਼ਮੀਨਾਂ ਨੂੰ ਦੱਬਿਆ ਜਾ ਰਿਹਾ ਸੀ ਤੇ ਉਹਨੇ ਖਾਲਸਾ ਜੀ ਦਾ ਨਿਸ਼ਾਨ ਸਾਹਿਬ ਝੁਲਾ ਕੇ ਸਾਨੂੰ ਦੱਸਿਆ ਕਿ ਖਾਲਸਾ ਜੀ ਦੇ ਨਿਸ਼ਾਨ ਸਾਹਿਬ ਹੇਠ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਜ ਸੀ ਉਹ ਆਇਆ ਸੀ। ਸੋ ਉਹ ਵੀਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਦਾ ਪਹਿਰੇਦਾਰ ਸੀ, ਉਹ ਸੰਘਰਸ਼ ਦਾ ਜਿਹੜਾ ਪਹਿਰੇਦਾਰ ਸੀ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਸੀ ਤੇ ਹੌਲੀ ਹੌਲੀ ਸਿੱਖੀ ਸਰੂਪ ਦੇ ਵਿੱਚ ਵੀ ਉਹ ਵੀਰ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕੀਤਾ ਤਾਂ ਕਿੰਨੀ ਸੋਹਣੀ ਉਹਨੇ ਦਸਤਾਰ ਸਜਾਈ ਸੀ, ਕਿੰਨੀ ਵਧੀਆ ਪੱਗ ਸਜਾਈ ਸੀ। ਉਹਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਰਪਾਨ ਦੇ ਨਾਲ ਜੁੜੋ, ਸਿੱਖੀ ਸਿਧਾਂਤਾਂ ਦੇ ਨਾਲ ਜੁੜੋ, ਕੇਵਲ ਝਾੜੂ ਨਾ ਚੱਕੀ ਫਿਰੋ, ਦਿੱਲੀ ਵਾਲਿਆਂ ਦੇ ਜਿਹੜੇ ਗੁਲਾਮ ਆ ਉਹ ਨਾ ਬਣੋ। ਸੋ ਹਿੰਦ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਸੀ। ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਉੱਚ ਪੱਧਰੀ ਜਾਂਚ ਹੋਵੇ ਜਾਂ ਕੋਈ ਨਿਰਪੱਖ ਜਾਂਚ ਹੋਵੇ, ਜਿਨ੍ਹਾਂ ਸਰਕਾਰਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੇ ਕਦੀ ਵੀ ਜਿਹੜੀ ਜਾਂਚ ਹੈ ਉਹ ਨਹੀਂ ਕਰਵਾਉਣੀ। ਇੱਥੇ ਤਾਂ 1984 ਦਾ ਹਾਲੇ ਤੱਕ ਜਿਹੜਾ ਇਨਸਾਫ ਹੈ ਉਹ ਸਾਨੂੰ ਨਹੀਂ ਮਿਲਿਆ, ਪਰ ਜਿਨ੍ਹਾਂ ਲੋਕਾਂ ਨੇ ਦੀਪ ਸਿੱਧੂ ਨੂੰ ਮਰਵਾਇਆ ਹੋਵੇ, ਸਾਜ਼ਿਸ਼ ਰਚੀ ਹੋਵੇ, ਉਹਨਾਂ ਨੇ ਕਿੱਥੋਂ ਇਨਸਾਫ ਦੇਣਾ ਆ। ਸੋ ਸਿੱਧੇ ਤੌਰ ਤੇ ਸ਼ਮੂਲੀਅਤ ਕਿਹਦੀ ਮੰਨਦੇ ਹੋ ਕਿ ਕਿਹਦੀ ਸ਼ਮੂਲੀਅਤ ਨਾਲ ਇਹ ਸਾਰਾ ਕੁਝ ਹੋਇਆ? ਦੇਖੋ, ਇਹ ਹਿੰਦ ਸਰਕਾਰ ਦੀ ਜਿਹੜੀ ਹੈਗੀ ਹੈ ਸ਼ਮੂਲੀਅਤ ਹੈ। ਹਿੰਦ ਸਰਕਾਰ ਨੇ ਕਾਰਾ ਕਰਵਾਇਆ ਆ, ਉਹਦੇ ਅੱਗੇ ਬੀਜੇਪੀ ਵੀ ਹੋ ਸਕਦੀ ਆ, ਉਹਦੇ ਅੱਗੇ ਕਾਮਰੇਡ ਵੀ ਹੋ ਸਕਦੇ ਆ, ਉਹਦੇ ਅੱਗੇ ਕੁਝ ਅਖੌਤੀ ਜਿਹੜੇ ਕਿਸਾਨ ਲੀਡਰ ਆ ਉਹ ਵੀ ਹੋ ਸਕਦੇ ਆ। ਸੋ ਕਿਸੇ ਨਾ ਕਿਸੇ ਨੇ ਇਸ ਕਾਰੇ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਆ, ਪਰ ਇਹ ਜਿਹੜੀ ਸਾਰੀ ਜਿਹੜੀ ਸਾਜ਼ਿਸ਼ ਆ ਉਹਦਾ ਜਿਹੜਾ ਪਿੱਛੇ ਸੀ ਉਹ ਹਿੰਦ ਸਟੇਟ ਹੀ ਜਿਹੜਾ ਕੰਮ ਕਰ ਰਹੀ ਸੀ। ਇੱਥੇ ਇਕੱਲਾ ਪੰਜਾਬ ਤੋਂ ਹੀ ਨਹੀਂ ਸੰਗਤ ਪਹੁੰਚੀ, ਸਗੋਂ ਹਰਿਆਣੇ ਤੋਂ ਵੀ ਸੰਗਤ ਪਹੁੰਚੀ ਹੋਈ ਆ। ਹਰਿਆਣੇ ਦੇ ਵੱਖ-ਵੱਖ ਹਿੱਸਿਆਂ ਤੋਂ ਦੀਪ ਸਿੱਧੂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸੰਗਤ ਪਹੁੰਚੀ। ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕਿਹੜਾ ਜ਼ਿਲ੍ਹਾ ਤੁਹਾਡਾ? ਇਸ ਤਰ੍ਹਾਂ ਸਾਡਾ ਡਿਸਟ੍ਰਿਕਟ ਕਰਨਾਲ ਮੇਰੇ ਵੀਰੋ ਅਸੰਧ, ਜਿੱਥੇ ਅਸੀਂ ਖੱਟਰ ਦਾ ਕਿਸਾਨੀ ਸੰਘਰਸ਼ ਦੇ ਵਿੱਚ ਜਹਾਜ਼ ਨਹੀਂ ਸੀ ਉਤਰ ਦਿੱਤਾ, ਉੱਥੋਂ ਅਸੀਂ ਕ੍ਰਾਂਤੀਕਾਰੀ ਆਏ ਆ। ਸਾਡੀ ਹਰਿਆਣੇ ਦੇ ਵਿੱਚ ਬਹੁਤ ਘੱਟ ਗਿਣਤੀ ਵੈਸੇ, ਪਰ ਉੱਥੇ ਸ਼ੇਰਾਂ ਵਾਂਗੂ ਰਹੀਦਾ ਤੇ ਇੱਥੇ ਵੀ ਸਾਡੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਮੇਰੇ ਵੀਰੋ ਗੱਡੀਆਂ ਆਈਆਂ ਨੇ। ਸਵੇਰੇ ਅਸੀਂ ਸੰਨ ਮੀਡੀਆ ਨੂੰ ਸੱਦ ਕੇ, ਕਿਉਂਕਿ ਉੱਥੇ ਵੀ ਸੰਗੀ ਜਿਹੜੇ ਆ ਜਿਨ੍ਹਾਂ ਦੀ ਸੋਚ ਹੈ, ਜਿਹੜੀ ਕੱਟੜਵਾਦੀ ਸੋਚ ਹੈ, ਉਹ ਸਾਡੇ ਵੀ ਖਿਲਾਫ ਨੇ, ਪਰ ਕਦੀ ਇਹਨਾਂ ਦੀ ਪਰਵਾਹ ਨਹੀਂ ਕੀਤੀ। ਤੇ ਅਸੀਂ ਆਉਣ ਵਾਲੇ ਟਾਈਮ ਇੱਕ ਇਹ ਵੀ ਆਨੇ ਆ ਵੀ ਆ ਨੋਟ ਆ, ਜਿਹਨੇ ਨੋਟ ਤੇ ਸਾਡੀ ਪੰਜਾਬੀ ਭਾਸ਼ਾ ਲਿਖੀ ਹੈ ਜਿਹੜਾ ਰੁਪਈਆਂ ਦੇ, ਤੇ ਮੇਰੇ ਵੀਰ ਹਰਿਆਣੇ ਦੇ ਵਿੱਚ ਵੀ ਅਸੀਂ ਹੁਣ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣ ਲੱਗੇ ਆ। ਜੇ ਅਸੀਂ ਮੁੱਦਾ ਨਾ ਚੁੱਕਿਆ ਤੇ ਕੱਲ ਨੂੰ ਇਹਨਾਂ ਪੈਸਿਆਂ ਦੇ ਉੱਤੇ, ਨੋਟਾਂ ਦੇ ਉੱਤੋਂ ਵੀ ਇਹਨਾਂ ਪੰਜਾਬੀ ਮਿਟਾ ਦੇਣੀ। ਦੀਪ ਸਿੱਧੂ ਬਾਰੇ ਕੀ ਕਹਿਣਾ? ਦੀਪ ਸਿੱਧੂ ਦੀ ਜਿਹੜਾ ਦੁਰਘਟਨਾ ਹੋਈ ਹੈ ਜਾਂ ਉਹ ਜਿਹੜੀ ਉਹਨੂੰ ਤੁਸੀਂ ਮਰਡਰ ਮੰਨਦੇ ਹੋ, ਕਤਲ ਮੰਨਦੇ ਹੋ? ਇਸ ਤਰ੍ਹਾਂ ਵੀਰ ਜੀ, ਦੀਪ ਸਿੱਧੂ ਦਾ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕਰਕੇ ਤੇ ਫਿਰ ਉਹਨੂੰ ਐਕਸੀਡੈਂਟ ਦਾ ਜਿਹੜਾ ਹੈ ਉਹਨੂੰ ਦਿੱਤਾ ਗਿਆ ਹੈ ਰੋਲ ਵੀ ਐਕਸੀਡੈਂਟ ਹੋਇਆ ਹੈ।
ਤੇ ਉਹਦੇ ਤੇ ਤਸੀਹੇ ਵੀ ਦਿੱਤੇ ਗਏ ਨੇ। ਨਹੀਂ ਤੇ ਇੱਕ ਗੱਡੀ ਦੇ ਮੇਰੇ ਵੀਰੋ ਕਈ ਆਪਾਂ ਮੇਰੇ ਕੋਲ ਡੰਪਰ ਨੇ ਜਾਂ ਜੀਸੀਬੀ ਹੈ, ਇਸ ਤਰ੍ਹਾਂ ਐਕਸੀਡੈਂਟ ਹੁੰਦੇ ਨੇ ਤੇ ਇਸ ਤਰ੍ਹਾਂ ਨਾਲ ਦੀ ਕੋਈ ਬੀਬੀ ਵੀ ਵੱਜ ਜਾਂਦੀ ਹੈ ਸੱਟਾ ਜਾਂ ਕੋਈ ਬੰਦਾ ਹੋ ਰਿਹਾ ਹੈ, ਇਸ ਤਰ੍ਹਾਂ ਕਦੀ ਬਚੇ ਨੇ। ਉਹਦੇ ਮੱਥੇ ਦੇ ਸਾਡੇ ਸ਼ੀਸ਼ਾ ਵੱਜਦਾ ਹੈ ਜਾਂ ਹੋਰ ਵੱਜਦੀ ਕੋਈ ਸ਼ੈ, ਪਰ ਉਹਨੂੰ ਤੇ ਸੱਟ ਹੀ ਕੋਈ ਨਹੀਂ। ਮੇਰੇ ਵੀਰੋ ਬੜੀ ਵੱਡੀ ਸਾਜ਼ਿਸ਼ ਹੈ ਤੇ ਅੱਜ ਜੇ ਇੰਨੇ ਸਿੱਖ ਕੌਮ ਦੇ ਵਾਰਸ ਇਕੱਠੇ ਹੋਏ ਨੇ ਜਾਗਦੀਆਂ ਜ਼ਮੀਰਾਂ ਵਾਲੇ, ਇਹਨਾਂ ਨੇ ਮੇਰੇ ਵੀਰੇ ਸਹਿਯੋਗ ਨਾਲ ਸਰਕਾਰ ਜੇ ਕੋਈ ਇਨਸਾਫ ਦਵਾ ਦੇ ਤੇ ਦਵਾ ਦੇ, ਨਹੀਂ ਤੇ ਇਨਸਾਫ ਦੀ ਉਮੀਦ ਕੋਈ ਨਹੀਂ ਇਸ ਦੇਸ਼ ਦੇ ਵਿੱਚੋਂ। ਕਿਉਂਕਿ ਸਾਡੇ ਇਸ ਦੇਸ਼ ਦੇ ਵਿੱਚ ਇਹਨਾਂ ਮੁਸਲਮਾਨਾਂ ਨਾਲ ਵੀ ਮਾੜਾ ਨਹੀਂ ਹੋਇਆ ਜਿੰਨਾ ਸਿੱਖ ਕੌਮ ਨਾਲ ਹੋਇਆ ਹੈ, ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਯਾਰ ਕਮਾਲ ਦੀ ਗੱਲ ਹੈ, ਅੰਗਰੇਜ਼ਾਂ ਕੋਲ ਘੋੜੇ ਜਾਂ ਕੁੱਤੇ ਹੁੰਦੇ ਹਨ ਜਿਹੜੇ ਉਹ ਆਪਣਾ ਟਾਈਮ ਟੇਬਲ ਪੂਰਾ ਕਰਦੇ, ਉਹਨਾਂ ਨੂੰ ਯਾਦ ਕਰ ਦਿੰਦੇ ਹਨ। ਯਾਰ ਅਸੀਂ ਜਿਹੜੇ ਨੇ ਕਿਸਾਨ ਸਿੱਖ ਜਿਹੜੇ ਨੇ, ਸਿੱਖਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਪਰ ਉਹਨਾਂ ਨੂੰ ਹਾਲੀ ਤੱਕ ਯਾਦ ਨਹੀਂ ਕਰਨ ਰਹੇ। ਇਹ ਬੜੀ ਦੁੱਖ ਵਾਲੀ ਗੱਲ ਹੈ। ਪਰ ਇਹ ਸਾਡੇ ਨੌਜਵਾਨੋ, ਜਾਗੋ ਨੌਜਵਾਨੋ, ਜੇ ਤੁਸੀਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦੇ ਜੇ, ਨਹੀਂ ਤਾਂ ਤੁਹਾਡਾ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਆ ਮੁੰਡੇ ਬਾਹਰ ਦੇ ਜਿਹੜੇ ਦੇਸ਼ਾਂ ਜਾਣ ਡਏ ਨੇ, ਪਰ ਸਾਡੇ ਆਉਣ ਵਾਲੇ ਟਾਈਮ ਇੱਥੇ ਜੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਪੰਜਾਬੀ ਕਿੱਥੇ ਰਹੇਗੀ। ਤੇ ਸਾਨੂੰ ਇੱਕ ਹੋਰ ਬੜੀ ਦੁੱਖ ਵਾਲੀ ਗੱਲ ਏ, ਅਸੀਂ ਆਪਾਂ ਇਹਨਾਂ ਨੌਜਵਾਨਾਂ ਨੂੰ ਉਦੋਂ ਸੰਭਾਲਨੇ ਆ ਜਦੋਂ ਇੱਥੇ ਸ਼ਹੀਦੀ ਹੁੰਦੀ ਏ ਜਾਂ ਉਹਨਾਂ ਦੇ ਭੋਗਾਂ ਦੇ ਇਕੱਠੇ ਹੁੰਦੇ ਆ, ਕਦੀ ਉਂਝ ਵੀ ਸਾਥ ਦਿਆ ਕਰੋ। ਜੇ ਅਸੀਂ ਉਧਰ ਨੌਜਵਾਨ ਕੌਮ ਇਕੱਠੀ ਹੋ ਜਾਂਦੀ ਤੇ ਆ ਜਿਹੜੇ ਗਦਾਰ ਜਿੰਨਾ ਆਖਿਆ ਨਾ, ਇਹਨਾਂ ਦੀ ਹਿੰਮਤ ਕੋਈ ਨਹੀਂ ਸੀ ਗਦਾਰ ਆਖਣ ਦੀ। ਪਰ ਇਹ ਹੀ ਏ ਮੇਰੇ ਵੀਰੋ, ਇਹ ਵਿਚਾਰ ਰੱਖੋ ਵੀ ਯੋਧੇ ਜਿਹੜੇ ਅੱਗੇ ਲੱਗਦੇ ਨੇ ਇਹਨਾਂ ਲੱਤਾਂ ਨਾ ਖਿੱਚਿਆ ਕਰੋ, ਇਹਨਾਂ ਦੇ ਨਾਲ ਖਲੋਇਆ ਕਰੋ ਜੇ ਆਉਣ ਵਾਲੇ ਟਾਈਮ ਅਸੀਂ ਸਿੱਖੀ ਕੌਮ ਨੂੰ ਤਲ ਜਾਣਾ। ਤੇ ਤੁਹਾਡਾ ਕੀ ਕਹਿਣਾ ਹੈ ਦੀਪ ਸਿੱਧੂ ਦਾ ਜਿਸ ਤਰੀਕੇ ਨਾਲ ਜਿਹੜਾ ਘਟਨਾਕ੍ਰਮ ਵਾਪਰਿਆ, ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਦੀਪ ਸਿੱਧੂ ਕੌਮ ਦੀ ਇੱਕ ਜਵਾਲਾ ਸੀਗੀ, ਔਰ ਜਵਾਲਾ ਕਦੇ ਫੂਕਾਂ ਨਾਲ ਨਹੀਂ ਬੁਝਦੀ ਹੁੰਦੀਗੀ, ਕੋਈ ਤੂਫਾਨਾਂ ਦੀ ਸਾਜ਼ਿਸ਼ ਹੈ। ਔਰ ਇਹ ਬਿਲਕੁਲ ਨਹੀਂ ਸੱਚ ਆਉਂਦਾ ਵੀ ਦੀਪ ਬਾਈ, ਮੈਨੂੰ ਤਾਂ ਮਤਲਬ ਮੈਂ ਬਾਈ ਨੂੰ ਕੋਲੋਂ ਦੇਖਿਆਗਾ, ਬਾਈ ਦੇ ਨਾਲ ਕੰਮ ਵੀ ਕੀਤਾਗਾ, ਰੰਗ ਪੰਜਾਬ ਫਿਲਮ ਵੀ ਕੀਤੀ ਆ ਬਾਈ ਨਾਲ, ਜੋਰਾ ਵੇਲੇ ਵੀ ਬਾਈ ਦੇ ਨਾਲ ਸੀਗੇ। ਔਰ ਲੱਗਦੇ ਨਹੀਂ ਸੀ ਵੀ ਬਾਈ ਨੇ ਮਤਲਬ ਰੋਡ ਤੇ ਬੰਬੇ ਤੋਂ ਲੈ ਕੇ ਪੰਜਾਬ ਤੱਕ ਗੱਡੀਆਂ ਜਿਹਨੇ ਬੰਦੇ ਨੇ ਚਲਾਈਆਂ ਹੋਣ, ਉਹ ਬੰਦਾ ਐਕਸੀਡੈਂਟ 'ਚ ਕਿਵੇਂ ਮਰ ਸਕਦਾ ਹੈਗਾ। ਇਹ ਬੜੀ ਮਤਲਬ ਉਹਦੇ ਤੋਂ ਇਹ ਜਦੋਂ ਵੀ ਅੱਖਾਂ ਬੰਦ ਕਰਦੇ ਆਂਗੇ ਇਹ ਦਿਮਾਗ ਦੇ ਵਿੱਚ ਗੱਲ ਘੁੰਮਦੀ ਰਹਿੰਦੀ ਹੈਗੀ ਵੀ ਇਹ ਹੋ ਗਿਆ ਤਾਂ ਕਿਵੇਂ ਹੋ ਗਿਆ। ਇਹਨੂੰ ਐਸਾ ਸਾਜ਼ਿਸ਼ ਕਰਾਰ ਦੇ ਕੇ ਇਸ ਮਤਲਬ ਨੂੰ ਠੱਪਣ ਦੀ ਕੋਸ਼ਿਸ਼ ਆ ਗਈ ਜਿਹੜੀ ਸਰਕਾਰਾਂ ਦੀ ਇਹਦੇ ਨਾਲ। ਪਰ ਇੱਕ ਗੱਲ ਹੋਰ ਜਿਹੜੀ ਕਿ ਕੌਮ ਦਾ ਸੁਚੇਤ ਕਰਨ ਵਾਲਾ ਵੀਰਾ, ਜਿਹਨੂੰ ਮੌਕੇ ਤੇ ਅਸੀਂ ਪਛਾਣਿਆ ਨਹੀਂ, ਬਾਅਦ ਦੇ ਵਿੱਚ ਅਸੀਂ ਹੁਣ ਇਕੱਠੇ ਹੋ ਰਹੇ ਹਾਂ, ਇਹ ਬੜੀ ਅਫਸੋਸ ਦੀ ਗੱਲ ਆ ਗਈ ਕਿ ਸਾਨੂੰ ਆਪਣੇ ਜਿਹੜੇ ਕੌਮ ਦੇ ਪ੍ਰਤੀ ਸੁਚੇਤ ਹੁੰਦੇ ਨੇ ਬੰਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾਗਾ। ਔਰ ਅਸੀਂ ਜਿਹੜੇ ਸਾਡੇ ਪੈਰੋਕਾਰ ਬਣੇ ਫਿਰਦੇ ਨੇ, ਹਥਿਆਰਬੰਦ ਗੀਤ ਸੁਣਾਉਂਦੇ ਨੇ, ਸਾਨੂੰ ਐ ਸੀ ਵੀ ਸਾਡੇ ਨੌਜਵਾਨ ਉੱਧਰ ਹੀ ਤੁਰ ਪਏ। ਪਰ ਤੁਸੀਂ ਅੱਜ ਇੱਥੇ ਮਤਲਬ ਦੇਖ ਕੇ ਦੇਖੋ, ਇੱਕ ਆਵਾਜ਼ ਜਿਹੜੀ ਜਾਗੀ ਸੀਗੀ ਉਹਨੇ ਅੱਜ ਇੱਥੇ ਜਿਹੜਾ ਪੂਰੇ ਦਾ ਪੂਰਾ ਪੰਜਾਬ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਵੀਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ। ਇਹ ਵੀਰ ਗੱਲ ਇਹ ਆ ਵੀ ਅਸੀਂ ਕੌਮ ਦੇ ਇਹਨਾਂ ਲੋਕਾਂ ਨੂੰ ਸੰਭਾਲਦੇ ਕਿਉਂ ਨਹੀਂ? ਕਿਉਂਕਿ ਜਦੋਂ ਦੀਪ ਸਿੱਧੂ ਵੱਲੋਂ ਖੁਦ ਇਹ ਸ਼ਬਦ ਕਹੇ ਗਏ ਸੀ ਕਿ ਅਸੀਂ ਤਾਂ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੇ ਆ, ਅਸੀਂ ਸਿਰਫ ਬਰਸੀਆਂ ਮਨਾਉਣ ਜੋਗੇ ਆ, ਤੇ ਅੱਜ ਉਹੀ ਸਥਿਤੀ ਜਿਹੜੀ ਦੀਪ ਦੇ ਖੁਦ ਦੇ ਨਾਲ ਹੋਈ ਹੈ ਕਿ ਇੰਨਾ ਇਕੱਠ ਅਗਰ ਉਹਦੇ ਜਿਉਂਦੇ ਜੀ ਉਹਦੇ ਨਾਲ ਚੱਲਦਾ ਤਾਂ ਜਿਹੜੇ ਹਾਲਾਤ ਆ ਕੁਝ ਹੋਰ ਹੋ ਸਕਦੇ ਸੀ। ਅਫਸੋਸ ਇਸੇ ਗੱਲ ਦਾ ਹੀ ਆ ਕਿ ਜਦੋਂ ਕੋਈ ਜਿਉਂਦਾ ਬੰਦਾ ਗੱਲ ਕਰਦਾ ਸਾਨੂੰ ਉਹਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਆਉਂਦਾਗਾ ਵੀ ਇਹ ਮਤਲਬ ਵਾਕਈ ਕੌਮ ਦਾ ਰਹਿਨੁਮਾ ਹੈਗਾ, ਸਾਨੂੰ ਕੋਈ ਰਾਹ ਦਸੇਰਾ ਸਾਡਾ ਬਣ ਰਿਹਾ ਹੈਗਾ। ਤੇ ਉਹਦੇ ਮਰਨ ਤੋਂ ਬਾਅਦ ਸਾਨੂੰ ਯਕੀਨ ਹੋਣ ਲੱਗ ਜਾਂਦਾ, ਇੱਥੇ ਹੀ ਅਸੀਂ ਮਾਰ ਖਾ ਜਾਂਦੇ ਆਂਗੇ। ਜਿਹੜੀ ਕੀ ਗੱਲ ਸਮਝਣ ਦੀ ਪਹਿਲਾਂ ਲੋੜ ਹੁੰਦੀ ਆ ਵੀ ਜਿਹੜਾ ਨਿਰਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਰਿਹਾ ਹੈਗਾ, ਉਹ ਗੱਲਾਂ ਜਿਹੜੀਆਂ ਸਾਡੇ ਦਿਲ 'ਚ ਦਬੀਆਂ ਹੋਈਆਂ ਨੇ, ਜਿਹੜੀਆਂ ਅਸੀਂ ਕਹਿਣ ਤੋਂ ਡਰਦੇ ਆਂਗੇ, ਉਹ ਗੱਲਾਂ ਉਹ ਵੀਰਾ ਕਹਿ ਰਿਹਾ ਹੈਗਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਉਹਦੀ ਸੋਚ ਹੈਗੀ, ਕੋਈ ਨਿਰਧੜਕ ਯੋਧਾ ਉੱਠਿਆ ਹੈਗਾ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਅਫਸੋਸ ਰਹੂ ਇਸ ਗੱਲ ਦਾ ਜਿਨ੍ਹਾਂ ਨੇ ਉਸ ਵੀਰੇ ਦਾ ਸਾਥ ਨਹੀਂ ਦਿੱਤਾ ਹੈਗਾ। ਤੁਹਾਡਾ ਕੀ ਕਹਿਣਾ ਸਰਦਾਰ ਸਾਹਿਬ? ਵਾਹਿਗੁਰੂ ਜੀ, ਗੱਲ ਇਦਾਂ ਆ, ਮਤਲਬ ਕਿ ਦੀਪ ਸਿੱਧੂ ਨੂੰ ਪਹਿਲਾਂ ਹੀ ਜਿਸ ਟਾਈਮ ਉਹਨੇ ਕਿਸਾਨੀ ਸੰਘਰਸ਼ ਲਾਇਆ, ਸਭ ਤੋਂ ਪਹਿਲਾਂ ਉਹਨੇ ਆਪਣਾ ਅਮੀਰ ਵਿਰਸਾ ਛੱਡਿਆ, ਕਰੋੜਾਂ ਪਤੀ ਹੋ ਕੇ ਉਹ ਮਤਲਬ ਕਿ ਆ ਕੇ ਸਾਡੇ ਵਿੱਚ ਮਿਲ ਗਿਆ। ਕਿਉਂਕਿ ਪੜ੍ਹੇ ਲਿਖੇ ਬਹੁਤ ਸਨ, ਕਿਉਂਕਿ ਉਹਨਾਂ ਦੀ ਸੋਚ ਬਹੁਤ ਅੱਗੇ ਦੀ ਸੀ। ਉਹਨਾਂ ਨੇ ਜਦੋਂ ਆਪਣਾ ਜਿਹੜਾ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹ ਕੇ ਉਹਨਾਂ ਨੇ ਆਪਣੀ ਅਮੀਰੀ ਨਹੀਂ ਵੇਖੀ, ਉਹਨਾਂ ਨੇ ਆਪਣੀ ਜਿਹੜੀ ਕੌਮ ਆ, ਜਿਹੜਾ ਆਪਣਾ ਪੰਜਾਬ ਆ, ਇਹਦੇ ਦਰਦ ਦੇ ਵਿੱਚ ਉਹ ਆਪਣੇ ਆਪ ਨੂੰ ਵੰਡਣ ਆ ਗਏ। ਔਰ ਸਾਡੀ ਤਰਸਦੀ ਇਹ ਆ ਵੀ ਅਸੀਂ ਉਸ ਚੀਜ਼ ਨੂੰ ਸਮਝ ਨਹੀਂ ਸਕੇ। ਉਸ ਟਾਈਮ ਜਿਹੜੇ ਸਾਡੇ ਕੁਝ ਆਗੂ ਸੀਗੇ ਉਹਨੂੰ ਗਦਾਰ ਕਹਿਣ ਲੱਗ ਗਏ। ਇਹ ਗਦਾਰ ਮਤਲਬ ਕਿ ਅੱਜ ਪਤਾ ਲੱਗ ਰਿਹਾ ਗਦਾਰ ਕੌਣ ਆ, ਜਦ ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਉਹਨਾਂ ਦੀ ਸੋਚ ਦੇ ਨਾਲ ਆ।
ਫਿਰ ਉਸ ਟਾਈਮ ਜਦੋਂ ਇਹਨਾਂ ਨੇ ਦੀਪ ਸਿੱਧੂ ਨੂੰ ਇਹ ਪਤਾ ਲੱਗ ਗਿਆ, ਜਦੋਂ ਉਹਨੂੰ ਚੱਕ ਕੇ ਲੈ ਕੇ ਗਏ ਅੰਦਰ, ਉਹਨੇ ਉਸੇ ਟਾਈਮ ਤੋਂ ਕਹਿਤਾ ਵੀ ਮੈਨੂੰ ਖਤਰਾ ਹੈ, ਆਉਣ ਵਾਲੇ ਸਮੇਂ ਤੇ ਮੇਰੀ ਮੌਤ ਹੋ ਸਕਦੀ ਹੈ, ਮੇਰੀ ਮੌਤ